जेरे पंजाब 600 एम ते निगा हार्दिक स्वागत है। मैं तुहाडा मेजबान हरजीत सिंह गिल दा हरजीत सिंह गिल शो लैके तुहाडी सेवा दे विच हाजिर हाँ। 10:12 होए ने 18 मई का दिन है, वरा 2023 का वीरवार है। 4 जेठ 1955 निगा हार्दिक स्वागत है। चलांगे पंजाब नूं देश पंजाब दे चरोखे चो सरदार नवकिरण सिंह पत्ती, उस तो बाद अंतरराष्ट्रीय खास वड्डियां खबरां तुहाडे सन्मुख, तो फिर सरी दे स्कूलां दे बारे अज गलबात चलनी है। सरी दे स्कूलां दीआं मुश्किलां, स्कूल बोर्ड नूं की मुश्किल है, शहर ने स्टेट ऑफ एमरजेंसी जद कह दिता कि साडे स्कूलां दा हालत माड़े ने, उस दे लई स्कूल ट्रस्टी गैरी थिंद उहनां नूं बेनती कीती है, वो गलबात करनगे आके। उस तो बाद आखिरी घंटे च कनेडा च जिहड़ी अराजकता है, क्यों हर हट्टी पट्टी जिथे भी बहने आ, किसी लिविंग रूम च फैमिली रूम च बहने आ, यह क्यों गल चलती है मुड़ मुड़ के कि भाई कनेडा उह जा नहीं रहा, यह जा की हो गया। इस ते गलबात होएगी, तुहाडे फोन कॉल्स, तुहाडियां गल्लां, तुहाडे इकट्ठ, यह गल क्यों करते ने कि यह कनेडा बदल गया, की बदल गया, इस ते अज गलबात होएगी। क्योंकि आपां भी आए अपने आउण ते, पॉइंट सिस्टम वाले बंदे आए ते फैमिली रीयूनिफिकेशन च परिवार आए, वो भी आए, वो भी पंजाब वांगू पंजाब दे रहण सहण करके ही आए। तो हुण दुनिया दे विच्चों लोग इत्थे पहुँच रहे ने, दुनिया नू सद्या जा रहा इस धरती ते, पर इत्थे रहण वाले लोग जिहड़े टैक्स पेयर्स ने, जिहड़े इंफ्रास्ट्रक्चर लई पैसा पे करते ने, वो ये क्यों सोचण लग गए कि ये उह जा नहीं रहा, की कारण ने। अज कारण की गल आने वाले की नहीं कहानी, आने वाले सिस्टम अलाओ करता ता आउंदे आ, वो जहाज़ नाल लमक के तो आउंदे नहीं, उन्होंने वीज़ा मिलता प्रॉपर उतरते हैं, उन्होंने किसी लिए मुश्किल नहीं है। पर किहड़ियां गल्लां ने जिहड़ियां कनेडा नूं राजकता वाले पासे लैके जा रही ने। कनेडियन लोग उस तरह माण दे नाल कहिंदे नहीं कि मैं कनेडा तो, आई एम कनेडियन, की फर्क है। वो भी दिन सी आपां ने जद अपने ही मन ठगे सी, वह भी दिन सी आपां ने जद अपने ही मन ठगे सी, वह भी दिन सी धरती अंबर नवें नवें जे लगे सी, वह भी दिन सी तेरे मुख तों धुप हजूरी हुंदी सी, वह भी दिन सी मिट्टी भी जद सुरख संदूरी हुंदी सी, वह भी दिन सी जद आपां बस अख दा आखा मनदे सी, वह भी दिन सी जद आपां पौणा गल टल्लियां बनदे सी, वह भी दिन सी दुनियादारी चीची बन्ने बैठे सी, वह भी दिन सी दुनियादारी चीची बन्नी बैठे सी, वह भी दिन सी एक दूजे नूं रब ही मन्नी बैठे सी, वह भी दिन सी जद तू नैणी कजला पा के रखदी सी, वह भी दिन सी केसां विच तू रब सजा के रखदी सी, वह भी दिन सी पिंडियां उत्ते चढ़दी सुरख दुपहरी सी, वह भी दिन सी तेरे रंग जी हुंदी शाम सुनहरी सी, वह भी दिन सी तोर मैं तेरी सांभ सांभ के रखदा सी, वह भी दिन सी नाप परांदा लैंदा तेरे लकदा सी, वह भी दिन सी मेहंदी रंगे वोल तेरे बनजारे सी, वह भी दिन सी एक तकनी ते टुट टुट डिगदे तारे सी, वह भी दिन सी चुन्नी तेरी उड़दी सी असमाना ते, वह भी दिन सी मंत्र वांगू नाम सी तेरा जवाना ते, वह भी दिन सी किकरां दे फुल हसदे औड़ा मारे सी, वह भी दिन सी जेड़े तेरियां जुल्फां हेठ गुजारे सी, वह भी दिन सी साल नहीं दसना मिठियां मिठियां सर्दियां सी, वह भी दिन सी सुपनिया दे विच वंगा छणकियां करदियां सी, वह भी दिन सी तेरे केसी चानण उलझे फिरदे सी, वह भी दिन सी तेरे मूहों शक्कर पारे किरदे सी, वह भी दिन सी तेरे मूहों शक्कर पारे किरदे सी। जिंदगी नव्याउणी चाहीदी है, मनविंदर सिंह मान कहिंदा कैलगरी तो। यह भी दिन सी जद कौम दे सिपा सलारां नूं कोई कहिंदा ते शई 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 मोड़ी बंबा डांग वालिया, नहीं तो रन वसरे नूं गई। अखां पाके वेखे जदों इक टक वे हउआ कह के मोढ़ियां च जड़दे सी, फिर निकल के जद घोड़े हिणकदे सी जंगलां चों। लो जी पंजाब नूं चलदिआं हुण देश पंजाब दे चरोखे चों सरदार नवकिरण सिंह पत्ती उहनां नाल करदे आं गल्लबात। नवकिरण सिंह जी स्वागत है, सति श्री अकाल। शुक्रिया जी गिल साहब, सब तो पहला तुहानूं ते सारे स्रोतियां नूं मेरे वालों भी प्यार भरी सति श्री अकाल जी। जी गिल साहब, पंजाब दे विच जिहड़ा मौसम है किसे पास्यों भी साजगार नहीं, ना राजनीति वाले पास्यों ना धर्म वाले पास्यों, ते हुण कुदरती कहर
ਇਹਨਾਂ ਦਿਨਾਂ 'ਚ ਕਿਤੇ ਗੜੇ ਕਿਤੇ ਮੀਂਹ, ਕਣਕਾਂ ਸੁੱਟਦੀਆਂ, ਕਣਕਾਂ ਡੁੱਬ ਗਈਆਂ, ਅੱਧ ਬਚੱਦਾ ਜਿਹੜਾ ਉਹ ਕਣਕਾਂ ਹੂੰਝ ਹੋਈਆਂ, ਨਾੜ ਗਲ ਗਿਆ, ਤੂੜੀ ਨਹੀਂ ਬਣਨੀ, ਅਤੇ ਹੁਣ ਹਨੇਰੀ ਬਹੁਤ ਆਈ ਹੈ ਜੀ। ਗੱਲ ਸਾਹਿਬ, ਪੰਜਾਬ ਦੇ ਵਿੱਚ ਪਿਛਲੇ ਕੁਝ ਮਹੀਨਿਆਂ ਤੋਂ ਮੌਸਮ ਆ ਜਿਹੜਾ ਉਹਦੇ 'ਚ ਇੱਕ ਸਿਫਤੀ ਤਬਦੀਲੀ ਦੇਖਣ ਨੂੰ ਮਿਲ ਰਹੀ ਆ। ਕੁਦਰਤ ਦਾ ਜਿਹੜਾ ਸਮਤੋਲ ਆ ਨਾ ਗਿੱਲ ਸਾਹਿਬ, ਉਹ ਹਿੱਲ ਰਿਹਾ ਅਸਲ ਦੇ ਵਿੱਚ। ਆਪਣੇ ਪੰਜਾਬ ਦੇ ਵਿੱਚ ਰੁੱਤਾਂ ਮਹੀਨਿਆਂ ਦੇ ਅਨੁਸਾਰ, ਮਤਲਬ ਆਹ ਮਹੀਨੇ ਦੇ ਵਿੱਚ ਜੇਠ ਦਾ ਮਹੀਨਾ ਗਰਮੀ ਹੁੰਦੀ ਹੈ, ਆਹ ਹਾੜ੍ਹ ਦਾ ਮਹੀਨਾ ਹੈਗਾ, ਮਤਲਬ ਜਿਹੜਾ ਇਹ ਸਾਰਾ ਇੱਕ ਸਮਤੋਲ ਪਿਛਲੇ ਕਈ ਦਹਾਕਿਆਂ ਤੋਂ ਸਦੀਆਂ ਤੋਂ ਬਣਿਆ ਰਿਹਾ ਸੀ, ਉਹ ਅਸਲ 'ਚ ਹਿੱਲ ਗਿਆ। ਅਸੀਂ ਕੁਦਰਤ ਦੇ ਨਾਲ ਖਿਲਵਾੜ ਇੰਨਾ ਕੀਤਾ ਨਾ ਗਿੱਲ ਸਾਹਿਬ, ਰੇਹਾਂ ਸਪਰੇਹਾਂ, ਅੱਗ ਲਾਉਣ ਦੀਆਂ ਘਟਨਾਵਾਂ, ਪਾਣੀ ਦੀਆਂ ਕੱਢਣ ਦੀਆਂ ਧਰਤੀ 'ਚੋਂ ਘਟਨਾਵਾਂ, ਮਤਲਬ ਅਸੀਂ ਕੁਦਰਤ ਦਾ ਉਹ ਸਮਤੋਲ ਆ ਜਿਹੜਾ, ਜਿੰਨੇ ਅਸੀਂ ਦਰਖਤ ਵੱਡੇ ਹੋਰ ਹੋਇਆ, ਉਹਦੇ ਨਾਲ ਸਮਤੋਲ ਹਿੱਲਿਆ ਪਿਆ ਕੁਦਰਤ ਦਾ। ਔਰ ਇਹਦੇ 'ਚ ਕਿਤੇ ਗਿੱਲ ਸਾਹਿਬ ਗਰਮੀ ਬਹੁਤ ਪੈਂਦੀ ਹੈ, ਅਗਲੇ ਦਿਨ ਠੰਡ ਬਹੁਤ ਹੁੰਦੀ ਹੈ, ਮੀਂਹ ਬਹੁਤ ਆਏ, ਮਤਲਬ ਬੇਮੌਸਮੇ ਨਹੀਂ, ਮਾਰਚ ਅਪ੍ਰੈਲ ਦੇ ਵਿੱਚ ਇੰਨੇ ਮੀਂਹ ਨਹੀਂ ਪੈਂਦੇ ਜਿੰਨੇ ਐਤਕੀ ਪਏ ਸੀ। ਤਾਂ ਹੁਣ ਕੀ ਹੋਇਆ ਕਿ ਰਾਤ ਜਦੋਂ ਆਪਾਂ ਪ੍ਰੋਗਰਾਮ ਕਰਕੇ ਹਟੇ, ਉਸ ਤੋਂ ਥੋੜੇ ਸਮੇਂ ਬਾਅਦ ਇੱਕ ਬਹੁਤ ਭਿਆਨਕ ਕਿਸਮ ਦੀ ਹਨੇਰੀ ਹੈ ਜਿਹੜੀ ਉਹ ਆਈ, ਤੂਫਾਨ ਹੀ ਕਹਿ ਸਕਦੇ ਹਾਂ। ਔਰ ਉਹਦੇ ਨਾਲ ਗਿੱਲ ਸਾਹਿਬ ਕੀ ਹੋਇਆ, ਬਹੁਤ ਸਾਰੀਆਂ ਛੱਤਾਂ ਨੇ ਜਿਹੜੀਆਂ, ਜਿਹੜੇ ਅੱਜ ਕੱਲ੍ਹ ਆਪਾਂ ਟੀਨ ਪਾ ਦਿੱਤੇ ਜਾਂਦੇ ਨੇ ਜਾਂ ਸ਼ੈੱਡ ਜਿਹੜੇ ਪਾਏ ਜਾਂਦੇ ਨੇ, ਉਹ ਉੱਡ ਗਏ। ਔਰ ਕਈ ਥਾਵਾਂ ਦੇ ਉੱਤੇ ਹਨੇਰੀ ਦੇ ਨਾਲ ਕੰਧਾਂ ਡਿੱਗ ਪਈਆਂ। ਹੋਇਆ ਕੀ, ਸਾਡੇ ਨੇੜੇ ਪਿੰਡ ਪੈਂਦਾ ਨਾਈ ਵਾਲਾ, ਨਾਈ ਵਾਲਾ ਪਿੰਡ ਦੇ ਵਿੱਚ ਸ਼ੈੱਡ ਤਾਂ ਹਰ ਘਰੇ ਹਰ ਪਿੰਡ ਦੇ ਵਿੱਚ ਉੱਡੇ ਨੇ, ਛੱਤਾਂ ਡਿੱਗੀਆਂ ਨੇ, ਨਾਈ ਵਾਲ 3 ਮੱਝਾਂ ਮਰ ਗਈਆਂ ਕਿਸਾਨ ਦੀਆਂ, ਉੱਤੇ ਛੱਤ ਡਿੱਗ ਪਈ। ਉਹਦੇ 2 ਕਿਲੋਮੀਟਰ ਗਾਂ ਕੈਰੇ ਪਿੰਡ ਪੈਂਦਾ, 4 ਮੱਝਾਂ ਉੱਥੇ ਮਰ ਗਈਆਂ ਕਿਸਾਨ ਦੀਆਂ, ਮਤਲਬ ਰੂੜੇ ਕੇ ਪਿੰਡ ਪੈਂਦਾ, ਉੱਥੇ ਇੱਕ ਕਿਸਾਨ ਦੀ ਮੌਤ ਹੋ ਗਈ, ਉੱਤੇ ਛੱਤ ਡਿੱਗ ਪਈ, ਇੱਕ ਮਜ਼ਦੂਰ ਦੀ ਨੇੜਲੇ ਪਿੰਡ 'ਚ ਮੌਤ ਹੋ ਗਈ। ਤਾਂ ਇਹ ਜਿਹੜਾ ਘਟਨਾਕ੍ਰਮ ਵਾਪਰਿਆ ਹੈਗਾ, ਇਹ ਨਾ ਕਿਸੇ ਇੱਕ ਪਿੰਡ ਦਾ, ਨਾ ਕਿਸੇ ਇੱਕ ਜ਼ਿਲ੍ਹੇ ਦਾ, ਪੂਰੇ ਪੰਜਾਬ ਦਾ, ਪੰਜਾਬ ਦੇ ਵਿੱਚ ਕਹਿਰ ਬਣ ਕੇ ਇੱਕ ਤੂਫਾਨ, ਇੱਕ ਹਨੇਰੀ ਆਈ ਹੈ ਜਿਹਨੇ ਪੰਜਾਬ ਦੇ ਵਿੱਚ ਅਨੇਕਾਂ ਦਰਖਤ ਪੱਟ ਟੁੱਟੇ, 100-100 ਸਾਲ ਪੁਰਾਣੇ ਪਿੱਪਲ, ਬਰੋਟੇ, ਗਿੱਲ ਸਾਹਿਬ ਚੱਕ ਕੇ ਜੜਾਂ ਤਾਹਾਂ ਤੇ ਟਾਹਣੀਆਂ ਥੱਲੇ, ਮਤਲਬ ਏਦਾਂ ਦਾ ਕਹਿਰ। ਸੜਕਾਂ ਬੰਦ ਸੀ ਅੱਜ ਪੰਜਾਬ ਦੀਆਂ, ਬਿਜਲੀ ਪੰਜਾਬ ਦੇ ਵੱਡੇ ਹਿੱਸੇ 'ਚ ਅੱਜ ਪੂਰਾ ਦਿਨ ਬੰਦ ਰਹੀ ਹੈ, ਅਜੇ ਵੀ ਪੰਜਾਬ ਦੇ ਵੱਡੇ ਹਿੱਸੇ 'ਚ ਬਿਜਲੀ ਨਹੀਂ ਚਾਲੂ ਹੋ ਸਕੀ, ਕਿਉਂਕਿ ਖੰਭੇ ਟਰਾਂਸਫਾਰਮ ਬਹੁਤ ਵੱਡੀ ਪੱਧਰ ਦੇ ਉੱਤੇ ਤਬਾਹੀ ਹੈ ਜਿਹੜੀ ਉਹ ਹੋਈ ਹੈ। ਸੋ ਇਹ ਜਿਹੜਾ ਕੁਦਰਤ ਦਾ ਕਹਿਰ ਵਾਪਰਿਆ ਹੈਗਾ, ਹਜੇ ਵੀ ਸਾਨੂੰ ਸੰਭਲਣ ਦੀ ਲੋੜ ਆ, ਅਸੀਂ ਜਿਹੜਾ ਕੁਦਰਤ ਦੇ ਨਾਲ ਖਿਲਵਾੜ ਕਰ ਰਹੇ ਹਾਂ, ਜਿਹੜਾ ਅਸੀਂ ਇੱਕ ਚੱਲ ਰਿਹਾ ਸਿਸਟਮ ਹੈ ਉਹ ਸਿਸਟਮ ਦੇ ਵਿੱਚ ਸੰਨ ਮਾਰ ਰਹੇ ਹਾਂ ਅਸੀਂ, ਉਹ ਕਿਤੇ ਨਾ ਕਿਤੇ, ਕਿਉਂਕਿ ਕੁਦਰਤੀ ਤਬਾਹੀ ਦਾ ਕਾਰਨ ਮਨੁੱਖ ਦੀ ਛੇੜਛਾੜ ਕਈ ਹੱਦ ਤੱਕ ਕਹੀ ਜਾ ਸਕਦੀ ਆ ਜੀ। ਜ਼ਮੀਨਾਂ 'ਤੇ ਨਜਾਇਜ਼ ਕਬਜ਼ੇ ਦੀ ਗੱਲ ਚੱਲ ਰਹੀ ਸੀ, ਇੱਕ ਪੁਲਸੀਏ ਨੇ ਇੱਕ ਬੀਬੀ ਦੇ ਥੱਪੜ ਮਾਰਿਆ, ਇਹ ਬੁਰਸ਼ਾ ਕੌਣ ਹੈ? ਗਿੱਲ ਸਾਹਿਬ, ਇਹ ਬੜੀ ਮੰਦਭਾਗੀ ਘਟਨਾ ਜਿਹੜੀ ਵਾਪਰੀ ਹੈਗੀ, ਇਹ ਦਰਅਸਲ ਜਿਹੜਾ ਜੰਮੂ ਕਟੜਾ ਐਕਸਪ੍ਰੈਸ ਹਾਈਵੇ ਨਿਕਲ ਰਿਹਾ ਨਾ, ਪੂਰੀ ਸੈਂਟਰ ਗੌਰਮੈਂਟ ਨੇ ਵੀ, ਸਟੇਟ ਗੌਰਮੈਂਟ ਨੇ ਵੀ ਇਹ ਜ਼ੋਰ ਲਾ ਰੱਖਿਆ ਹੈਗਾ ਕਿ ਉਹਦੇ ਲਈ ਜ਼ਮੀਨ ਖੋਹ ਕੇ ਲੈਣੀ ਹੈ ਕਿਸਾਨਾਂ ਤੋਂ। ਅਕਵਾਇਰ ਕਰਨਾ ਸ਼ਬਦ ਹੋਰ ਹੁੰਦਾ, ਖੋਹਣੀ ਹੋਰ ਹੁੰਦਾ। ਅਕਵਾਇਰ ਕਰਨ ਦੇ ਲਈ ਤਾਂ ਤੁਸੀਂ ਸਹਿਮਤੀ ਚਾਹੁੰਦੇ ਹੋ ਕਿਸਾਨ ਦੀ, ਕਿਸਾਨ ਨੂੰ ਉਹਦਾ ਬਣਦਾ ਮੁਆਵਜ਼ਾ ਉਹਨੂੰ ਦਿੰਦੇ ਹੋ, ਪਰ ਇੱਕ ਖੋਹ ਕੇ ਵੀ ਅਸੀਂ ਤਾਂ ਇੰਨੇ ਹੀ ਦੇਵਾਂਗੇ। ਤਾਂ ਇਹ ਜਿਹੜਾ ਖੋਹਣ ਵਾਲਾ ਤਰੀਕਾ ਹੈਗਾ ਹਕੂਮਤ ਦਾ, ਇਹ ਠੀਕ ਨਹੀਂ ਹੈ। ਔਰ ਇਹ ਮਾਝੇ ਦੇ ਵਿੱਚ ਸ਼੍ਰੀ ਹਰਗੋਬਿੰਦਪੁਰ ਦਾ ਪਿੰਡ ਪੈਂਦਾ ਇੱਕ, ਚੀਮਾ ਖੁੱਡੀ, ਉੱਥੇ ਕਿਸਾਨ ਵਿਰੋਧ ਕਰ ਰਹੇ ਸੀ, ਔਰਤਾਂ ਮਾਝੇ ਦੀਆਂ ਵਿਰੋਧ ਕਰ ਰਹੀਆਂ ਸੀਗੀਆਂ, ਔਰ ਉਹਨਾਂ ਨੇ ਗਿੱਲ ਸਾਹਿਬ ਜਦੋਂ ਵਿਰੋਧ ਸ਼ੁਰੂ ਕੀਤਾ ਤਾਂ ਇੱਕ ਪੁਲਿਸ ਮੁਲਾਜ਼ਮ ਹੈਗਾ ਜਿਹੜਾ, ਉਹ ਤੈਸ਼ ਚਾ ਕੇ ਆਪਦੇ ਆਪ ਨੂੰ ਪਤਾ ਨੀ ਕੀ ਸਮਝਣ ਲੱਗ ਗਿਆ, ਉਹਨੇ ਔਰਤ ਦੇ ਥੱਪੜ ਮਾਰਿਆ, ਕਿਸੇ ਨੇ ਵੀਡੀਓ ਬਣਾ ਲਈ, ਵੀਡੀਓ ਵਾਇਰਲ ਹੋ ਗਈ, ਜਿਸ ਤਰੀਕੇ ਦੇ ਨਾਲ ਔਰਤ ਨੂੰ ਕੁੱਟਿਆ ਗਿਆ, ਉਹਦੇ ਵੱਲੋਂ ਬੇਇੱਜ਼ਤ ਕੀਤਾ ਗਿਆ, ਤਾਂ ਉਹ ਮਸਲਾ ਬੜਾ ਗੰਭੀਰ ਸੀ। ਉਦੋਂ ਬਾਅਦ ਇਹ ਪਤਾ ਲੱਗਿਆ ਕਿ ਉਹ ਔਰਤ ਕੋਲੇ ਸਾਰਾ ਹੀ 1.5 ਕਿੱਲਾ ਜ਼ਮੀਨ ਦਾ, ਉਹਦਾ ਪਤੀ ਆ ਜਿਹੜਾ ਉਹ ਹਾਰਟ ਦਾ ਪੇਸ਼ੈਂਟ ਹੈ, ਬੈੱਡ ਦੇ ਉੱਤੇ ਪਿਆ ਹੈਗਾ, ਔਰ ਇਹ ਪਤਾ ਲੱਗਿਆ ਕਿ ਉਹਦਾ ਇੱਕ ਮੁੰਡਾ ਗਾ ਜਿਹੜਾ ਉਹ ਹੈਂਡੀਕੈਪਡ ਹੈ, ਅਪਾਹਜ ਹੈ, ਉਹ ਵੀ ਮੰਜੇ ਦੇ ਉੱਤੇ ਪਿਆ ਹੈ। ਗੱਲ ਤਾਂ ਗਿੱਲ ਸਾਹਿਬ ਉਹ ਔਰਤ ਦਾ ਜੇਰਾ ਦੇਖਣ ਦੀ ਹੈ ਸਭ ਤੋਂ ਵੱਡੀ, ਕਿ ਪਤੀ ਹਾਰਟ ਦਾ ਪੇਸ਼ੈਂਟ ਹੈ, ਗੰਭੀਰ, ਮੰਜੇ ਤੇ ਪਿਆ ਬੈੱਡ ਦੇ ਉੱਤੇ, ਪੁੱਤਰ ਹੈਂਡੀਕੈਪਡ ਹੈ, ਬੈੱਡ ਦੇ ਉੱਤੇ ਪਿਆ, 1.5 ਕਿੱਲਾ ਜਸਟ ਜ਼ਮੀਨ ਦਾ ਉਹੀ ਆਮਦਨ ਦਾ ਸਾਧਨ ਹੈ, ਉਹੀ ਸਰਕਾਰ ਅਕਵਾਇਰ ਕਰ ਰਹੀ ਹੈ ਕੌਡੀਆਂ ਦੇ ਭਾਅ, ਤੇ ਉਹ ਔਰਤ ਉਸ ਜ਼ਮੀਨ ਦੇ ਵਿੱਚ ਜਾ ਕੇ ਖੜਦੀ ਆ ਝੰਡਾ ਲੈ ਕੇ, ਔਰ ਕਹਿੰਦੀ ਆ
कि जमीन मैं दब्बण नहीं देनी ते पंजाब दा वह पुलिस मुलाजम आ जिहड़ा उहदे थप्पड़ मारदा गा और थप्पड़ मार के गालां कढ़नियां शुरू करदा गा। तां इह जिस तरीके नाल मारकुट कीती गई है कि वीडियो वायरल हो गई है, हुण उह पुलिस मुलाजम नूं एक बार लाइन हाजर तक कर दिता गया गा पंजाब गवर्नमेंट दे वल्लों, पर सवाल सिर्फ लाइन हाजर दा नहीं है क्योंकि लाइन हाजर बहुत बार कर दिते जांदे ने पुलिस मुलाजम, उदों बाद फिर उहनूं पता लगदा प्रमोट कर दिता गया। आ पिछली सरकार दे वेले जो कांग्रेस गवर्नमेंट सी जे थोड़ा समय ही होया, मानसा दे विच एक डीएसपी ने जिवें पशु नहीं कोई ऐ कुड़दा जिवें बेरोजगार अध्यापक कुट्टे सी, और उदू बाद ये पता लग्या सी जो चंडीगढ़ दे विच अध्यापक मुख्यमंत्री नाल मीटिंगा करन गए कि मीटिंगा कराउण वालियां चो डीएसपी खड़ा सी, हुण ये मन्नी उहनूं डिमोशन दित्ती कि प्रमोशन दित्ती। तो सवाल इत्थे खड़े हुंदे ने, सवाल असल दे विच ये हैगा कि लोकां दी सहमति तो बिना उन्हां दीआं जमीनां दे उत्ते नजायज़ कब्जे बंद होने चाहीदे ने, ते जिहड़े इस तरह की बुरशागर्दी करदे ने उहनां नूं सिर्फ लाइन हाजर नहीं बल्कि सख्त सज़ा की लोड़ है जी। दीप मल्होत्रा नूं भी चिंबड़ गई पुलिस जी। जी गिल साहब, दीप मल्होत्रा ना असल दे विच पहलां तां अकाली दल दे नेड़े सी, बहुत वड्डा शराब का कारोबारी है, शराब दीआं दीआं बहुत वड्डीआं फैक्टरियां ने, बहुत शराब के खेत्र के हथ रंगे ने, एक वड्डा कारपोरेट घराना गा जिहदा शराब के खासा वड्डा ना गा, और दीप मल्होत्रा अकाली दल बादल के नेड़े रहा। यह ना जदों सत्ता बदलती है जिहड़े कारपोरेट हुंदे ने ये सारे ना किसी के सके हुंदे ने ना किसी के गिल साहब ये नेड़े हुंदे ने, वह हवा का रुख देख के बदलते हैं। दीप मल्होत्रा बदलिया, दीप मल्होत्रा असल दे विच अज कल आम आदमी पार्टी दे नेड़े है, अकाली दल दे नहीं हैगा, आम आदमी पार्टी दा चहेता है। दिल्ली दे विच जिहड़ा शराब दा मसला गा जिहदे मसले दे विच मनीष सिसोदिया जेल च, अज दिल्ली दा उप मुख्यमंत्री जिस गेट दे विच केजरीवाल नूं जिहड़ा लपेटण दी कोशिश कीती जा रही है सेंटर गवर्नमेंट दे वल्लों सेंटर दीआं एजेंसियां दे वल्लों, उह सारे दा किंग मेकर हैगा जिहड़ा दीप मल्होत्रा है। ਉੱਥੋਂ ਦੇ ਸ਼ਰਾਬ ਠੇਕੇ ਦੀਪ ਮਲਹੋਤਰੇ ਦੇ ਹੀ ਦਿੱਤੇ ਸੀ। ਤਾਂ ਹੁਣ ਮਸਲਾ ਇਹ ਆ ਕਿ ਅੱਜ ਜਿਹੜੀ ਰੇਡ ਪਈ ਆ ਦੀਪ ਮਲਹੋਤਰੇ ਦੇ ਕਾਰੋਬਾਰ ਤੇ, ਫਰੀਦਕੋਟ ਵੀ ਪਈ ਆ, ਲੁਧਿਆਣੇ ਵੀ ਪਈ ਆ, ਈਵਨ ਜਿਹੜੀ ਜੀਰੇ ਵਾਲੀ ਸ਼ਰਾਬ ਫੈਕਟਰੀ ਹੈ ਜਿਹਦਾ ਵਿਰੋਧ ਚੱਲ ਰਿਹਾ ਉਹ ਦੀਪ ਮਲਹੋਤਰੇ ਦੀ ਆ, ਉਹਦੇ CEO ਦੇ ਵੀ ਰੇਡ ਪਈ ਆ, ਮੁਲਾਜ਼ਮਾਂ ਦੇ ਵੀ ਰੇਡ ਪਈ ਆ। ਇਹ ਰੇਡ IT ਨੇ ਜਿਹੜਾ ਇਨਕਮ ਟੈਕਸ ਡਿਪਾਰਟਮੈਂਟ ਹੈ ਸੈਂਟਰ ਦਾ, ਉਹਨਾਂ ਨੇ ਮਾਰੀ ਆ। ਅਸਲ ਦੇ ਵਿੱਚ ਮਸਲਾ ਹੁਣ ਇੱਥੇ ਵੀ ਖੜਾ ਹੋ ਗਿਆ ਕਿ ਜੀਰੇ ਵਾਲੀ ਸ਼ਰਾਬ ਫੈਕਟਰੀ ਮੂਹਰੇ ਧਰਨਾ ਲੱਗਿਆ, ਭਗਵੰਤ ਮਾਨ ਸਰਕਾਰ ਨੇ ਪਹਿਲਾਂ ਤਾਂ ਗੋਲਿਆ ਨਹੀਂ, ਉਦੋਂ ਬਾਅਦ ਐਲਾਨ ਕਰਤਾ ਕਿ ਲਓ ਜੀ ਅਸੀਂ ਇਸ ਜੀਰਾ ਸ਼ਰਾਬ ਫੈਕਟਰੀ ਦੀ ਜਿਹੜੀ ਪੋਲੂਸ਼ਨ ਕੰਟਰੋਲ ਬੋਰਡ ਵੱਲੋਂ ਦਿੱਤੀ ਮਾਨਤਾ ਰੱਦ ਕਰਦੇ ਹਾਂ, ਫੈਕਟਰੀ ਨਹੀਂ ਚੱਲੂ। ਜਲੰਧਰ ਦੀ ਇਲੈਕਸ਼ਨ ਦਾ ਰਿਜ਼ਲਟ ਆਉਣ ਦੀ ਦੇਰ ਸੀ, ਭਗਵੰਤ ਮਾਨ ਹੋਰੀ ਆਪਦੇ ਫੈਸਲੇ ਤੋਂ 2 ਕਦਮ ਪਿੱਛੇ ਹਟਦੇ ਦਿਖਾਈ ਦਿੰਦੇ ਨੇ। ਹਾਈ ਕੋਰਟ ਨੇ ਗਿੱਲ ਸਾਹਿਬ ਪਿਛਲੇ ਦਿਨ ਹੀ ਕਿਹਾ ਜਲੰਧਰ ਦੀ ਇਲੈਕਸ਼ਨ ਸਮੇਂ ਕਿ ਤੁਸੀਂ ਫੈਕਟਰੀ ਦਾ ਪੱਖ ਵੀ ਸੁਣੋ। ਇਲੈਕਸ਼ਨ ਹੋਣ ਦੀ ਦੇਰ ਸੀ, ਭਗਵੰਤ ਮਾਨ ਦੀ ਸਰਕਾਰ ਨੇ ਕਹਿਤਾ ਕਿ ਠੀਕ ਆ ਅਸੀਂ ਫੈਕਟਰੀ ਦਾ ਪੱਖ ਵੀ ਸੁਣਦੇ ਹਾਂ, ਹੁਣ ਫੈਕਟਰੀ ਦਾ ਪੱਖ ਸੁਣ ਰਹੇ ਆ ਇਹ, ਯਾਨੀ ਕਿ ਉਹ ਕਦਮ ਤੋਂ ਪਿੱਛੇ ਹਟ ਗਏ। ਇਹੀ ਵੱਡਾ ਕਾਰਨ ਆ ਕਿ ਆਮ ਆਦਮੀ ਪਾਰਟੀ ਦੇ ਦੀਪ ਮਲਹੋਤਰਾ ਨੇੜੇ ਹੋਣ ਦੇ ਕਰਕੇ ਹੀ ਜਿਹੜਾ ਗਾ ਉਹ ਅਸਲ ਦੇ ਵਿੱਚ ਇਹ ਕਹਿ ਸਕਦੇ ਹਾਂ ਕਿ ਦੋ ਸਰਕਾਰਾਂ ਦੇ ਵਿੱਚ ਥੰਨ 'ਚ ਆ ਗਿਆ ਉਹ, ਹੁਣ ਉਹਨੇ ਡਿਸਾਈਡ ਕਰਨਾ ਉਹਨੇ ਕਿੱਥੇ ਖੜਨਾ, ਉਹ ਆਮ ਆਦਮੀ ਪਾਰਟੀ ਨਾਲ ਦੇ ਪੱਖ 'ਚ ਭੁਗਤ ਰਿਹਾ, ਪਾਰਟੀ ਆਮ ਆਦਮੀ ਉਹਦੇ ਪੱਖ 'ਚ ਭੁਗਤ ਰਹੀ ਹੈ, ਔਰ ਇਹਦੇ 'ਚ ਸੈਂਟਰ ਦੀਆਂ ਏਜੰਸੀਆਂ ਕੀ ਦਬਾਅ ਬਣਾਉਂਦੀਆਂ ਨੇ ਦੇਖਣਾ ਹੋਊਗਾ, ਕਿਉਂਕਿ ਮਕਸਦ ਉਹਨਾਂ ਦਾ ਵੀ ਮੋਸਟਲੀ ਕਈ ਮਸਲਿਆਂ ਦੇ ਵਿੱਚ ਦਬਾਅ ਬਣਾ ਕੇ ਆਪਦੇ ਮਸਲੇ ਹੱਲ ਕਰਨਾ ਹੀ ਹੁੰਦਾ ਹੈ ਜੀ। ਕਾਂਗਰਸ ਦਾ ਸਾਧੂ ਆ ਗਿਆ ਜੀ ਬਾਹਰ। ਆ ਗਿਆ ਜੀ, ਆ ਗਿਆ ਕਾਂਗਰਸ ਦਾ ਸਾਧੂ ਸਿੰਘ ਧਰਮਸੋਤ ਜੇਲ੍ਹ ਤੋਂ ਬਾਹਰ ਆ ਗਿਆ। ਉਹ ਕਹਿੰਦਾ ਮੈਂ ਕਿੱਥੇ ਆਮਦਨ ਤੋਂ ਵੱਧ ਜਾਇਦਾਦ ਬਣਾਈ ਆ, ਜਾ ਕੇ ਚਾਹੇ ਫੀਤੇ ਚੱਕ ਲਿਓ। ਤਾਂ ਇਹ ਜਿਹੜਾ ਮਸਲਾ ਇਹ ਮਸਲਾ ਵੀ ਵਿਜੀਲੈਂਸ ਦੇ ਉੱਤੇ ਖੜਾ ਹੁੰਦਾ, ਇਹ ਮਸਲਾ ਪੰਜਾਬ ਗਵਰਨਮੈਂਟ ਦੇ ਉੱਤੇ ਵੀ ਖੜਾ ਹੁੰਦਾ। ਭਾਰਤ ਭੂਸ਼ਣ ਆਸ਼ੂ ਵੀ ਆ ਗਿਆ ਸੀ, ਭਾਰਤ ਭੂਸ਼ਣ ਆਸ਼ੂ ਹੋਇਆ ਚਾਹੇ ਸਾਧੂ ਸਿੰਘ ਧਰਮਸੋਤ ਹੋਇਆ ਚਾਹੇ ਗਿੱਲ ਸਾਹਿਬ, ਪਿਛਲੇ ਦਿਨਾਂ 'ਚ ਕਿੱਕੀ ਢਿੱਲੋਂ ਨੂੰ ਗ੍ਰਿਫਤਾਰ ਕੀਤਾ, ਰਿਮਾਂਡ ਦੇ ਉੱਤੇ ਚੱਲ ਰਿਹਾ ਗਾ ਇਹ। ਈਵਨ OP ਸੋਨੀ ਉਪ ਮੁੱਖ ਮੰਤਰੀ ਰਿਹਾ ਗਾ, ਸਿਹਤ ਵਿਭਾਗ ਉਹਦੇ ਕੋਲ ਸੀ, ਉਹਦੀ ਜਾਂਚ ਚੱਲ ਰਹੀ ਹੈ, ਹੋਰ ਕਈ ਜਾਂਚ ਦੇ ਲਪੇਟੇ ਦੇ ਵਿੱਚ ਨੇ। ਪਰ ਸਵਾਲ ਇਹ ਹੈ ਕਿ ਇਹ ਜੇਲ੍ਹ ਜਾਂਦੇ ਨੇ, ਥੋੜੇ ਦਿਨਾਂ ਬਾਅਦ ਬਾਹਰ ਆ ਜਾਂਦੇ ਨੇ, ਸਰਕਾਰ ਜਦੋਂ ਜੇਲ੍ਹ ਜਾਂਦੇ ਨੇ ਉਦੋਂ ਤਾਂ ਆਮ ਆਦਮੀ ਪਾਰਟੀ ਵਾਲੇ ਵੱਡੀਆਂ ਖਬਰਾਂ ਲਵਾਉਂਦੇ ਨੇ ਵੀ ਦੇਖੋ ਫਲਾਨਾ ਅੰਦਰ ਕੀਤਾ,
ਜਦੋਂ ਬਾਹਰ ਆਉਂਦੇ ਨੇ ਉਦੋਂ ਚੁੱਪ ਕਰ ਜਾਂਦੇ ਨੇ, ਜਿਹੜੇ ਪਾਰਟੀ ਨਾਲ ਸੰਬੰਧਿਤ ਹੁੰਦੇ ਨੇ ਉਹ ਕਹਿੰਦੇ ਨੇ ਕਿ ਦੇਖੋ ਇਹ ਇਹ ਬਾਹਰ ਆ ਗਿਆ। ਸੋ ਲੋਕਾਂ ਨੂੰ ਦੇਖੋ ਅੰਦਰ ਗਿਆ, ਦੇਖੋ ਬਾਹਰ ਆ ਗਿਆ ਚਲ ਜਾਇਆ ਜਾ ਰਿਹਾ। ਨਾ ਤਾਂ ਜਿਹੜੇ ਦੇਖੋ ਅੰਦਰ ਕੀਤਾ ਉਹ ਭਲੇ ਮਾਨਸ ਨੇ, ਉਹਨਾਂ ਨੇ ਵੀ ਆਪਣੇ ਬੰਦੇ ਨੇ ਜਿਹੜੇ ਉਹਨਾਂ ਦੇ ਖਿਲਾਫ ਕਾਰਵਾਈਆਂ ਨਹੀਂ ਕਰ ਰਹੇ। ਨਾ ਜਿਹੜੇ ਕਹਿੰਦੇ ਨੇ ਬਾਹਰ ਆ ਗਿਆ ਉਹ ਦੁੱਧ ਧੋਤੇ ਨੇ, ਕਿਉਂਕਿ ਉਹਨਾਂ ਦੇ ਵਿੱਚੋਂ ਜਦੋਂ ਉਹਨਾਂ ਦੀਆਂ ਸਰਕਾਰਾਂ ਰਹੀਆਂ ਨੇ ਜਿਸ ਤਰੀਕੇ ਦਾ ਪੰਜਾਬ ਦੇ ਲੋਕਾਂ ਨੇ ਹੱਡੀ ਹੰਢਾਇਆ ਗਾ ਉਹ ਸਾਰੇ ਜਾਣਦੇ ਆ। ਸੋ ਇਸ ਕਰਕੇ ਇਹਨਾਂ ਮਸਲਿਆਂ ਦੇ ਵਿੱਚ ਸੰਜੀਦਗੀ ਦੇ ਨਾਲ ਜਾਂਚ ਹੋਣੀ ਚਾਹੀਦੀ ਆ। ਜਾਂਚ ਹੋਣ ਤੋਂ ਬਾਅਦ ਸਿਰਫ ਮੀਡੀਆ ਤੱਕ ਹੀ ਨਹੀਂ ਬਲਕਿ ਕਾਰਵਾਈ ਵੀ ਹੋਣੀ ਚਾਹੀਦੀ ਆ ਹਕੀਕੀ ਰੂਪ ਦੇ ਵਿੱਚ। ਜੀ ਨਵਜੋਤ ਸਿੱਧੂ ਕਹਿੰਦਾ ਵੀ AK-47 ਵਾਲੇ ਚਾਹੀਦੇ ਨੇ ਮੇਰੇ ਆਲੇ ਦੁਆਲੇ। ਜੀ ਗਿੱਲ ਸਾਹਿਬ, ਨਵਜੋਤ ਸਿੰਘ ਸਿੱਧੂ ਨੂੰ ਨਾ ਅਸਲ ਚ ਉਨੀ ਸੁਰੱਖਿਆ ਮਿਲੀ ਹੋਈ ਸੀ ਜਿੰਨੀ ਸੁਖਬੀਰ ਬਾਦਲ ਨੂੰ ਹੈ, ਪ੍ਰਕਾਸ਼ ਸਿੰਘ ਬਾਦਲ ਨੂੰ ਸੀ। ਆ ਬਿੱਟੇ ਵਰਗੇ ਵੀ ਕਈ ਲਈ ਬੈਠੇ ਨੇ। ਜਦੋਂ ਨਵਜੋਤ ਸਿੰਘ ਸਿੱਧੂ ਜੇਲ੍ਹ ਗਿਆ ਤਾਂ ਉਸ ਵਕਤ ਕਹਿੰਦੇ ਆ ਕਿ ਸਰਕਾਰ ਨੇ ਇਹਨੂੰ ਕਿਹਾ ਸੀ ਕਿ ਤੁਸੀਂ ਇੱਕ ਵਾਰ ਅੰਦਰ ਜਾਓ ਜੀ, ਜਦੋਂ ਬਾਹਰ ਆਓਗੇ ਜੋ ਤੁਹਾਡੀ ਸੁਰੱਖਿਆ ਜੈੱਡ ਪਲੱਸ ਉਹ ਤੁਹਾਨੂੰ ਅਸੀਂ ਵਾਪਸ ਦੇਵਾਂਗੇ। ਜਦੋਂ ਨਵਜੋਤ ਸਿੰਘ ਸਿੱਧੂ ਬਾਹਰ ਆਇਆ ਜੇਲ੍ਹ 'ਤੇ ਦੇਖਿਆ, ਕਹਿੰਦੇ ਪਹਿਲਾਂ ਨਾਲੋਂ ਅੱਧੇ ਮੁਲਾਜ਼ਮ ਵੀ ਨਹੀਂ ਸੀ ਪੁਲਿਸ ਵਾਲੇ। ਉਹ ਕਹਿੰਦਾ ਜੀ ਇਹ ਕੀ? ਕਹਿੰਦੇ ਸਟੇਟ ਗੌਰਮੈਂਟ ਨੇ ਇੱਕ ਚਿੱਠੀ ਦਿਖਾਤੀ ਆ, ਲਓ ਜੀ ਤੁਹਾਡੀ ਜਿਹੜੀ ਸੁਰੱਖਿਆ ਗੀ ਉਹ ਜੈੱਡ ਪਲੱਸ ਤੋਂ ਬਾਈ ਕਰਤੀ। ਬਾਈ ਤੋਂ ਬਾਅਦ ਹੀ ਜੈੱਡ ਆਉਂਦਾ ਗਿੱਲ ਸਾਹਿਬ, ਨਵਜੋਤ ਸਿੰਘ ਸਿੱਧੂ ਇਹ ਮਸਲੇ ਨੂੰ ਲੈ ਕੇ ਅਦਾਲਤ ਜਾ ਪਹੁੰਚਿਆ। ਉਹ ਕਹਿੰਦਾ ਦੇਖੋ ਜੀ 2-3 ਦਿਨ ਪੁਰਾਣੀ ਗੱਲ ਹੈ, ਪਟਿਆਲੇ ਵਾਲੇ ਮੇਰੇ ਘਰੇ ਕੋਈ ਬੰਦਾ ਆ ਗਿਆ ਰਾਤ ਤੋਂ। ਕੌਣ ਆਇਆ? ਕਹਿੰਦੇ ਕਹਿੰਦਾ ਜੀ ਐਂ ਤਾਂ ਪਤਾ ਨੀ, ਪਰਛਾਵਾਂ ਜਿਹਾ ਦੇਖਿਆ। ਕਿਹਨੇ ਦੇਖਿਆ? ਮੇਰੇ ਵਾਚਮੈਨ ਨੇ ਦੇਖਿਆ, ਕਿਹੜੇ ਸੀਸੀਟੀਵੀ ਫੁਟੇਜ ਨੀ ਆਇਆ, ਮੇਰੀ ਜਾਨ ਨੂੰ ਖਤਰਾ, ਇਸ ਕਰਕੇ ਮੇਰੀ ਸੁਰੱਖਿਆ ਵਧਾਈ ਜਾਵੇ। ਹਾਈ ਕੋਰਟ ਨੇ ਪੰਜਾਬ ਗਵਰਨਮੈਂਟ ਨੂੰ ਪੁੱਛਿਆ, ਪੰਜਾਬ ਵਾਲੇ ਕਹਿੰਦੇ ਅਸੀਂ ਏਜੰਸੀਆਂ ਨੂੰ ਪੁੱਛਾਂਗੇ। ਏਜੰਸੀਆਂ ਨੂੰ ਪੁੱਛਣ ਤੋਂ ਬਾਅਦ ਹੁਣ ਇਹ ਪਤਾ ਲੱਗਿਆ ਗਾ ਕਿ ਸੀਲਬੰਦ ਰਿਪੋਰਟ ਹੈਗੀ ਜਿਹੜੀ ਉਹ ਸਟੇਟ ਗਵਰਨਮੈਂਟ ਨੇ ਹਾਈ ਕੋਰਟ ਦੇ ਵਿੱਚ ਸਬਮਿਟ ਕੀਤੀ ਆ। ਉਹਦੇ ਆਧਾਰ ਦੇ ਉੱਤੇ ਹਾਈ ਕੋਰਟ ਹੁਣ ਸੋਮਵਾਰ ਨੂੰ ਫੈਸਲਾ, ਸੋਮਵਾਰ ਨੂੰ ਇਹ ਤੈਅ ਹੋਊ ਕਿ ਨਵਜੋਤ ਸਿੰਘ ਸਿੱਧੂ ਨੂੰ ਗਨਮੈਨ ਬਹੁਤ ਨੇ ਜਾਂ ਹੋਰ ਦੇਣੇ ਇਹ, ਕਿਉਂਕਿ ਜਿਹੜਾ ਗਨਮੈਨ ਦੇਣ ਦਾ ਮਸਲਾ ਗਿੱਲ ਸਾਹਿਬ, ਇਹ ਮਸਲਾ ਅਸਲ ਦੇ ਵਿੱਚ ਜੁੜਿਆ ਹੋਇਆ ਸਟੇਟ ਤੇ ਸੈਂਟਰ ਦੀਆਂ ਏਜੰਸੀਆਂ ਦੇ ਨਾਲ। ਬਹੁਤ ਸਾਰੇ ਜਿਹੜੇ ਬੀਜੇਪੀ 'ਚ ਅੱਜ ਜਾ ਰਹੇ ਨੇ ਉਹਦਾ ਕਾਰਨ ਇੱਕ ਇਹ ਵੀ ਆ ਵੀ ਸੂਬਾ ਸਰਕਾਰ ਸੁਰੱਖਿਆ ਵਾਪਸ ਲੈ ਲੈਂਦੀ ਆ, ਉਹ ਬੀਜੇਪੀ 'ਚ ਛਾਲ ਮਾਰਦੇ ਨੇ। ਬੀਜੇਪੀ ਵਾਲੇ ਕਹਿੰਦੇ ਦੇਖੋ ਜੀ ਸੈਂਟਰ ਦੀ ਏਜੰਸੀ ਕਹਿੰਦੀ ਆ ਇਹਦੀ ਜਾਣ ਨੂੰ ਖਤਰਾ, ਉਹ ਸੁਰੱਖਿਆ ਸੈਂਟਰ ਦੀ ਦੇ ਦਿੰਦੇ ਨੇ, ਪੈਰਾਮਿਲਟਰੀ ਫੋਰਸਿਸ ਦੇ ਦਿੰਦੇ ਨੇ। ਆਹ ਬੜੇ ਕੇਵਲ ਢਿੱਲੋਂ ਵਰਗੇ ਜਿਹੜੇ ਕਾਂਗਰਸ ਛੱਡ ਕੇ ਬੀਜੇਪੀ 'ਚ ਗਏ ਉਹਨਾਂ ਨਾਲ ਅੱਜ ਸੈਂਟਰ ਦੇ ਜਿਹੜੇ ਦਿੱਤੀ ਹੋਈ ਸੁਰੱਖਿਆ ਲਈ ਫਿਰਦੇ ਨੇ। ਤਾਂ ਇਹ ਮਸਲਾ ਵੀ ਜਿਹੜਾ ਉਹ ਚਰਚਾ 'ਚ ਆਉਣਾ ਚਾਹੀਦਾ ਕਿ ਚਾਹੇ ਸੈਂਟਰ ਵਾਲੇ ਦੇਣ ਚਾਹੇ ਸਟੇਟ ਵਾਲੇ ਦੇਣ, ਸੁਰੱਖਿਆ ਗੀ ਜਿਹੜੀ ਜਿਹੜੇ ਬੰਦੇ ਨੂੰ ਲੋੜ ਹੈ, ਆਮ ਲੋਕਾਂ ਨੂੰ ਲੋੜ ਹੈ। ਥਾਣਿਆਂ ਦੇ ਵਿੱਚ ਤਾਂ ਮੁਲਾਜ਼ਮ ਨਹੀਂ ਪੂਰੇ ਹੋ ਰਹੇ ਪੁਲਿਸ ਵਾਲੇ, ਔਰ ਇਹਨਾਂ ਕੋਲੇ ਵਾਧੂ ਨੇ, ਉਨੀ ਇੱਕ ਪਿੰਡ ਨੂੰ ਸੁਰੱਖਿਆ ਨਹੀਂ ਹੁੰਦੀ ਜਿੱਦੂ ਵੱਧ ਇੱਕ ਬੰਦਾ ਲਈ ਫਿਰਦਾ। ਲੋੜ ਹੈਗੀ ਆ ਕਿ ਨਹੀਂ ਹੈਗੀ ਇਹ ਵੀ ਸਵਾਲ ਹੈ। ਜੀ ਜਥੇਦਾਰ ਸ੍ਰੀ ਅਕਾਲ ਤਖ਼ਤ ਸਾਹਿਬ ਦੀਆਂ ਸੇਵਾਵਾਂ ਦੇ ਬਾਰੇ SGPC ਕੋਈ ਫੈਸਲਾ ਲੈ ਸਕਦੀ ਹੈ? ਜੀ ਗਿੱਲ ਸਾਹਿਬ, ਜਥੇਦਾਰ ਸ੍ਰੀ ਅਕਾਲ ਤਖ਼ਤ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਦੀਆਂ ਸੇਵਾਵਾਂ ਦੇ ਬਾਰੇ ਦੇ ਵਿੱਚ ਅਸਲ ਦੇ ਵਿੱਚ ਕੋਈ ਵੱਡਾ ਫੈਸਲਾ ਆਉਣ ਵਾਲੇ ਦਿਨਾਂ 'ਚ ਆ ਸਕਦਾ ਹੈ, ਕਿਉਂਕਿ ਜਥੇਦਾਰ ਅਕਾਲ ਤਖ਼ਤ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਅਸਲ 'ਚ ਅਜੇ ਵੀ ਕਾਰਜਕਾਰੀ ਜਥੇਦਾਰ ਨੇ, ਉਹਨਾਂ ਨੂੰ ਪੂਰਨ ਤੌਰ ਦੇ ਉੱਤੇ ਜਥੇਦਾਰ ਆ ਜਿਹੜਾ ਉਹ ਨਹੀਂ ਲਾਇਆ ਗਿਆ ਸੀ। ਰੌਲਾ ਗਿੱਲ ਸਾਹਿਬ ਇਹ ਖੜਾ ਹੋ ਗਿਆ, ਇੱਕ ਤਾਂ ਸੁਰੱਖਿਆ ਨੂੰ ਲੈ ਕੇ ਖੜਾ ਹੋ ਗਿਆ ਕਿਉਂਕਿ ਜਥੇਦਾਰ ਸਾਹਿਬ ਨੂੰ ਵੀ ਸੁਰੱਖਿਆ ਮਿਲੀ ਹੋਈ ਹੈ, ਔਰ ਸੁਰੱਖਿਆ ਕਿੰਨਾਂ ਨੇ ਦਿੱਤੀ ਹੈ, ਕਿਵੇਂ ਏਡੀ ਵੱਡੀ ਸੁਰੱਖਿਆ ਪਹੁੰਚ ਗਈ, ਇਹਦੇ ਤੋਂ ਅਕਾਲੀ ਦਲ ਦੇ ਲੀਡਰ ਔਖੇ ਨੇ ਕਈ। ਦੂਜਾ ਜਿਹੜਾ ਪੁਆਇੰਟ ਬਣਿਆ ਉਹ ਬਣਿਆ ਰਾਘਵ ਚੱਡਾ ਦੀ ਮੰਗਣੀ ਤੇ ਜਾਣਾ, ਰੌਲਾ ਵੱਡਾ ਹੈ ਜੀ, ਕਿਉਂਕਿ ਰਾਘਵ ਚੱਡਾ ਦੀ ਮੰਗਣੀ ਦੇ ਉੱਤੇ ਜਾਣ ਦਾ ਮਸਲਾ ਇਹ ਖੜਾ ਹੋ ਗਿਆ ਗਾ। ਪਿਰਸਾ ਸਿੰਘ ਬਲਟੋਹਾ ਨੇ ਤਾਂ ਖੁੱਲ੍ਹ ਕੇ ਕਹਿ ਦਿੱਤਾ ਕਿ ਮਤਲਬ ਜਾਣਾ ਨਹੀਂ ਸੀ ਚਾਹੀਦਾ। ਬਾਕੀ ਪ੍ਰਧਾਨ ਜੀ ਸਮੇਤ ਅਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਆ ਉਹ ਦਬਵੀਂ ਆਵਾਜ਼ ਦੇ ਵਿੱਚ ਕਹਿੰਦੇ ਕਹਿ ਇਹ ਜ਼ਰੂਰ ਰਹੀ ਹੈਗੀ ਕਿ ਜਥੇਦਾਰ ਸਾਹਿਬ ਨੂੰ ਨਹੀਂ ਜਾਣਾ ਚਾਹੀਦਾ, ਕਿਉਂਕਿ ਜਥੇਦਾਰ ਸਾਹਿਬ ਨੂੰ ਲੈ ਕੇ ਪਿਛਲੇ ਦਿਨਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਸਭ ਤੋਂ ਵੱਡੇ ਲੀਡਰ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਕਈ ਬਿਆਨ ਦਾਗੇ ਸੀ, ਇੱਕ ਬਹਿਸ ਵਿਵਸਥਾ ਵੀ ਦੋਨਾਂ ਦੇ ਵਿੱਚ ਸ਼ੁਰੂ ਹੋਇਆ ਸੀ। ਉਦੋਂ ਵੀ ਅਕਾਲੀ ਦਲ ਆ ਜਿਹੜਾ ਜਥੇਦਾਰ ਸਾਹਿਬ ਦੀ ਹਮਾਇਤ ਦੇ ਉੱਤੇ ਆਇਆ ਸੀ, SGPC ਵੀ ਆਈ ਸੀ। ਤਾਂ ਹੁਣ ਇਹ ਸਾਰੇ ਮਸਲੇ ਨੂੰ ਲੈ ਕੇ ਕਹਿੰਦੇ ਚਰਚਾ ਤਾਂ ਇਹ ਚੱਲ ਰਹੀ ਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਬਹੁਤ ਸਾਰੇ ਈਵਨ ਹੈੱਡ ਗ੍ਰੰਥੀ ਸਾਹਿਬ ਨੇ ਜਿਹੜੇ ਜਾਂ ਹੋਰ ਬਹੁਤ ਸਾਰੇ ਸਿੱਖ
ਫਿਲਾਸਫਰ ਨੇ ਉਹਨਾਂ ਨਾਲ ਇਸ ਵਿਸ਼ੇ ਦੇ ਉੱਤੇ ਚਰਚਾਵਾਂ ਕਰ ਰਹੇ ਨੇ ਕਿ ਕਿਸ ਨੂੰ ਅਕਾਲ ਤਖ਼ਤ ਸਾਹਿਬ ਦਾ ਜਥੇਦਾਰ ਆ ਜਿਹੜਾ ਉਹ ਲਾਇਆ ਜਾ ਸਕਦਾ ਹੈ। ਤਾਂ ਇਹਦੇ ਤੋਂ ਸੰਭਾਵਨਾ ਇਹ ਬਣ ਰਹੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਜੀ ਪੀ ਸੀ ਇਸ ਵਿਸ਼ੇ ਦੇ ਉੱਤੇ ਕੋਈ ਵੱਡਾ ਫੈਸਲਾ ਗਾ ਜਿਹੜਾ ਉਹ ਲੈ ਸਕਦੀ ਆ, ਕਿਉਂਕਿ ਦੋ ਥਾਵਾਂ ਦੇ ਉੱਤੇ ਗਿੱਲ ਸਾਹਿਬ ਇਸ ਵਿਸ਼ੇ ਦੇ ਉੱਤੇ ਜਿਹੜਾ ਸਿੱਖ ਭਾਈਚਾਰਾ ਉਹ ਵੰਡਿਆ ਨਜ਼ਰ ਆ ਰਿਹਾ। ਵੱਡਾ ਹਿੱਸਾ ਗਾ ਜਿਹੜਾ ਉਹ ਇਸ ਪਾਸੇ ਹੈਗਾ ਗਾ ਕਿ ਉਹ ਕਹਿ ਰਹੇ ਆ ਕਿ ਜਥੇਦਾਰ ਸਾਹਿਬ ਦਾ ਉਹਦਾ ਬਹੁਤ ਵੱਡਾ ਬੜਾ ਸਤਿਕਾਰਤ ਸ਼ਖਸੀਅਤ ਹੁੰਦੀ ਹੈ, ਉਹਨਾਂ ਨੂੰ ਨਹੀਂ ਜਾਣਾ ਚਾਹੀਦਾ ਸੀ ਮੰਗਣੀ ਦੇ ਉੱਤੇ, ਉਹਨਾਂ ਕੋਲ ਆ ਸਕਦਾ ਸੀ ਕੋਈ ਵਿਅਕਤੀ ਆਸ਼ੀਰਵਾਦ ਲੈਣ ਦੇ ਲਈ। ਇੱਕ ਹਿੱਸਾ ਉਹ ਵੀ ਹੈਗਾ ਜਿਹੜਾ ਇਹ ਕਹਿ ਰਿਹਾ ਕਿ ਜਥੇਦਾਰ ਸਾਹਿਬ ਦਾ ਇਹ ਨਿੱਜੀ ਫੈਸਲਾ ਹੋ ਸਕਦਾ, ਜੇ ਕੋਈ ਵਿਅਕਤੀ ਨਿੱਜੀ ਤੌਰ ਦੇ ਉੱਤੇ ਕਿਸੇ ਸਮਾਗਮ ਦੇ ਵਿੱਚ ਕਿਸੇ ਪਾਰਟੀ ਦੇ ਵਿੱਚ ਮੰਗਣੇ ਵਿਆਹ ਦੇ ਉੱਤੇ ਸ਼ਮੂਲੀਅਤ ਕਰਨੀ ਚਾਹੁੰਦਾ ਤਾਂ ਉਹ ਕਰ ਸਕਦਾ ਗਾ। ਤਾਂ ਇਹ ਮਸਲਾ ਜਿਹੜਾ ਗਾ ਆਉਣ ਵਾਲੇ ਦਿਨਾਂ ਦੇ ਵਿੱਚ ਹੁਣ ਦੇਖਣਾ ਹੋਵੇਗਾ। ਜੀ ਇਹ ਤਹਵਰ ਰਾਣਾ ਕੌਣ ਆ ਜੀ ਜਿਹੜਾ ਭਾਰਤ ਨੂੰ ਅਮਰੀਕਾ ਸੌਂਪ ਰਿਹਾ? ਇਹ ਗੱਲ ਸਾਹਿਬ ਅਸਲ ਦੇ ਵਿੱਚ ਪਾਕਿਸਤਾਨ ਦੀ ਬੈਕਗਰਾਉਂਡ ਦਾ, ਪਾਕਿਸਤਾਨ ਦਾ ਜੰਮਿਆ, ਪਾਕਿਸਤਾਨ ਦਾ ਪਲਿਆ, ਪਾਕਿਸਤਾਨ ਚ ਪੜਿਆ, ਪਾਕਿਸਤਾਨ ਚ ਵੱਡਾ ਹੋਇਆ। ਇਹ ਡਾਕਟਰ ਦੀ ਪੜ੍ਹਾਈ ਇਹਨੇ ਕੀਤੀ ਹੈ, ਇਹਦੀ ਵਾਈਫ ਵੀ ਡਾਕਟਰ ਹੈ। ਉਦੋਂ ਪਾਕਿਸਤਾਨ ਤੋਂ ਕੈਨੇਡਾ ਆ ਗਿਆ ਸੀ, ਇਹ ਕੈਨੇਡਾ ਦਾ ਨਾਗਰਿਕ ਹੈ। ਔਰ ਇਹ ਜਿਹੜਾ ਤਹਵਰ ਰਾਣਾ ਗਾ ਇਹ 2008 ਦੇ ਵਿੱਚ ਜਿਹੜਾ ਮੁੰਬਈ ਦੇ ਵਿੱਚ ਇੱਕ ਅਟੈਕ ਹੋਇਆ ਸੀ, ਟੈਰਿਸਟ ਅਟੈਕ ਹੋਇਆ ਸੀ, ਉਸ ਮਸਲੇ ਦੇ ਵਿੱਚ ਇਹਦਾ ਨਾਂ ਆਇਆ ਸੀਗਾ। 62 ਈਅਰ ਇਹਦੀ ਏਜ ਹੈਗੀ ਰਾਣੇ ਦੀ, ਔਰ ਇਹ ਕੈਲੀਫੋਰਨੀਆ ਦੇ ਵਿੱਚ ਅਮਰੀਕਾ ਦੇ ਵਿੱਚ ਅਰੈਸਟ ਕੀਤਾ ਹੋਇਆ। 2011 ਦੇ ਵਿੱਚ ਗਿੱਲ ਸਾਹਿਬ ਦਹਾਕਾ ਪਹਿਲਾਂ ਰਾਣਾ ਨੂੰ ਇੱਕ ਇਸਲਾਮਿਕ ਗਰੁੱਪ ਦੀ ਜਿਹੜੀ ਮਦਦ ਕਰਨ ਦੇ ਦੋਸ਼ ਦੇ ਵਿੱਚ ਅਰੈਸਟ ਕੀਤਾ ਸੀ, ਔਰ ਉਦੋਂ ਬਾਅਦ ਪਹਿਲਾਂ 2008 ਦੇ ਵਿੱਚ ਜਿਹੜਾ ਮੁੰਬਈ ਹਮਲਾ ਹੋਇਆ ਸੀ ਉਹਦੇ ਇਲਜ਼ਾਮ ਵੀ ਇਹਦੇ 'ਤੇ ਲੱਗੇ ਸੀ, ਕਿਉਂਕਿ 2008 ਦੇ ਵਿੱਚ ਲਗਭਗ 10 ਲੋਕਾਂ ਦੇ ਗਰੁੱਪ ਨੇ ਸਟੇਸ਼ਨ, ਹੋਟਲਾਂ, ਕੈਫੇ, ਯਹੂਦੀਆਂ ਦੇ ਸੈਂਟਰ ਦੇ ਉੱਤੇ ਗੋਲੀਬਾਰੀ ਕੀਤੀ ਸੀ, ਬੰਬ ਵੀ ਸੁੱਟੇ ਸੀ, ਔਰ ਉਦੋਂ ਵੀ ਰਾਣਾ ਹੈਗਾ ਜਿਹੜਾ ਉਹ ਚਰਚਾ 'ਚ ਆਇਆ ਸੀ। ਮੁੰਬਈ ਹਮਲੇ ਦੇ ਵਿੱਚ ਜਿਹੜਾ ਹੋਟਲ ਤਾਜ ਮਹਿਲ ਪੈਲਸ, ਹੋਟਲ ਟ੍ਰਾਈਡੈਂਟ, ਇਹਨੂੰ ਨਿਸ਼ਾਨਾ ਬਣਾਇਆ ਗਿਆ ਸੀ, ਉਦੋਂ ਵੀ ਰਾਣਾ ਚਰਚਾ 'ਚ ਆਇਆ ਸੀ। ਤਾਂ ਰਾਣਾ ਦੇ ਉੱਤੇ ਬਹੁਤ ਸਾਰੇ ਇਲਜ਼ਾਮ ਨੇ ਜਿਹੜੇ ਗਾਹੇ ਵਗਾਹੇ ਪਹਿਲਾਂ ਵੀ ਲੱਗਦੇ ਰਹੇ ਨੇ। ਇਹ ਪਾਕਿਸਤਾਨ 'ਚ ਜਨਮਿਆ ਹੋਇਆ ਜੀ, 11 ਤੋਂ ਚਰਚਾ 'ਚ ਹੈ। ਤਾਂ ਰਾਣਾ ਹਾਲਾਂਕਿ ਆਪਣੇ ਉੱਤੇ ਲੱਗੇ ਸਾਰੇ ਇਲਜ਼ਾਮਾਂ ਨੂੰ ਖਾਰਜ ਕਰਦਾ ਗਾ। ਸਾਲ 2020 ਦੇ ਵਿੱਚ ਭਾਰਤ ਵੱਲੋਂ ਉਹਦੀ ਹਵਾਲਗੀ ਦੀ ਮੰਗ ਕੀਤੀ ਗਈ ਸੀ, ਫਿਰ ਅਮਰੀਕਾ ਦੀ ਅਦਾਲਤ ਦੇ ਵਿੱਚ ਇਹ ਮਸਲਾ ਚੱਲਿਆ ਸੀ। ਹੁਣ ਗਿੱਲ ਸਾਹਿਬ ਅਮਰੀਕਾ ਦੀ ਅਦਾਲਤ ਨੇ ਇਹ ਗੱਲ ਕਹਿ ਦਿੱਤੀ ਹੈਗੀ ਕਿ ਰਾਣਾ ਨੂੰ ਭਾਰਤ ਨੂੰ ਜਿਹੜਾ ਉਹ ਸੌਂਪਿਆ ਜਾਣਾ ਚਾਹੀਦਾ, ਲੇਕਿਨ ਅੰਤਮ ਫੈਸਲਾ ਅਮਰੀਕਾ ਦੀ ਸਰਕਾਰ ਨੇ ਲੈਣਾ। ਅਮਰੀਕਾ ਦੀ ਸਰਕਾਰ ਇਹਦੇ 'ਚ ਕੀ ਦਖਲ ਅੰਦਾਜ਼ੀ ਕਰਦੀ ਆ ਇਹ ਦੇਖਣਾ ਹੋਊਗਾ, ਲੇਕਿਨ ਭਾਰਤ ਦੇ ਵਿੱਚ, ਭਾਰਤੀ ਮੀਡੀਆ ਦੇ ਵਿੱਚ ਰਾਣਾ ਚਰਚਾ ਦਾ ਅੱਜ ਵੱਡਾ ਮਸਲਾ, ਇੱਕ ਵੱਡਾ ਮੁੱਦਾ ਬਣ ਚੁੱਕਿਆ ਹੈ। ਜੀ ਇੱਕ ਜੀ ਇਹ ਦੱਸੋ ਬਈ ਸ਼ਾਹਰੁਖ ਦੇ ਬੇਟੇ ਆਰੀਅਨ ਖਾਨ ਨੂੰ ਜਿਹਨੇ ਫੜਿਆ ਸੀ ਸਮੀਰ ਵਾਨਖੇੜੇ ਨੂੰ, ਉਹਨੂੰ CBI ਨੇ ਕਿਉਂ ਫੜ ਲਿਆ? ਜੀ ਸਾਹਿਬ ਇਹ ਨਾ ਅਸਲ ਦੇ ਵਿੱਚ ਬਹੁਤ ਚਰਚਾ ਦਾ ਵਿਸ਼ਾ ਬਣਿਆ ਹੋਇਆ, ਕਿਉਂਕਿ ਸ਼ਾਹਰੁਖ ਖਾਨ ਇੱਕ ਵੱਡਾ ਨਾਂ ਗਾ, ਔਰ ਸ਼ਾਹਰੁਖ ਖਾਨ ਦੇ ਬੇਟਾ ਆਰੀਅਨ ਖਾਨ ਜਦੋਂ ਗ੍ਰਿਫਤਾਰ ਕੀਤਾ ਗਿਆ ਸੀਗਾ ਤਾਂ ਉਦੋਂ ਚਰਚਾ ਛਿੜੀ ਸੀ IRS ਆਫਿਸਰ ਸਮੀਰ ਵਾਨਖੇੜੇ ਦੀ। ਸਮੀਰ ਵਾਨਖੇੜੇ ਬੜਾ ਫੇਮਸ ਹੋਇਆ ਸੀ ਉਹਨਾਂ ਦਿਨਾਂ ਦੇ ਵਿੱਚ। ਸਮੀਰ ਵਾਨਖੇੜੇ ਦੇ ਉੱਤੇ ਇਲਜ਼ਾਮ ਲੱਗੇ ਕਿ ਉਹਨਾਂ ਨੇ ਡਰੱਗ ਮਾਮਲੇ ਦੇ ਵਿੱਚ ਸ਼ਾਹਰੁਖ ਖਾਨ ਦੇ ਬੇਟੇ ਆਰੀਅਨ ਖਾਨ ਨੂੰ ਇਸ ਕਰਕੇ ਅਰੈਸਟ ਕੀਤਾ ਕਿ ਉਹਨੇ 25 ਕਰੋੜ ਰਿਸ਼ਵਤ ਮੰਗੀ ਸੀ, ਉਹ ਮਿਲੀ ਨਹੀਂ, ਔਰ ਇਹ ਮਸਲਾ ਜਿਹੜਾ ਇਸ ਉਦੋਂ ਚਰਚਾ 'ਚ ਆਇਆ। ਫਿਰ ਉਦੋਂ ਬਾਅਦ ਵਾਨਖੇੜੇ ਚਰਚਾ 'ਚ ਆਇਆ, ਮਹਿੰਗੀਆਂ ਘੜੀਆਂ, ਉਹਦੇ ਵਿਦੇਸ਼ ਦੌਰਿਆਂ ਦਾ ਬਹੁਤ ਪਤਾ ਲੱਗਿਆ ਕਿ ਵਿਦੇਸ਼ ਅਕਸਰ ਆਉਂਦਾ ਜਾਂਦਾ ਰਹਿੰਦਾ, ਔਰ ਸਰਕਾਰੀ ਮੁਲਾਜ਼ਮ ਹੋਣ ਦੇ ਬਾਵਜੂਦ ਰਿਸ਼ਵਤ ਲੈਣ, ਉਹਦੇ ਦਾ ਫਾਇਦਾ ਉਠਾਉਣ, ਕੀਮਤੀ ਸਮਾਨ ਲੈਣ, ਕਈ ਤਰ੍ਹਾਂ ਦੀ ਚਰਚਾ ਜਿਹੜੀ ਉਹਦੀ ਛਿੜੀ। ਫਿਰ ਗਿੱਲ ਸਾਹਿਬ ਇਹ ਵਾਨਖੇੜੇ ਦੀ ਬੈਕਗਰਾਉਂਡ ਨੂੰ ਲੈ ਕੇ, ਹਿਸਟਰੀ ਨੂੰ ਲੈ ਕੇ ਜਿਹੜੇ ਸਵਾਲ ਉੱਠੇ, ਕਿਉਂਕਿ 2 ਅਕਤੂਬਰ 2021 ਨੂੰ ਮੁੰਬਈ ਦੇ ਕੋਡੀਅਲ ਕਰੂਜ਼ ਜਹਾਜ਼ ਦੇ ਉੱਤੇ NCP ਨੇ ਛਾਪਾ ਮਾਰਿਆ ਸੀ, ਔਰ ਉਦੋਂ ਜਹਾਜ਼ ਦੇ ਉੱਤੇ ਇੱਕ ਰੇਪ ਪਾਰਟੀ ਚੱਲਣ ਦੀ ਸੂਚਨਾ ਮਿਲੀ ਸੀ। ਸਮੀਰ ਵਾਨਖੇੜੇ ਉਸ ਵੇਲੇ NCP ਦੇ ਵਿੱਚ ਮੁੰਬਈ ਯੂਨਿਟ ਦਾ ਜ਼ੋਨਲ ਡਾਇਰੈਕਟਰ ਸੀ, ਔਰ ਸਮੀਰ ਵਾਨਖੇੜੇ ਨੇ ਛਾਪਾ ਮਾਰ ਕੇ ਸ਼ਾਹਰੁਖ ਖਾਨ ਦੇ ਮੁੰਡੇ ਨੂੰ ਅਰੈਸਟ ਕੀਤਾ ਸੀ। ਭਾਵੇਂ ਗਿੱਲ ਸਾਹਿਬ 25 ਦਿਨ ਜੇਲ੍ਹ 'ਚ ਬਿਤਾਉਣ ਤੋਂ ਬਾਅਦ ਆਰੀਅਨ ਖਾਨ ਨੂੰ ਜ਼ਮਾਨਤ ਮਿਲ ਗਈ ਸੀ, ਪਰ ਇਹ ਛਾਪੇਮਾਰੀ ਤੋਂ ਬਾਅਦ ਸਮੀਰ ਵਾਨਖੇੜੇ ਜਿਹੜਾ ਉਹ ਚਰਚਾ 'ਚ ਆਇਆ ਸੀ।
ਔਰ ਮੀਰ ਬਾਣਖੇੜੇ ਹੁਣ ਸੀਬੀਆਈ ਦੇ ਨਿਸ਼ਾਨੇ ਦੇ ਉੱਤੇ ਆ, ਸੀਬੀਆਈ ਨੇ ਇਹਦੇ ਤੇ ਕੇਸ ਆ ਜਿਹੜਾ ਉਹ ਦਰਜ ਕੀਤਾ ਗਾ, ਔਰ ਆਉਣ ਵਾਲੇ ਦਿਨਾਂ ਦੇ ਵਿੱਚ ਇਹਦੀਆਂ ਹੋਰ ਵੀ ਤਹਾਂ ਨੇ ਜਿਹੜੀਆਂ ਉਹ ਖੁੱਲਣਗੀਆਂ। ਜੀ ਗਿੱਲ ਸਾਹਿਬ, ਚੰਗਾ ਜੀ, ਫਿਰ ਕੱਲ ਨੂੰ ਕਰਾਂਗੇ, ਪਾਵਾਂਗੇ ਸਾਂਝ ਫਿਰ ਇਸ ਹਫਤੇ ਦੀ, ਤੇ ਆਪਣਾ ਖਿਆਲ ਰੱਖਿਓ, ਚੜ੍ਹਦੀ ਕਲਾ। ਸ਼ੁਕਰੀਆ ਜੀ ਗਿੱਲ ਸਾਹਿਬ, ਤੁਹਾਡਾ ਤੇ ਸਾਰੇ ਸਰੋਤਿਆਂ ਦਾ ਵੀ ਬਹੁਤ ਬਹੁਤ ਧੰਨਵਾਦ। ਸ਼ੁਕਲਾ ਜੀ ਦਾ ਜੀ ਸਮਾਂ ਹੁਣ, ਨਰੇਸ਼ ਸ਼ੁਕਲਾ ਜੀ ਮੇਰੇ ਨਾਲ ਨੇ, ਵੀਰਵਾਰ ਨੂੰ ਗੱਲਬਾਤ ਕਰਦੇ ਹੁੰਦੇ ਨੇ। ਸ਼ੁਕਲਾ ਜੀ ਸਵਾਗਤ, ਸਤਿ ਸ੍ਰੀ ਅਕਾਲ। ਭਾਜੀ ਤੁਹਾਨੂੰ ਤੇ ਪ੍ਰੋਗਰਾਮ ਸੁਣਨ ਵਾਲੇ ਸਾਰਿਆਂ ਨੂੰ ਮੇਰੇ ਵੱਲੋਂ ਵੀ ਸਤਿ ਸ੍ਰੀ ਅਕਾਲ ਜੀ। ਇਹ ਦੱਸਿਓ ਵੀ ਜਿਹੜੇ ਆਯੁਰਵੇਦ ਦਾ ਸਮਾਨ ਖਾਸ ਤੌਰ ਤੇ ਸ਼ਿਲਾਜੀਤ ਹੈ, ਇਹਨੂੰ ਗਰਮੀ ਦੇ ਵਿੱਚ ਤੰਗੀ ਤਾਂ ਨਹੀਂ ਘਟਦੀ, ਇਹ ਘਟਾਉਂਦੀ ਇਹ? ਨਹੀਂ, ਬਿਲਕੁਲ ਤੰਗੀ ਨਹੀਂ ਕਰਦੀ। ਇਸੇ ਕਰਕੇ ਅਸੀਂ ਹਮੇਸ਼ਾ ਦੱਸਦੇ ਹਾਂ ਕਿ 1 ਗ੍ਰਾਮ ਇਹ ਦੇ ਲੈਣਾ ਹੈਗਾ। ਜਦੋਂ ਤੁਸੀਂ ਕੋਈ ਵੀ ਚੀਜ਼ ਆ ਤੁਸੀਂ ਜ਼ਿਆਦਾ ਖਾਂਦੇ ਆ ਉਹ ਨੁਕਸਾਨ ਕਰ ਸਕਦੀ ਹੈ, ਗਰਮੀ ਹੋਵੇ ਜਾਂ ਵਿੰਟਰ ਹੋਵੇ। ਇਸੇ ਕਰਕੇ ਬਣਾਇਆ ਹੀ ਇਸਨੂੰ ਇਸ ਕਰਕੇ ਗਿਆ ਹੈਗਾ ਕਿ 1 ਗ੍ਰਾਮ ਇਹ ਡੇ ਕਰੋ, ਉਹਦਾ ਹੀ ਫਾਇਦਾ ਹੋਏਗਾ। ਕੋਸੇ ਪਾਣੀ ਨਾਲ ਤੁਸੀਂ ਲੈਣੀ ਹੈ ਸਵੇਰੇ ਮੋਰਨਿੰਗ, ਔਰ ਮੇਕ ਸ਼ੋਰ ਟਰਾਈ ਕਰੋ ਕਿ ਕਮ ਸੇ ਕਮ ਤੁਸੀਂ 1 ਕੱਪ ਪਾਣੀ ਦੇ ਨਾਲ ਜ਼ਰੂਰ ਪਾ ਲਓ। ਜੇ ਤੁਸੀਂ ਚਮਚਾ 2 ਚਮਚ ਸਵੇਰੇ ਸ਼ਾਮ ਖਾਣੀ, ਉਹ ਤਾਂ ਨੁਕਸਾਨ ਹੀ ਕਰੇਗੀ। ਇਸੇ ਕਰਕੇ ਕਣਕ ਦੇ ਦਾਣੇ ਜਿੰਨੀ ਮੋਰਨਿੰਗ ਐਮਟੀ ਸਟਮਕ ਜਦੋਂ ਵੀ ਤੁਸੀਂ ਖਾਣੀ ਹੈਗੀ ਆ, ਮੇਕ ਸ਼ੋਰ ਕਰੋ ਵੀ 1/2 ਗਲਾਸ ਤੁਸੀਂ ਪਾਣੀ ਦਾ ਜ਼ਰੂਰ ਪੀ ਲਓ। ਬਹੁਤ ਹੀ ਅੱਛਾ ਪ੍ਰੋਡਕਟ ਹੈਗਾ। ਅੱਛਾ, ਜਿਹੜੇ ਮੈਂ ਤੇਲਾਂ ਦੀ ਗੱਲ ਅੱਜ ਤੁਹਾਡੇ ਨਾਲ ਕਰਨੀ ਚਾਹੁੰਦਾ ਹਾਂ, ਕਿਉਂਕਿ ਗੁਲਾਬ ਜਲ ਅਤੇ ਖਾਸ ਤੌਰ 'ਤੇ ਕਲੌਂਜੀ ਅਤੇ ਨਿੰਮ ਦਾ, ਹਾਂਜੀ, ਇਹ ਤੇਲ ਨੇ ਜਿਹੜੇ, ਕਲੌਂਜੀ ਦੇ ਤੇਲ ਨੂੰ ਤੁਸੀਂ ਤੇ ਨਿੰਮ ਦੇ ਤੇਲ ਨੂੰ ਇਹਨੂੰ ਇੰਟਰਨਲੀ ਵੀ ਖਾ ਵੀ ਸਕਦੇ ਹੋ? ਹਾਂਜੀ ਬਿਲਕੁਲ, ਇਹਨੂੰ ਤੁਸੀਂ ਪਾਣੀ ਦੇ ਵਿੱਚ 2 ਡ੍ਰੌਪ ਸਵੇਰੇ ਪਾ ਕੇ ਤੁਸੀਂ ਪੀ ਵੀ ਸਕਦੇ ਹੈਗੇ, ਸ਼ਾਮ ਨੂੰ ਵੀ ਪੀ ਸਕਦੇ ਹੈਗੇ ਆ, ਔਰ ਜਾਂ ਤੁਸੀਂ ਆਪਣੀ ਬੋਡੀ ਨੂੰ ਵੀ ਲਾ ਸਕਦੇ ਹਾਂ। ਫੋੜੇ ਫਿੰਸੀਆਂ, ਰੈਸ਼ ਪ੍ਰੋਬਲਮ ਹੈ, ਸ਼ੂਗਰ ਪ੍ਰੋਬਲਮ ਹੈਗੀ ਹੈ, ਉਹਦੇ ਵਾਸਤੇ ਨੀਮ ਦਾ ਓਇਲ ਬਹੁਤ ਹੀ ਅੱਛਾ ਪ੍ਰੋਡਕਟ ਹੈਗਾ, ਇਹਨੂੰ ਪੀ ਵੀ ਸਕਦੇ ਹਾਂ, ਆਪਣੀ ਬੋਡੀ ਨੂੰ ਵੀ ਲਾ ਸਕਦੇ ਹਾਂ। ਕਲੌਂਜੀ ਓਇਲ ਵੀ ਹੈ, ਜਿਹਨੇ ਵਾਲ ਝੜਦੇ ਆ, ਸਿੱਕਰੀ ਪ੍ਰੋਬਲਮ ਹੈ, ਵਾਲ ਟੁੱਟਦੇ ਹੈਗੇ ਆ, ਉਹਨਾਂ ਵਾਸਤੇ ਤੁਸੀਂ ਸਿਰ ਨੂੰ ਵੀ ਲਾ ਸਕਦੇ ਹਾਂ, ਔਰ ਤੁਸੀਂ ਤੁਹਾਡੇ ਬਲੱਡ ਨੂੰ ਵੀ ਸਾਫ਼ ਕਰਦਾ ਹੈ ਕਲੌਂਜੀ ਓਇਲ, ਤੁਸੀਂ ਇਹਨੂੰ 2 ਬੂੰਦਾਂ ਪਾਣੀ ਦੇ ਵਿੱਚ ਪੀ ਵੀ ਸਕਦੇ ਹੈਗੇ। ਅੱਛਾ ਜੀ, ਨਾਲ ਜਿਹੜੇ ਪਾਊਡਰ ਨੇ ਅਸ਼ਵਗੰਧਾ, ਕਿਉਂਕਿ ਠੰਡ ਦੇ ਵਿੱਚ ਤਾਂ ਸਾਰੀਆਂ ਚੀਜ਼ਾਂ ਬੰਦੇ ਸੋਚਦੇ ਆ ਵੀ ਲੈ ਲਈਏ, ਪਰ ਮੈਨੂੰ ਨਹੀਂ ਲੱਗਦਾ ਵੀ ਅਸ਼ਵਗੰਧਾ, ਤ੍ਰਿਫਲਾ, ਸਤਾਵਰ ਜਾਂ ਜਿਹੜੀ ਹਲਦੀ ਆ ਤੁਹਾਡੀ ਕਸਤੂਰੀ ਵਾਲੀ, ਉਹਦੇ ਵਿੱਚ ਕੋਈ ਤੰਗੀ ਹੈ? ਨਹੀਂ ਬਿਲਕੁਲ, ਤੇ ਇਹ ਇਸੇ ਕਰਕੇ ਹਮੇਸ਼ਾ ਹੀ ਦੱਸਦੇ ਹਾਂ ਕੋਈ ਵੀ ਐਕਸਟ੍ਰੀਮ ਤੁਸੀਂ ਚੀਜ਼ ਕਰਦੇ, ਕਈ ਵਾਰੀ ਭੈਣ ਭਰਾ ਲੈ ਜਾਂਦੇ ਹੈਗੇ ਆ, ਜਾਂ ਅਸੀਂ ਕੋਈ ਕਰੀਮ ਦਿੰਦੇ ਹਾਂ ਜਾਂ ਕੋਈ ਫੇਸ ਵਾਸ਼ ਦਿੰਦੇ ਹੈਗੇ ਹਾਂ, ਉਹ ਕੋਸ਼ਿਸ਼ ਕਰਦੇ ਹਾਂ ਕਿ 2-3 ਵਾਰੀ ਫਟਾਫਟ ਲਾਉਣਾ, ਉਹਦਾ ਕੋਈ ਫਾਇਦਾ ਨਹੀਂ ਹੁੰਦਾ। ਤੁਸੀਂ ਇਹਨੂੰ ਲਿਮਿਟ ਦੇ ਵਿੱਚ ਲਾਓ, ਜਿੰਨੀਆਂ ਵੀ ਸਾਡੇ ਹਰਬਲ ਪ੍ਰੋਡਕਟਸ ਹੈਗੇ ਆ, 1/2 ਟੀਸਪੂਨ, ਮੇਕ ਸ਼ੋਰ ਕਿ 1/2 ਟੀਸਪੂਨ ਹਮੇਸ਼ਾ ਦੱਸਦੇ ਹਾਂ ਕਿ ਇਹਨੂੰ 1/2 ਟੀਸਪੂਨ ਹੀ ਲੈਣਾ ਹੈਗਾ, ਇਹਨੂੰ ਚਮਚੇ ਭਰ ਕੇ ਨਹੀਂ ਲੈਣਾ ਹੈਗਾ, 1/2 ਟੀਸਪੂਨ ਤੁਸੀਂ ਕਿਸੇ ਟਾਈਮ ਵੀ ਇਹਨੂੰ ਲੈ ਸਕਦੇ ਹਾਂ ਕੋਸੇ ਪਾਣੀ ਦਾ। ਤੇ ਸਕਿਨ ਦੇ ਪ੍ਰੋਡਕਟ ਜੀ, ਹੁਣ ਗਰਮੀ ਆ ਗਈ, ਇਹਦੇ ਬਾਰੇ ਸਮਝਾ ਦਿਓ ਵੀ ਕਿਹੜੀ ਕਿਹੜੀ ਚੀਜ਼ ਆ ਜਿਹੜੀ ਤੁਹਾਡੀ, ਆਪਣਾ ਲਾਉਂਦੇ ਹਾਂ ਆਪਾਂ ਕਰੀਮ ਕੋਈ ਵੀ, ਬਈ ਇੱਥੇ ਧੁੱਪ ਬੜੀ ਕਰੜੀ ਆ, ਰੰਗ ਕਾਲਾ ਕਰ ਦਿੰਦੀ ਆ, ਅਤੇ ਉਹਦੇ ਲਈ ਸਕਿਨ ਜਿਹੜੀ ਆਪਣੀ ਕੀ ਕਿਸ ਤਰ੍ਹਾਂ ਸਾਂਭ ਕੇ ਰੱਖਣੀ? ਹਾਂਜੀ ਬਿਲਕੁਲ, ਤੁਸੀਂ ਸਕਿਨ ਵਾਸਤੇ ਤੁਸੀਂ ਜਿਹੜਾ ਇੱਕ ਤਾਂ ਆਰਗਨ ਓਇਲ ਸਾਡਾ ਮਰਾਕੋ ਓਇਲ ਆ, ਬਹੁਤ ਅੱਛਾ ਪ੍ਰੋਡਕਟ ਹੈਗਾ, ਤੁਸੀਂ ਸਵੇਰੇ ਥੋੜ੍ਹਾ ਆਪਣੇ ਫੇਸ 'ਤੇ ਲਾਓ, ਦਾੜੀ ਮੁੱਛਾਂ ਵਾਲਾਂ ਵੀ ਲਾ ਸਕਦੇ ਹਾਂ, ਵਾਲ ਵੀ ਚਮਕਦੇ ਹੈਗੇ ਆ, ਔਰ ਵਾਲਾਂ ਨੂੰ ਸਟਰੋਂਗ ਵੀ ਕਰਦਾ ਹੈਗਾ, ਪਲੱਸ ਤੁਹਾਡੀ ਹੀਟ ਤੋਂ ਵੀ 10 ਆਵਰਸ ਪ੍ਰੋਟੈਕਟ ਕਰਦਾ ਹੈਗਾ, ਔਰ ਇਸ ਤੋਂ ਨਾਲ ਤੁਸੀਂ ਕਰੀਮ ਵੀ ਯੂਜ਼ ਕਰ ਸਕਦੇ ਹਾਂ, ਜਿਹੜਾ ਕਿ ਮਦਰ ਇੰਡੀਆ ਦੀ ਹਰਬੋ ਫੇਅਰਨੈਸ ਕਰੀਮ ਕਹਿੰਦੇ ਉਹਨੂੰ, ਉਹ ਤੁਸੀਂ ਲਿਆਓ ਸਵੇਰੇ ਲਾਓ, ਤੁਹਾਨੂੰ ਉਹ ਹੀਟ ਤੋਂ ਵੀ ਪ੍ਰੋਟੈਕਟ ਕਰਦੀ ਹੈ, ਸਾਂਵਲੇ ਰੰਗ ਤੋਂ ਰੰਗ ਵੀ ਗੋਰਾ ਕਰਦੀ ਹੈ। ਇਹ ਦੋਵੇਂ ਪ੍ਰੋਡਕਟ ਸਾਡੇ ਬਹੁਤ ਅੱਛੇ ਹੈਗੇ ਆ, ਤੁਸੀਂ ਜ਼ਰੂਰ ਟਰਾਈ ਕਰੋ। ਇਸ ਤੋਂ ਇਲਾਵਾ ਹੋਰ ਵੀ ਓਇਲ ਹੈਗੇ ਆ, ਫੇਸ ਵਾਸ਼ ਵੀ ਹੈਗੇ ਆ, ਲੇਕਿਨ ਇਹ 2 ਓਇਲ ਸਪੈਸ਼ਲੀ ਧੁੱਪ ਦੇ ਵਿੱਚ ਤੁਹਾਨੂੰ ਕਾਫੀ ਪ੍ਰੋਟੈਕਟ ਕਰਦੇ ਹੈਗੇ। ਅੱਛਾ ਜੀ, ਅਗਲੀ ਗੱਲ ਜਿਹੜੀ ਦੱਸੋ ਬਈ ਸਾਬਣ, ਹਾਂਜੀ, ਗਰਮੀ ਦੇ ਵਿੱਚ ਉਹ ਸਾਬਣ ਸੁਗੰਧੀ ਵਾਲੇ ਨੇ, ਤੇ ਉਹ ਕਿੰਨੇ ਕਿਸਮ ਦੇ ਨੇ, ਉਹ ਚੋਂ ਕਿਹੜਾ ਜਿਹੜਾ ਤੁਹਾਡਾ ਪਸੰਦੀਦਾ ਸਭ ਤੋਂ? ਦੇਖੋ ਉਹਦੇ ਵਿੱਚ ਸਾਰੇ ਡਿਫਰੈਂਟ ਫਰੈਗਨੈਂਸ ਹੈਗੀ ਆ, ਸਾਡੇ ਕੋਲ 40 ਡਿਫਰੈਂਟ ਫਰੈਗਨੈਂਸ ਦੇ ਹੈਗੇ ਆ, ਚੰਦਨ, ਰੋਜ਼, ਜੈਸਮਿਨ, ਲੈਵੈਂਡਰ, ਇਹ ਸਾਰੇ ਡਿਫਰੈਂਟ ਪ੍ਰੋਡਕਟਸ ਹੈਗੇ ਆ। ਚਿਹਰੇ ਨੂੰ ਗਲੋ ਕਰਨਾ, ਉਹਦੇ ਵਾਸਤੇ ਤੁਸੀਂ ਮੁਲਤਾਨੀ ਮਿੱਟੀ ਦਾ ਸੋਪ ਹੀ ਲਿਜਾ ਸਕਦੇ ਹਾਂ, ਚਾਰਕੋਲ ਸੋਪ ਜਿਹੜਾ ਕਿ ਤੁਹਾਡੀ ਬਲੈਕ ਮਾਰਕਸ ਕਲੀਨ ਕਰਦਾ ਹੈਗਾ, ਨੀਮ ਸੋਪ ਫੋੜੇ ਫਿੰਸੀਆਂ, ਰੈਸ਼ ਵਾਸਤੇ ਸ਼ਿਕਾਕਾਈ, ਆਮਲਾ, ਬਹੁਤ ਡਿਫਰੈਂਟ ਤਰ੍ਹਾਂ ਦੇ ਸੋਪ ਹੈਗੇ ਆ, ਔਰ ਜਿਹਨਾਂ ਦੇ ਕੀ ਭੈਣ ਭਰਾਵਾਂ ਦੇ ਬੋਡੀ ਦੇ ਵਿੱਚ ਥੋੜ੍ਹੀ ਸਮੈਲ, ਉਹਦੇ ਵਾਸਤੇ ਤੁਸੀਂ ਜੈਸਮਿਨ ਓਇਲ ਟਰਾਈ ਕਰੋ। ਤੁਸੀਂ ਸਾਬਣ ਜਦੋਂ ਸਵੇਰੇ ਅਸੀਂ ਸ਼ਾਵਰ ਕਰਦੇ ਹੈਗੇ ਹਾਂ, ਉਹਦੇ ਵਿੱਚ 2 ਡ੍ਰੌਪ ਸਾਬਣ ਦੇ ਪਾ ਲਓ, ਤੁਹਾਡੀ ਬੋਡੀ ਵਿੱਚ ਕਈਆਂ ਸਮੈਲ ਨਹੀਂ ਆਉਂਦੀ, ਉਹ ਤੁਹਾਡੀ ਬੋਡੀ ਦੇ ਵਿੱਚ ਬਹੁਤ ਹੀ ਅੱਛੀ ਜੈਸਮਿਨ ਦੀ ਸਮੈਲ ਆਏਗੀ, ਉਹ ਓਇਲ ਵੀ ਤੁਸੀਂ ਯੂਜ਼ ਕਰ ਸਕਦੇ ਹੈਗੇ। ਅੱਛਾ ਜੀ, ਸੁਗੰਧੀ ਦੇ ਨਾਲ ਹੀ ਹੁਣ ਸੁਗੰਧੀ ਘਰਾਂ ਵਾਲੀ 'ਤੇ ਆ ਜਾਈਏ ਫਿਰ ਨਾਲ ਹੀ।
हाँ जी बिल्कुल, ओहदे वास्ते तुसीं हुण गार्डन पार्टियां होणियां बाहर, तुसीं चाहुंदे आ कि बाहर गार्डन पार्टी करनी हैगी आ, मदर इंडिया दी अगरबत्ती लाओ जी कि 2.5 घंटे चलदी हैगी आ, बहुत अच्छी स्मैल आएगी, और तुसीं बारबेक्यू करो जो भी करना बाहर बैठो, लेकिन अगरबत्ती लाओ बाहर, पिछे बैठ के रोज़ दी, चंदन, जैसमिन, लैवेंडर, जिहड़ी कि तुहानूं पसंद है फ्रैगनेंस, तुहानूं भी अच्छा लगेगा, नेबले भी अच्छा हैगा, और जिहड़े गैस तुहाडे आणगे उहनां भी अच्छी सुगंध आऊंगी, और प्लस तुहाडे अतर सारे तरहां दे हैगे आ, उह भी हुण तुसीं यूज़ कर सकदे आ, तुसीं किसे पार्टी जाणा हैगा बस थोड़ा जिहा अतर ला के जाओ, बहुत ही अच्छी स्मैल आती है। ते अतर फिर केड़े केड़े है जी? हुण आ गए जी सारे जैसमिन, रोज, लैवेंडर, चंदन, ये सारे तुहानू मिल जाते हैं, ये सारे प्रोडक्ट तुहानू मिल सकते। इस तों इलावा हुण असीं एक होर जिहड़े नैक्सट वीक असीं अनाउंस करांगे, असीं 10-15 आइटम होर इंट्रोड्यूस कर रहे हैं, वह भी तुहानू नैक्सट वीक असीं दसांगे, जिहड़ा तुहानू दस्सिया सी चमन प्रकाश, ये वो सारियां आइटमां नैक्सट वीक असीं अनाउंस करांगे। अच्छा जी, ते अगली गल जिहड़ी ओह इह करनी है बई ਜਿਹੜੇ ਵਾਲਾਂ ਦੇ ਲਈ, ਵਾਲਾਂ ਦੀ ਕਿਹੜੀ ਕਿਹੜੀ ਚੀਜ਼ ਆ ਜਿਹੜੀ ਉਹ ਤੁਹਾਡੇ ਲਈ ਪਰਫੈਕਟ ਆ, ਅਤੇ ਕਿਹੜੀ ਕਿਹੜੀ ਚੀਜ਼ ਦਾ ਤੁਸੀਂ ਜਿਹੜੇ ਵਾਲ ਝੜਦੇ, ਸਿੱਕਰੀ, ਬੜਾ ਕੁਛ ਇਹਦੇ 'ਚ ਦੱਸਦੇ ਆ ਜੀ, ਅਤੇ ਫਿਰ ਆਪਣੇ ਕੋਲ ਕਿਹੜਾ ਸਮਾਨ ਆ ਉਹਦੇ ਲਈ? ਵਾਲਾਂ ਵਾਸਤੇ ਸਾਬਣ ਵੀ ਹੈਗਾ, ਵਾਲਾਂ ਵਾਸਤੇ ਅਗਰ ਤੁਹਾਡੇ ਵਾਲਾਂ ਵਿੱਚ ਸਿੱਕਰੀ ਪ੍ਰੋਬਲਮ ਹੈਗੀ, ਵਾਲ ਝੜਦੇ ਆ, ਟੁੱਟਦੇ ਆ, ਤੁਸੀਂ ਤੁਹਾਡੇ ਸਿਰੇ, ਤੁਸੀਂ ਜਦੋਂ ਨਹਾ ਕੇ ਬਾਅਦ ਬਾਥਰੂਮ ਦੇ ਵਿੱਚ ਕੰਘਾ ਕਰਦੇ ਹੈਗੇ ਆ, ਕੰਘਾ ਭਰ ਜਾਂਦਾ, ਬਾਥਰੂਮ 'ਚ ਵਾਲ ਡਿੱਗ ਪੈਂਦੇ ਹੈਗੇ ਆ, ਤੁਸੀਂ ਸਾਡਾ ਮਦਰ ਇੰਡੀਆ ਦਾ ਜਿੰਜਰ ਸ਼ੈਂਪੂ ਜ਼ਰੂਰ ਟਰਾਈ ਕਰੋ, ਔਰ ਜਦੋਂ ਤੁਸੀਂ ਇਹਨੂੰ ਇੱਕ ਮਹੀਨਾ ਯੂਜ਼ ਕਰਨਾ, ਮੇਕ ਸ਼ੋਰ ਬਾਕੀ ਫਿਰ ਪ੍ਰੋਡਕਟ ਤੁਸੀਂ ਨਾ ਯੂਜ਼ ਕਰਿਓ, ਇਹਨੂੰ ਇੱਕ ਮਹੀਨਾ ਯੂਜ਼ ਕਰਕੇ ਫਿਰ ਤੁਸੀਂ ਦੇਖੋ ਵੀ ਤੁਹਾਨੂੰ ਕਿੰਨਾ ਅੱਛਾ ਰਿਸਪੋਂਸ ਮਿਲਦਾ ਹੈਗਾ। ਜਿਹਨਾਂ ਵੀ ਭੈਣ ਭਰਾ ਲੈ ਕੇ ਗਏ ਹੈਗੇ ਆ, ਉਹ ਬਹੁਤ ਖੁਸ਼ ਆ ਗਿਆ, ਮਦਰ ਇੰਡੀਆ ਦਾ ਜਿੰਜਰ ਸ਼ੈਂਪੂ ਅੱਜ ਹੀ ਤੁਸੀਂ ਆਪਣੇ ਨੇੜੇ ਸਟੋਰ ਤੋਂ ਲੈ ਕੇ ਜਾਓ, ਚਾਹੇ ਵੈਨਕੂਵਰ ਸਟੋਰ 'ਤੇ ਆ ਜਾਓ, ਚਾਹੇ ਸਰੀਵਾਲ ਸਟੋਰ 'ਤੇ ਆ ਜਾਓ, ਜਿਹੜਾ ਕਿ 7475135 ਸਟ੍ਰੀਟ, ਯੂਨ ਨੰਬਰ 125, ਉੱਥੋਂ ਵੀ ਲੈ ਸਕਦੇ ਹੈਗੇ ਆ, ਜਾਂ ਮਦਰ ਇੰਡੀਆ ਮੇਨ ਸਟ੍ਰੀਟ ਤੋਂ ਵੀ ਲੈ ਸਕਦੇ। ਹੁਣ ਆ ਜਾਈਏ ਜੀ ਫਿਰ ਹੇਅਰ ਡਾਈ ਸ਼ੈਂਪੂ 'ਤੇ। ਹਾਂਜੀ, ਹੇਅਰ ਡਾਈ ਸ਼ੈਂਪੂ ਦੇ 9 ਜਿਹੜੇ ਸ਼ੇਡ ਨੇ ਉਹਨਾਂ ਦੇ ਬਾਰੇ ਸਮਝਾਓ ਜੀ। ਹਾਂਜੀ ਬਿਲਕੁਲ, ਇੱਕ ਤਾਂ ਡਾਰਕ ਬਰਾਊਨ ਦੇ ਵਿੱਚ ਪਹਿਲਾਂ ਹਮੇਸ਼ਾ ਹੀ ਕਨਫਿਊਜ਼ ਹੁੰਦੇ ਸੀ ਲੋਕੀ ਵੀ ਡਾਰਕ ਬਰਾਊਨ ਅਤੇ ਇੱਕ ਕਾਲਾ, ਦੋ ਹੀ ਰੰਗ ਹੁੰਦੇ ਸੀ, ਹੋਰ ਬਹੁਤੇ ਰੰਗ ਨਹੀਂ ਹੁੰਦੇ ਸੀਗੇ। ਹੁਣ ਡਾਰਕ ਬਰਾਊਨ ਦੇ ਵਿੱਚ ਵੀ 3 ਡਿਫਰੈਂਟ ਕਲਰਸ ਹੈਗੇ ਆ, ਡਾਰਕ ਬਰਾਊਨ ਲਾਈਟ, ਮੀਡੀਅਮ, ਡਾਰਕ ਬਰਾਊਨ ਬਲੈਕ, ਔਰ ਉਸ ਤੋਂ ਬਾਅਦ ਨੈਚੁਰਲ ਬਲੈਕ ਹੈਗਾ, ਔਰ ਨੈਚੁਰਲ ਬਲੈਕ ਦੇ ਵਿੱਚ ਤੁਹਾਨੂੰ ਇੱਕ ਪਾਣੀ ਵਾਲੀ ਬੋਟਲ ਵੀ ਮਿਲ ਜਾਂਦੀ ਹੈਗੀ, ਜਿਹੜੇ ਕਿ ਬਹੁਤ ਹੀ ਉਹ ਪਾਣੀ ਦੇ ਬੋਟਲ ਦੇ ਵਿੱਚ ਹੀ ਅਸੀਂ ਕਲੀਅਰ ਵਾਟਰ ਦੇ ਵਿੱਚ ਰੰਗ ਪਾਇਆ ਹੈਗਾ, ਤੁਸੀਂ ਫੇਸ 'ਤੇ ਲਾਉਂਦੇ ਹੈ, ਦਾੜੀ ਮੁੱਛਾਂ ਵਾਲਾਂ ਲਾਉਂਦੇ ਹੈਗੇ ਆ, ਉਹ ਸਾਰਾ ਹੀ ਪਾਣੀ ਹੁੰਦਾ, ਜਦ ਧੋਨੇ ਉਹ ਵੀ ਪਾਣੀ ਹੈਗਾ, ਤੁਹਾਡੇ ਉਹ ਡਰ ਹੈ ਤੁਹਾਡਾ ਵੀ ਮੇਰੀ ਸਕਿਨ ਨੂੰ ਲੱਗ ਜਾਏਗਾ, ਟੱਬ 'ਚ ਮਾਰਕਸ ਆਉਣਗੇ, ਉਹ ਬਿਲਕੁਲ ਨਹੀਂ ਹੈਗੀ, ਬਹੁਤ ਹੀ ਅੱਛਾ ਪ੍ਰੋਡਕਟ ਹੈਗਾ, ਤੁਸੀਂ ਟਰੈਵਲ ਕਰਨਾ ਹੈਗਾ ਤਾਂ ਵੀ ਤੁਸੀਂ ਨਾਲ ਲਿਜਾ ਸਕਦੇ ਹੈਗੇ ਆ, ਔਰ ਸਪੈਸ਼ਲੀ ਗੋਲਡਨ, ਮਹੋਗਨੀ, ਬਰਗੰਡੀ, ਚੈਸਟਨਟ ਕਲਰ ਅੱਜ ਕੱਲ੍ਹ ਭੈਣਾਂ ਬਹੁਤ ਹੀ ਲਾਈਕ ਕਰਦੀਆਂ ਹੈਗੀਆਂ, ਤੁਸੀਂ ਵੀ ਟਰਾਈ ਕਰੋ, ਜਿਹਨਾਂ ਭੈਣਾਂ ਨੇ ਯੂਜ਼ ਕੀਤਾ ਉਹਨਾਂ ਨੂੰ ਪੁੱਛੋ, ਜਾਂ ਤੁਸੀਂ ਨਹੀਂ ਟਰਾਈ ਕੀਤਾ ਜ਼ਰੂਰ ਲੈ ਕੇ ਜਾਓ, ਇਹਦੇ ਵਿੱਚ 3-in-1 ਆ, ਜਾਂ ਤੁਸੀਂ ਲਾਈਟ ਕਲਰ ਆਉਂਦਾ ਹੈਗਾ ਵਾਲਾਂ ਦੇ ਵਿੱਚ, ਜੋ ਤੁਸੀਂ ਧੁੱਪ ਜਾਂ ਲਾਈਟ ਵੱਜਾਂ ਨੇ ਤੁਹਾਡੇ ਵਾਲਾਂ ਦੇ ਵਿੱਚ, ਗੋਲਡਨ ਅਤੇ ਮਹਾਗਨੀ ਦੀ ਸ਼ੇਡ ਪੈਂਦੀ ਆ, ਇੱਕ ਵਾਰੀ ਯੂਜ਼ ਕੀਤਾ ਅਪਰੋਕਸੀਮੇਟਲੀ 3-4 ਲੀਕਾਂ ਨਿਕਲ ਜਾਂਦੀਆਂ, ਉਸ ਤੋਂ ਬਾਅਦ ਤੁਹਾਡੀ ਗਰੋਥ ਆ ਜਾਂਦੀ ਆ, 1-2 ਸਪੂਨ ਜਦੋਂ ਵੀ ਤੁਹਾਨੂੰ ਲੋੜ ਹੈਗੀ ਆ, ਜਿੱਥੇ ਲੋੜ ਆ ਤੁਸੀਂ ਉੱਥੇ ਲਾ ਸਕਦੇ ਆ, ਇੱਕ ਬੋਟਲ ਤੁਹਾਡੇ ਅਪਰੋਕਸੀਮੇਟਲੀ 5-6 ਮੰਥ ਨਿਕਲ ਜਾਂਦੀ ਹੈਗੀ ਆ। ਤੇ ਇਹ ਵੀ ਦੱਸ ਦਿਓ ਕਿ ਅਪ੍ਰੈਲ ਮਹੀਨੇ ਵਿਸਾਖੀ ਵਾਲੀ ਜਿਹੜੀ ਡੀਲ ਸੀ ਉਹ ਆਹ ਮਹੀਨੇ ਵੀ ਕਿਸ ਤਰ੍ਹਾਂ ਜੀ ਉਹ ਜਿਹੜੀ ਆਪਾਂ ਲੈ ਸਕਦੇ? ਹਾਂਜੀ ਬਿਲਕੁਲ, ਤੁਸੀਂ ਐਕਸਟੈਂਡ ਕਰਵਾਈ ਸੀਗੀ, ਅੱਜ ਦੀ ਤਾਂ ਡੀਲ 30 April ਤੱਕ ਖਤਮ ਹੋ ਜਾਣੀ ਸੀ, ਅਸੀਂ 1 ਮਹੀਨਾ ਹੋਰ ਵਧਾ ਦਿਓ, ਅਸੀਂ ਵਧਾਤੀ ਸੀਗੀ, ਸੋ ਇਸ ਕਰਕੇ ਜਿੰਨੇ ਵੀ ਲੌਂਗ ਵੀਕਐਂਡ ਤੇ ਭੈਣ ਭਰਾ, ਚਾਹੇ ਵੈਨਕੂਵਰ ਸਟੋਰ ਤੇ ਜਾਓ, ਚਾਹੇ ਸਰੀਵਾਲ ਸਟੋਰ ਤੇ ਜਾਓ, ਤੁਹਾਨੂੰ $250 ਦਾ ਕੋਈ ਵੀ ਮਿਕਸ ਸਮਾਨ ਲੈ ਲਓ, ਚਾਹੇ ਇੱਕ ਆਈਟਮ ਲੈ ਲਓ, ਤੁਹਾਨੂੰ ਇੱਕ ਮਦਰ ਇੰਡੀਆ ਦੀ ਹਰਬਲ ਹੇਅਰ ਡਾਈ ਸ਼ੈਂਪੂ ਦੀ ਬੋਟਲ ਬਿਲਕੁਲ ਫ੍ਰੀ ਦੇਵਾਂਗੇ, ਜਿਹਦੀ ਕਿ ਵੈਲਿਊ $60 ਹੈਗੀ ਆ, ਇਹ ਤੁਸੀਂ ਹਜੇ ਵੀ ਲਿਜਾ ਸਕਦੇ ਹੈਗੇ ਆ, ਇਹ ਐਂਡ ਆਫ ਮੇ ਇਹ ਸੇਲ ਅਸੀਂ ਖਤਮ ਕਰਾਂਗੇ, ਔਰ ਤੁਸੀਂ ਇਹਦਾ ਐਡਵਾਂਟੇਜ ਲਓ, ਜ਼ਰੂਰ ਜਾਓ, ਚਾਹੇ ਵੈਨਕੂਵਰ ਸਟੋਰ, ਚਾਹੇ ਸਰੀ ਵਾਲੇ ਸਟੋਰ ਦੇ ਉੱਤੇ, ਔਰ ਜਿੰਨੇ ਵੀ ਭੈਣ ਭਰਾ ਆ ਰਹੇ ਹੈਗੇ ਆ, ਬਾਕੀ ਕਾਫੀ ਫੋਨ ਕਰਦੇ ਹੈਗੇ ਆ ਵੀ ਸਾਡਾ ਸਰੀ ਵਾਲਾ ਸਟੋਰ ਕਿੱਥੇ ਆ, ਉਹਨੂੰ ਦੱਸ ਦਈਏ, ਬਿਲਕੁਲ ਕਾਸਕੋ ਦੀ ਬੈਕ ਸਾਈਡ 'ਤੇ, ਬੰਬੇ ਬੈਂਕਟ ਹਾਲ ਦੇ ਫਰੰਟ ਡੋਰ 'ਤੇ ਨਹੀਂ ਜਾਣਾ, ਬੈਕ ਡੋਰ ਦੇ ਉੱਤੇ 125 units ਹੈਗਾ, 10-6 ਖੋਲਦੇ ਹੈਗੇ ਆ, ਕੋਈ ਉਹਨਾਂ ਦਾ ਡੇ ਆਫ ਨਹੀਂ ਹੈ, ਐਵਰੀ ਡੇ ਖੋਲਦੇ, ਸਿਰਫ ਮੰਡੇ ਟੂ ਸੰਡੇ ਵੈਨਕੂਵਰ ਸਟੋਰ ਸਿਰਫ ਟਿਊਜ਼ਡੇ ਨੂੰ ਬੰਦ ਹੁੰਦਾ ਹੈਗਾ, ਜ਼ਰੂਰ ਪਹੁੰਚੋ, ਚਾਹੇ ਵੈਨਕੂਵਰ ਸਟੋਰ, ਚਾਹੇ ਸਟੋਰ 'ਤੇ, ਅਗਰ ਤੁਸੀਂ ਕੈਨੇਡਾ ਜਾਂ ਅਮੈਰੀਕਾ ਵਿੱਚ ਫ੍ਰੀ ਡਿਲੀਵਰੀ ਕਰਵਾਉਣਾ ਚਾਹੁੰਦੇ ਹੈਗੇ ਹਾਂ, ਉਹਦੇ ਵਾਸਤੇ ਵੀ ਅਸੀਂ ਤੁਹਾਨੂੰ ਕੈਨੇਡਾ ਅਤੇ ਅਮੈਰੀਕਾ 'ਚ ਫ੍ਰੀ ਡਿਲੀਵਰੀ ਕਰਦੇ ਹੈਗੇ ਹਾਂ, ਪਲੱਸ ਹੁਣ ਅਸੀਂ ਯੂਰਪ ਅਤੇ ਇੰਡੀਆ ਦੇ ਭੇਜਦੇ ਹਾਂ, ਡਿਲੀਵਰੀ ਕਰਦੇ ਹਾਂ, ਅਗਰ ਤੁਹਾਡਾ ਕੋਈ ਭੈਣ ਭਰਾ ਤੁਸੀਂ ਸੋਚਦੇ ਕਿ ਉਹਨੂੰ ਭੇਜਣਾ ਹੈਗਾ ਗਿਫਟ, ਕਾਲ ਕਰੋ, ਅਸੀਂ ਹੁਣ ਉੱਥੇ ਮਿਨੀਮਮ ਚਾਰਜਸ ਕਰਦੇ ਹਾਂ ਡਿਲੀਵਰੀ ਦੇ, ਉੱਥੇ ਤੁਹਾਨੂੰ ਇੰਡੀਆ ਦੇ ਕਿਸੇ ਪਿੰਡ ਕਿਸੇ ਸ਼ਹਿਰ ਤੱਕ ਵੀ ਪਹੁੰਚਾ ਦੇਵਾਂਗੇ। ਅਤੇ ਆਪਣਾ ਸੁਣਾ ਦਿਓ ਫਿਰ ਰੱਬ ਲੱਗਦੀ ਗੱਲ। ਹਾਂਜੀ, ਲਾਸਟ ਵਿੱਚ ਅੱਜ ਦਾ ਵਿਚਾਰ ਜੀ, ਅੱਜ ਦਾ ਵਿਚਾਰ ਹੈਗਾ ਜੀ 4 ਜ਼ਰੂਰੀ ਬਾਤੇਂ।
पहली गल तो हैगी है कि लंबी आयु के लिए खुराक आधी करें। अच्छा, लंबी आयु के लिए खुराक आधी करें। दूसरा है जी पानी दो गुना पिए, और तीसरा है कसरत तीन गुना करें, चौथा है जी हंसना चार गुना करें, और लास्ट बिच प्रभु दा ध्यान 100 गुना करें। वाह, सिद्धियां कर दी गल्ला जमा। हाँ जी बिल्कुल, बस ये चार गल्ला ध्यान रखो, हसो चार गुना, तीन गुना करो कसरत, ते दो गुना पानी पियो, ते खुराक नू अद्धी कर दो, कोई लोड़ नहीं बहुता पेट भरन दी, हाफ तुसी अद्धी करोगे तुसी यू लिव लॉन्गर, तुसी होर स्मार्ट, और तुसी बीमारियों तो बच जाओगे। शुक्ला जी धन्यवाद, बहुत बहुत थैंक यू, सत श्री अकाल जी। सरी दे स्कूलां दा एक गल तो माड़ा हाल इस नूं कहना, दूजा उहदे लई वोकल होना स्कूल दे विचों। गैरी थिंद उन्हां ने 2014 दे विच सेवा निभाई, उदों पहलां ते हुण भी वह पिंगलवाड़े दे कणथक सेवक ने, जिस गल करके माण भी हुंदा है, मन रश्क च भी आउंदा वी यार जिद्दण वड्डियां समागमां च लोक परिवारां दे नाल नगर कीर्तन दे विच परिवारां दे नाल जांदे ने, वह हत्थ दे विच गल्ले फड़ के जगह जगह जाके ते वह परिवारां नूं उत्थे सांभदे ने, बहुत वड्डी एक सेवा है। तो सेवा दे लई मैं अक्सर कहना हुंदा बहुत वड्डी किस्मत चाहीदी है, उस तरह नहीं सेवा हुंदी। मिलियनज़ ऑफ डॉलर लोग लैके घर बैठे आ, पर जे परमात्मा की कृपा ना हो $2 भी नहीं दे सकते। सो अज स्कूल सिस्टम जिहड़ा है उहदे लई उह बहुत कम कर रहे ने, मीडिया च जा रहे ने, मेहनत कर रहे ने, असी अपना योगदान पा रहे हैं। अज उहनां तों पुछणा, उहनां दे 9 साल का सफ़र 2014 चुने गए सी, उह 9 सालों के इस सफ़र के सरी के स्कूलों का जिहड़ा हाल इस जगह पर होया कि साडे जवाक खोखियां च बैठे ने टीन दियां च, ते आ गर्मी दे विच उत्थे एयर कंडीशन दा सिस्टम नहीं, उन्हां दा तजर्बा ते इहनू फिक्स किवें कीता जा सकदा, किहड़ियां सरकारां इहदे लई जिम्मेवार ने, अज खुल के गल होगी। ते सब स्वागत बाई जी, सत श्री अकाल। गिल साहब सत श्री अकाल बाई जी, ते तुहाडे सारे ही लिसनर्स नू प्यार भरी सत श्री अकाल जी। अच्छा जी, 2014 तो तुसीं ट्रस्टी चले आउंदे हो। हाँ जी, 9 वरे हो गए, ये होया कद शुरू जी, जद पोर्टेबल सरी च किहड़े सन च शुरू होए? देखो जी, पोर्टेबल्स की समस्या हैगी है, मैं ट्रस्टी लोरे मैकनैली नाल गल करदा सीगा, जिन्हां नूं ट्रस्टी की सेवावां निभांदे नूं कोई तकरीबन 36 साल हो गए, वन ऑफ द लोंगेस्ट सर्विंग ट्रस्टी इन द प्रोवेंस हैगे उह इस टाइम। अच्छा। जिहड़े वाइट रॉक तो साडे नुमाइंदे चुण के आंदे आ, सो 7 ट्रस्टी हैगे, असी 6 सरी विचों आंदे, 1 वाइट रॉक चों आंदा। अच्छा। लोरे मैकनैली कहिंदे जदों मैं फस्ट टाइम इलैक्ट होई सीगी उदों पहलां दी पोर्टेबल्स की समस्या चली आउंदी आ। सो हैगे सी। हाँ जी हाँ जी। सो आप जो गल करिए यह आते पिछले 5 दहाकों तो वध भी जोड़े पोर्टेबल जोड़े सरी के समस्या हैगी, क्योंकि जिस हिसाब न सिटी की ग्रोथ होंगी रही है जी, उस हिसाब न आप जो लोड़ी रिसोर्सिगे वह कभी नहीं मिले। जब पिछलिया सरकार अज तो 50 साल पिछले भी चले जाइए, कोई भी सरकार सी, हुण मैनूं पता नहीं उदों किहड़ी सरकार सी, ना तो उन्होंने दिते, ना इदों पहली जिहड़ी लिबरल सरकार सी जिहड़ी हुण भी सी यूनाइटेड बन गई, ना उन्होंने लोड़िंदे रिसोर्स दिते। मौजूदा सरकार जिहड़ी NDP दी, इन्हां ने बहुत ज़्यादा सानूं सीटां दित्तियां, कोई इहदे च किंतु परंतु नहीं हैगा, पर जो इन्हां दे वादे सीगे 2017 विच भी असीं अगले 4 सालों विच सरी दे विचों पोर्टेबल खत्म कर देंगे, उहदे ते अपने वादिआं ते खरे पूरे नहीं उतरे जी। अच्छा, इस बाकी क्योंकि तुसी इस काम दे विच सूबे दे बाकी स्कूल डिस्ट्रिक्ट्स दे विच भी यही काम है कि सरी च ही? नहीं, काफ़ी ज़्यादा स्कूल डिस्ट्रिक्ट जिथे पॉपुलेशन ग्रोथ हो रही है जी, उन्हां दे विच सारिआं विच इह समस्या हैगी है, चाहे आप लैंगली की गल कर लीए, चाहे रिचमंड की गल कर लीए, बर्नबी की गल करिए, जिथे भी पॉपुलेशन जिहड़ा हुण नैक्सट फेज साडा ग्रो हो रहा हैगा, उत्थे इह समस्या हैगी है जी, पोर्टेबल्स की भी ते ओवरक्राउडिड स्कूलों की। सरी दा कोई नेबरहुड यह जी भी है भी जे किसी स्कूल कोई वधिया होण, न्यूटन च माड़े होण, ते फ्रेजर ते जां सौसरी चंगे होण, यह जी तां नहीं गल कोई? देखो मैनूं यह सवाल कई वारी मापे भी पुछदे आ, मेरा जवाब यही हुंदा जी, थोड़ा बच्चा ठीक होना चाहीदा, स्कूल कोई भी माड़ा चंगा नहीं हुंदा, जे थोड़े बच्चे चंगे आ पढ़न वाले आ ते फिर उह स्कूल कोई भी माड़ा चंगा नहीं हैगा जी, सारे बराबर हुंदे। अच्छा, इस तो अगली जिहड़ी गल करनी चाहुंदा मैं, इहनूं आपां हुण जे अनफोल्ड करिए, भी क्राइसिस स्टार्ट कद होए सरी च, उहदा कारण की है?
ਦੇਖੋ ਸਰੀ ਦਾ ਜਿਹੜਾ ਸਾਰਿਆਂ ਨੂੰ ਵੱਡਾ ਕਾਰਨ ਹੈ ਬਾਈ ਜੀ, ਉਹ ਤਾਂ ਸਰੀ ਦੀ ਗਰੋਥ ਹੈ। ਜਿਸ ਤਰ੍ਹਾਂ ਹੁਣ ਸਾਡੀ ਲਾਸਟ ਈਅਰ ਦੀ ਜੇ ਮੈਂ ਨੰਬਰ ਦੀ ਗੱਲ ਕਰਾਂ, ਸਾਡੀ ਪ੍ਰੈਡਿਕਸ਼ਨ ਸੀ ਵੀ 1500 ਨਵਾਂ ਸਟੂਡੈਂਟ ਆਊਗਾ ਸਰੀ ਦੇ ਵਿੱਚ। ਅੱਛਾ ਜੀ। ਉਹ ਅਸੀਂ ਪ੍ਰੈਡਿਕਟ ਕਰਦੇ ਬੇਸਡ ਔਨ ਵੀ ਕਿੰਨੀ ਇਮੀਗ੍ਰੇਸ਼ਨ ਹੋਈ ਆ ਜਾਂ ਕਿੰਨੇ ਇੱਥੇ ਨਵੇਂ ਘਰ ਕੰਸਟਰਕਟ ਹੋਏ ਆ। ਜਿੱਥੇ ਸਾਡੇ ਨੰਬਰ ਜਿਹੜੇ ਉਹ ਫੇਲ ਹੋ ਜਾਂਦੇ ਆ, ਉਹ ਉਦੋਂ ਹੁੰਦੇ ਆ ਜਦੋਂ ਗੌਰਮੈਂਟ ਇੱਕਦਮ ਆਪਣੀ ਕੋਈ ਨੀਤੀ ਇਮੀਗ੍ਰੇਸ਼ਨ ਦੀ ਚੇਂਜ ਕਰਦੇ, ਜਾਂ ਜਦੋਂ ਦੂਜੇ ਸੂਬਿਆਂ ਦੇ ਵਿੱਚੋਂ ਲੋਕ ਬਹੁਤ ਜ਼ਿਆਦਾ ਗਿਣਤੀ 'ਚ ਇੱਕਦਮ ਇਸ ਸ਼ਹਿਰ ਦੇ ਵਿੱਚ ਮੂਵ ਹੋ ਜਾਣ, ਉੱਥੇ ਫਿਰ ਸਾਡੀ ਜਾ ਕੇ ਪ੍ਰੈਡਿਕਸ਼ਨਸ ਗਲਤ ਹੁੰਦੀਆਂ ਹੈਗੀਆਂ, ਕਿਉਂਕਿ ਉਹ ਤਾਂ ਸਿਰਫ ਪ੍ਰੈਡਿਕਸ਼ਨਸ ਹੁੰਦੀਆਂ ਪ੍ਰਾਇਰ ਟੂ ਸਟਾਰਟਿੰਗ ਦੀ ਸੈਪਟੰਬਰ ਸੈਸ਼ਨ। ਸਾਡੀ 2013-14 ਦੀ ਸੋਰੀ ਜੇ ਆਪਾਂ 21-22 ਦੀ ਗੱਲ ਕਰੀਏ ਪੈਂਡੈਮਿਕ ਦੇ ਜਿਹੜੇ ਦਰਮਿਆਨ ਦੀ, ਤਾਂ ਉਹਦੇ ਵਿੱਚ ਜਿਹੜੇ ਸਾਡੇ ਨੰਬਰਸ ਕਾਫੀ ਲੋਅ ਚਲੇ ਗਏ ਸੀਗੇ। ਜਿਹੜੀ ਸਾਡੀ ਐਵਰੇਜ 1000 ਸਟੂਡੈਂਟ ਨਵਾਂ ਹਰ ਸਾਲ ਆਉਂਦਾ ਸੀ ਸਰੀ ਸਕੂਲ ਡਿਸਟ੍ਰਿਕਟ ਦੇ ਵਿੱਚ, ਤਾਂ ਪੈਂਡੈਮਿਕ ਦੇ ਈਅਰਸ ਦੇ ਵਿੱਚ ਉਹ ਘੱਟ ਗਿਆ ਕਿਉਂਕਿ ਇਮੀਗ੍ਰੇਸ਼ਨ ਉਹਦੇ 'ਤੇ ਸਿੱਧਾ ਅਸਰ ਪਿਆ। ਪਿਛਲੇ ਸਾਲ ਸਾਡੇ ਕੋਲ 2250 ਨਵੇਂ ਸਟੂਡੈਂਟ ਆਏ ਜੀ, ਸਾਡੀ ਪ੍ਰੈਡਿਕਸ਼ਨ ਤੋਂ 750 ਸਟੂਡੈਂਟ ਵੱਧ। ਜਦੋਂ ਇੱਦਾਂ ਕਦੀ ਵੀ ਹੁੰਦਾ, ਕਿਉਂਕਿ ਤੁਸੀਂ ਤੁਹਾਡੀ ਪ੍ਰੈਡਿਕਸ਼ਨ ਦੇ ਅਕੋਰਡਿੰਗਲੀ ਕਲਾਸਰੂਮਸ ਸੈੱਟ ਕੀਤੇ ਹੁੰਦੇ ਆ, ਉਹਦੇ ਅਕੋਰਡਿੰਗਲੀ ਤੁਸੀਂ ਟੀਚਰ ਹਾਇਰ ਕੀਤੇ ਹੁੰਦੇ ਆ, ਤਾਂ ਜਦੋਂ ਇੱਕਦਮ 750 ਸਟੂਡੈਂਟ ਵਾਧੂ ਆ ਗਿਆ ਤਾਂ ਸਾਨੂੰ ਪਹਿਲੇ ਕੁਛ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਸਕੂਲ ਸਿਸਟਮ ਡਿਸਟਰਬ ਹੋ ਜਾਂਦਾ, ਕਿਉਂਕਿ ਸਾਨੂੰ ਨਵੇਂ ਟੀਚਰ ਵੀ ਰਾਈਟ ਵੇ ਹਾਇਰ ਕਰਨੇ ਪੈਣੇ ਆ, ਉਹਦੇ ਨਾਲ ਸਾਨੂੰ ਕਲਾਸਰੂਮ ਸਪੇਸਿਸ ਬਣਾਉਣੀਆਂ ਪੈਣੀਆਂ, ਪੋਰਟੇਬਲਸ ਰੱਖਣੇ ਪੈਣੇ ਆ ਜੇ ਉੱਥੇ ਨਹੀਂ ਸਪੇਸਿਸ ਹੈਗੀ। ਕਈ ਵਾਰੀ ਇਨਕੈਚਮੈਂਟ ਬੱਚੇ, ਜਿਸ ਤਰ੍ਹਾਂ ਫਲੀਟਵੁੱਡ ਸੈਕੰਡਰੀ ਦੇ ਵਿੱਚ ਪਿਛਲੇ ਸਾਲ ਇਹ ਹਾਲ ਹੋ ਗਿਆ ਸੀਗਾ, ਬੱਚੇ ਜਿਹੜੇ ਇਨਕੈਚਮੈਂਟ ਵੀ ਰਹਿੰਦੇ ਉਹਨਾਂ ਨੂੰ ਵੀ ਸਾਨੂੰ ਜਾਂ ਤਾਂ ਐਨਵਰ ਕ੍ਰੀਕ ਭੇਜਣਾ ਪਿਆ ਅਤੇ ਜਾਂ ਫਰੈਂਕਹਟ ਭੇਜਣਾ ਪਿਆ, ਉੱਥੇ ਸਾਡੇ ਕੋਲ ਜਗ੍ਹਾ ਹੀ ਨਹੀਂ ਸੀ ਬੱਚਿਆਂ ਨੂੰ ਸਟੂਡੈਂਟਸ ਨੂੰ ਰੱਖਣ ਦੇ। ਸੋ ਉਹੋ ਜਿਹੀਆਂ ਸਿਚੁਏਸ਼ਨ ਦੇ ਵਿੱਚ ਜਿੱਥੇ ਜਿਵੇਂ ਹੁਣ ਸਾਡੀ ਇਸ ਸਾਲ ਦੀ ਪ੍ਰੈਡਿਕਸ਼ਨ ਸੀਗੀ ਵੀ ਅਸੀਂ 1500 ਨਵੇਂ ਸਟੂਡੈਂਟ ਘੱਟੋ ਘੱਟ 1500 ਤੋਂ 1600 ਆਉਣੇ ਆ ਸਤੰਬਰ 'ਚ, ਇਸ ਸਾਲ ਸਤੰਬਰ ਦੇ ਵਿੱਚ ਸਾਡੇ ਕੋਲ 1800 ਵਾਧੂ ਰਜਿਸਟ੍ਰੇਸ਼ਨ ਆਲਰੇਡੀ ਹੋ ਗਈਆਂ ਸਾਡੇ ਨੰਬਰਸ ਤੋਂ, ਹਾਲੇ 4 ਮਹੀਨੇ 3 ਰਹਿੰਦੇ, ਹਾਲੇ 3 ਮਹੀਨੇ ਰਹਿੰਦੇ ਆ। ਸੋ ਜੋ ਵੀ ਇਮੀਗ੍ਰੇਸ਼ਨ ਆਉਣੀ ਹੈ ਜਾਂ ਦੂਜੇ ਸੂਬਿਆਂ ਵਿੱਚੋਂ ਜਿਨ੍ਹਾਂ ਨੇ ਮੂਵ ਹੋ ਕੇ ਆਉਣਾ ਜੀ, ਜਿਨ੍ਹਾਂ ਨੇ ਹਾਲੇ ਰਜਿਸਟ੍ਰੇਸ਼ਨ ਹੀ ਨਹੀਂ ਕਰਾਈ, ਉਹ ਨੰਬਰ ਪਤਾ ਨਹੀਂ ਕਿੱਥੇ ਜਾਣੇ ਆ ਜੀ। ਸੋ ਸਾਡੀ ਪ੍ਰੋਬਲਮ ਕੀ ਹੈ ਜੀ, ਜਿੰਨੀ ਸਾਡੀ ਗਰੋਥ ਹੈ, ਜਿਵੇਂ ਹੁਣ ਪਿਛਲੇ ਸਾਲ ਦੀ ਮੈਂ ਗੱਲ ਕਰਾਂ, 2250 ਨਵੇਂ ਸਟੂਡੈਂਟ ਆਏ, ਇਸ ਸਾਲ ਸਾਨੂੰ 2250 ਘੱਟੋ ਘੱਟ ਪਹਿਲਾਂ ਸਟੂਡੈਂਟ ਸਪੇਸਿਸ ਮਿਲਣੀਆਂ ਚਾਹੀਦੀਆਂ ਸੀ ਪ੍ਰੋਵਿੰਸ਼ਲ ਗਵਰਨਮੈਂਟ ਤੋਂ, ਉਦੋਂ ਬਾਅਦ ਸਾਨੂੰ ਵਾਧੂ ਮਿਲਣੀਆਂ ਚਾਹੀਦੀਆਂ ਸੀ ਤਾਂ ਕਿ ਸਾਡੇ ਪੋਰਟੇਬਲ ਮੂਵ ਹੋਣ, ਖਤਮ ਹੋਣ। ਸਾਨੂੰ ਟੋਟਲ ਹਾਲੇ ਤੱਕ 700 ਸੀਟਾਂ ਅਨਾਊਂਸ ਹੋਈਆਂ ਮਿਨਿਸਟਰੀ ਆਫ ਐਜੂਕੇਸ਼ਨ ਵੱਲੋਂ, 1500 ਦਾ ਹਾਲੇ ਫਰਕ ਰਹਿਣਾ, 1500-1550 ਦਾ ਹਾਲੇ ਫਰਕ ਪਿਆ ਜੀ। ਜੇ ਸਾਡੀ ਤੁਸੀਂ ਗਰੋਥ ਨੂੰ ਕੈਚਅਪ ਕਰਨ ਜੋਗੀਆਂ ਵੀ ਸੀਟਾਂ ਨਹੀਂ ਦੇ ਰਹੇ ਹੈਗੇ, ਤਾਂ ਕਿਤੇ ਨਾ ਕਿਤੇ ਸਰਕਾਰ ਜਿਹੜੀ ਉਹ ਆਪਣੇ ਵਾਅਦੇ 'ਤੇ ਨਾ ਤਾਂ ਪੂਰੀ ਉਤਰ ਰਹੀ ਆ, ਅਤੇ ਨਾ ਹੀ ਜੋ ਲੋਕਾਂ ਦੀ ਡਿਮਾਂਡ ਹੈ ਜਾਂ ਸਾਡੀ ਟਰੱਸਟੀਜ਼ ਦੀ ਡਿਮਾਂਡ ਹੈ ਉਹਨੂੰ ਸੁਣਿਆ ਜਾ ਰਿਹਾ। ਤੁਸੀਂ ਜਿਵੇਂ ਪਹਿਲਾ ਸਵਾਲ ਪੁੱਛਿਆ ਵੀ 2014 ਤੋਂ ਤੁਸੀਂ ਕੀ ਕਰ ਰਹੇ ਹੋ ਐਜ਼ ਅ ਟਰੱਸਟੀ, ਹਰੇਕ ਸਾਡੀ ਸਾਲ ਦੇ ਵਿੱਚ ਇੱਕ ਮਿਨਿਸਟਰੀ ਦੇ ਨਾਲ, ਐਜੂਕੇਸ਼ਨ ਮਿਨਿਸਟਰੀ ਦੇ ਨਾਲ, ਆਪਣੇ ਸਿਟੀ ਦੇ ਨਾਲ ਮੇਅਰ ਐਂਡ ਕਾਊਂਸਲ ਅਤੇ ਸਕੂਲ ਬੋਰਡ ਦੀ ਇੱਕ ਸਮਿਟ ਮੀਟਿੰਗ ਹੁੰਦੀ ਆ, ਉਹਦੇ ਸਾਰੇ ਡਾਟਾ ਇਹਨਾਂ ਨੂੰ ਪੇਸ਼ ਕੀਤੇ ਜਾਂਦੇ ਵੀ ਆਹ ਸਾਨੂੰ ਇੱਥੇ ਪ੍ਰੋਬਲਮ ਹੈ, ਇੱਥੇ ਗਰੋਥ ਹੈ, ਇੱਥੇ ਹੋਣੀ ਹੈ, ਇੰਨੇ ਸਾਨੂੰ ਪੈਸੇ ਚਾਹੀਦੇ ਆ ਜੀ, ਉੱਤੇ ਸਿਰਫ ਪ੍ਰੋਮਿਸਿਸ ਕਰਕੇ ਚਲੇ ਜਾਂਦੇ ਜੀ, ਕੋਈ ਉਹਦੇ 'ਤੇ ਐਕਸ਼ਨ ਨਹੀਂ ਹੁੰਦਾ ਹੈਗਾ। ਫਿਰ ਜਿਹੜੀ ਸਾਡੀ ਲੋਕਲ MLAs ਆ, ਮਿਨਿਸਟਰਸ ਆ, ਉਹਨਾਂ ਨਾਲ ਸਾਡੀ ਸਾਲ ਦੇ ਵਿੱਚ 1 ਜਾਂ 2 ਮੀਟਿੰਗਸ ਹੁੰਦੀਆਂ, ਲੋਕਲ MPs ਦੇ ਨਾਲ ਸਾਡੀਆਂ ਸਾਲ ਦੇ ਵਿੱਚ 1 ਜਾਂ 2 ਮੀਟਿੰਗਸ ਹੁੰਦੀਆਂ ਹੈਗੀਆਂ। ਸੋ ਇਹ ਸਾਡੀਆਂ ਨਿਰੰਤਰ ਇਹਨਾਂ ਦੇ ਨਾਲ ਜਿਹੜੀਆਂ ਮੀਟਿੰਗ ਚੱਲਦੀਆਂ ਰਹਿੰਦੀਆਂ, ਹਰੇਕ ਮੀਟਿੰਗ ਦੇ ਵਿੱਚ ਇਹਨਾਂ ਨੂੰ ਅਸੀਂ ਨੰਬਰਸ ਡਾਟਾ ਪ੍ਰੋਵਾਈਡ ਕਰਦੇ, ਜੋ ਮੈਂ ਤੁਹਾਨੂੰ ਦੱਸ ਰਿਹਾ ਇਹਨਾਂ ਸਾਰਿਆਂ ਨੂੰ ਪਤਾ ਵੀ ਇਹ ਪ੍ਰੋਬਲਮ ਹੈਗੀ, ਸਮੱਸਿਆ ਹੈਗੀ ਆ। ਪੋਰਟੇਬਲ 2017 ਦੇ ਵਿੱਚ ਸਾਡੇ ਕੋਲ 200 ਪੋਰਟੇਬਲ ਸੀਗੇ, ਅੱਜ 361 ਹੋ ਗਏ, 361 ਦੇ ਵਿੱਚੋਂ 301 ਜਿਹੜੇ ਇੰਸਟਰਕਸ਼ਨਲ, ਜੇ ਪੋਰਟੇਬਲਸ ਦੀ ਸਿਰਫ ਮੈਂ ਗੱਲ ਕਰਾਂ ਤਾਂ 301 ਇੰਸਟਰਕਸ਼ਨਲ ਪੋਰਟੇਬਲ ਹੋ ਗਏ, ਸੋ 100-125 ਪੋਰਟੇਬਲ ਜਿਹੜਾ ਵੱਧ ਗਿਆ ਸਿਸਟਮ ਦੇ ਵਿੱਚ। ਅਗਲੇ ਸਾਲ ਲਈ ਅਸੀਂ 2024 ਸਕੂਲ ਵਰੇ ਲਈ 30 ਪੋਰਟੇਬਲਸ ਆਲਰੇਡੀ ਆਰਡਰ ਕੀਤੇ ਹੋਏ ਆ, ਉਹ ਆ ਰਹੇ, ਕਿਉਂਕਿ ਜੇ ਸਾਨੂੰ ਅੱਜ ਵੀ ਕੋਈ ਪ੍ਰੋਜੈਕਟ ਮਿਲਦਾ ਉਹਨੂੰ 2-3 ਸਾਲ ਲੱਗ ਜਾਂਦੇ ਬਣਦੇ ਬਣਾਉਂਦੇ ਆ। ਸੋ ਅਗਲੇ ਸਾਲ ਸਾਨੂੰ ਪਤਾ ਸੀ 30 ਪੋਰਟੇਬਲ ਹੋਰ ਐਡ ਕਰਨੇ ਉਹਦਾ ਆਰਡਰ ਅਸੀਂ ਆਲਰੇਡੀ ਪਲੇਸ ਕਰ ਦਿੱਤਾ ਹੋਇਆ। ਸੋ ਅਗਲੇ ਸਾਲ ਜਿਹੜੀ ਗਿਣਤੀ ਆ ਉਹ ਜੇ ਇੰਸਟਰਕਸ਼ਨਲ ਪੋਰਟੇਬਲ ਦੀ ਗੱਲ ਕਰਾਂ ਤਾਂ 331 'ਤੇ ਪਹੁੰਚ ਜੂਗੀ। ਪੋਰਟੇਬਲ 'ਚ ਸਹੂਲਤ ਕਿਹੜੀ ਹੁੰਦੀ ਆ ਜੀ, ਕਲਾਸਰੂਮ ਤੋਂ ਪੋਰਟੇਬਲ ਦਾ ਕੀ ਫਰਕ ਆ? 3 ਮੇਨ ਜਿਹੜੇ ਫਰਕ ਹੈਗੇ ਆ ਜੀ, ਪਹਿਲਾਂ ਤਾਂ ਉੱਥੇ ਗਰਮੀ ਬਹੁਤ ਜ਼ਿਆਦਾ ਹੋ ਜਾਂਦੀ, ਜਿਵੇਂ ਹੁਣ ਹੀਟ ਵੇਵ ਸਟਾਰਟ ਹੋਈ ਆ, ਹਾਲਾਂਕਿ ਜਿਹੜੀ ਸਕੂਲ ਬੋਰਡ ਵੱਲੋਂ ਪੋਲਿਸੀਜ਼ ਜਿਵੇਂ ਟਾਈਮ ਟੂ ਟਾਈਮ ਅਸੀਂ ਉਹ ਨਵੀਆਂ ਚੇਂਜ ਕਰਦੇ ਰਹਿੰਦੇ ਹਾਂ, ਹੁਣ ਸਕੂਲਾਂ ਦੇ ਵਿੱਚ ਅਸੀਂ ਪੱਖੇ ਵੀ ਉਹਨਾਂ ਨੂੰ ਅਲਾਅ ਕਰਤਾ ਕਿਉਂਕਿ ਏਅਰ ਕੰਡੀਸ਼ਨਸ ਨਹੀਂ ਹੁੰਦੇ ਹੈਗੇ, HVAC ਸਿਸਟਮ ਹੁੰਦਾ,
HVAC सिस्टम जिहड़ी ओह फ्रैश एयर सिर्फ अंदर सर्कूलेट करदा ब्लो नहीं करदा। सो उहदे लई आपां पखे अलाउ करते भी चलो पखे तुसी स्कूलों दे विच हैगे आ भी तुसी जा के उत्थे क्लासरूम दे विच रख सकदे हो टीचर्स कोले प्रिंसीपल कोले उहदी जिहड़ी हैगी आ पावर। पर ਉਹ ਜਿਹੜਾ ਉਹਦਾ ਜਿਹੜਾ ਆਊਟਰ ਸਟਰਕਚਰ ਆ ਮੈਟਲ ਦਾ ਈਵਨ ਦੋ ਇੰਟਰਨਲੀ ਇਨਸੂਲੇਟਡ ਹੁੰਦੇ ਆ ਪਰ ਬਾਹਰੋਂ ਮੈਟਲ ਆ। ਮੈਟਲ ਜਦੋਂ ਤੁਹਾਨੂੰ ਪਤਾ ਭਖਦਾ ਉਹਦੇ ਵਿੱਚ ਫਿਰ ਇਨਸੂਲੇਸ਼ਨ ਵੀ ਕੰਮ ਬਹੁਤ ਹੀ ਨਹੀਂ ਕਰਦੀ ਤਾਂ ਉਹਦੇ 'ਚ ਗਰਮੀ ਬਹੁਤ ਜ਼ਿਆਦਾ ਹੋ ਜਾਂਦੀ ਆ ਪੋਰਟੇਬਲ ਦੇ ਵਿੱਚ। ਸੈਕਿੰਡਲੀ ਇਹਨਾਂ ਦੇ ਨਾਲ ਅਟੈਚਡ ਵਾਸ਼ਰੂਮ ਨਹੀਂ ਹੁੰਦੇ। ਮੀਨ ਏਰੀਆ ਆਪਣੇ ਇੱਥੇ ਤੁਹਾਨੂੰ ਪਤਾ ਹੁੰਦੀ ਪੂਰੀ ਜੀ ਜਦੋਂ ਵੀ ਕਿਤੇ ਮੀਂਹ ਪੈ ਰਿਹਾ ਹੈਗਾ ਤਾਂ ਬੱਚੇ ਨੇ ਕਿਸੇ ਨੇ ਵਾਸ਼ਰੂਮ ਜਾਣਾ ਉਹਨੇ ਪੋਰਟੇਬਲ ਦੇ ਵਿੱਚੋਂ ਨਿਕਲ ਕੇ ਮੇਨ ਸਕੂਲ ਦੀ ਬਿਲਡਿੰਗ ਵਿੱਚ ਮੀਂਹ ਦੇ ਵਿੱਚ ਭਿੱਜ ਕੇ ਵਾਸ਼ਰੂਮ ਜਾਣਾ ਹੈਗਾ ਅਤੇ ਉਦੋਂ ਜੇ ਅੰਦਰ ਸਰਦੀਆਂ ਦੇ ਦਿਨ ਅੰਦਰ ਹੀਟ ਚੱਲਦੀ ਹੈ ਪੋਰਟੇਬਲ ਵਿੱਚ ਬਾਹਰ ਤੁਸੀਂ ਠੰਡ ਵਿੱਚ ਭਿੱਜ ਕੇ ਜਾਣਾ ਫਿਰ ਹੀਟ 'ਚ ਜਾਣਾ ਉਹ ਬੱਚਿਆਂ ਦੇ ਸਿਹਤ ਪੱਖੋਂ ਵੀ ਉਹ ਕੰਮ ਜਿਹੜਾ ਠੀਕ ਨਹੀਂ ਹੈਗਾ। ਤੀਜਾ ਜਿਹੜਾ ਬੱਚੇ ਆਪਣੇ ਆਪ ਨੂੰ ਸਕੂਲ ਕਲਚਰ ਦਾ ਹਿੱਸਾ ਨਹੀਂ ਮੰਨਦੇ ਉਹਨਾਂ ਨੂੰ ਲੱਗਦਾ ਵੀ ਮੈਂ ਇਹ ਸਕੂਲ ਦਾ ਪਾਰਟ ਹੀ ਨਹੀਂ ਹੈਗਾ ਵੀ ਸਾਹਿਤ ਅੱਡ ਡੱਬਿਆਂ ਦੇ ਵਿੱਚ ਬੈਠੇ ਹਾਂ ਪੜ੍ਹੀ ਜਾਂਦੇ ਹਾਂ। ਸੋ ਕਿਤੇ ਨਾ ਕਿਤੇ ਇਹ ਜਿਹੜੀ ਮਾਨਸਿਕ ਤੌਰ ਦੇ ਉੱਤੇ ਵੀ ਬੱਚਿਆਂ ਨੂੰ ਇਸ ਚੀਜ਼ ਦਾ ਪ੍ਰੈਸ਼ਰ ਪੈਂਦਾ ਹੈਗਾ ਜੀ। ਅੱਛਾ ਕਿਹੜੀਆਂ ਸਰਕਾਰਾਂ ਥਿੰਨ ਸਾਹਿਬ ਇਹਦੇ ਵਿੱਚ ਇਨਵੋਲਵ ਨੇ? ਤਿੰਨੇ ਸਰਕਾਰਾਂ ਸਕੂਲ ਬੋਰਡ ਨਾਲ ਸੰਬੰਧਿਤ ਹੁੰਦੀਆਂ ਜਾਂ ਮਿਊਂਸਪੈਲਿਟੀ ਅਤੇ ਇਕੱਲੀਆਂ ਪ੍ਰੋਵਿੰਸ਼ਲ? ਦੇਖੋ ਪ੍ਰੋਵਿੰਸ਼ਲ ਗੌਰਮੈਂਟ ਤੋਂ ਸਾਨੂੰ ਸਾਰੀ ਫੰਡਿੰਗ ਆਉਣੀ ਹੈ ਜੀ ਔਰ ਇਹ ਜੋ ਕੰਮ ਹੈਗਾ ਇਹ ਡਾਇਰੈਕਟਲੀ ਅਤੇ ਇਨਡਾਇਰੈਕਟਲੀ ਐਸੋਸੀਏਟਿਡ ਵਿਦ ਫੰਡਿੰਗ ਹੈਗਾ। ਕੋਈ ਵੀ ਕੰਮ ਇਹ ਨਹੀਂ ਚਾਹੇ ਉਹਦੇ 'ਚ ਕਹਿ ਰਹੀਏ ਅਸੀਂ ਐਜੂਕੇਸ਼ਨ ਅਸਿਸਟੈਂਸ ਦੀ ਜੇ ਘਾਟ ਹੈਗੀ ਆ ਸਾਡੇ ਸਪੈਸ਼ਲ ਨੀਡ ਬੱਚਿਆਂ ਦੀ ਉਹਦੇ 'ਚ ਵੀ ਸਾਡੀ ਫੰਡਿੰਗ ਦੀ ਘਾਟ ਹੈਗੀ ਆ ਤਾਂ ਹੀ ਕਿਉਂਕਿ ਜਿੰਨੀ ਸਾਨੂੰ ਉੱਥੋਂ ਫੰਡਿੰਗ ਆ ਰਹੀ ਹੈ ਸਪੈਸ਼ਲ ਨੀਡ ਬੱਚਿਆਂ ਲਈ ਅਸੀਂ $1 ਜੇ ਆਉਂਦਾ ਅਸੀਂ $2 ਖਰਚਾ ਕਰ ਰਹੇ ਹਾਂ ਫਿਰ ਵੀ ਇਨਫ ਆਵਰ ਨਹੀਂ ਹੈਗੇ ਐਜੂਕੇਸ਼ਨ ਅਸਿਸਟੈਂਟਸ ਦੇ ਸਾਡੇ ਸਪੈਸ਼ਲ ਨੀਡ ਬੱਚਿਆਂ ਲਈ। ਸੋ ਜੇ ਕੈਪੀਟਲ ਇਨਵੈਸਟਮੈਂਟ ਦੀ ਗੱਲ ਕਰੀਏ ਜੇ ਸਾਨੂੰ ਸੂਬਾ ਸਰਕਾਰ ਪੈਸੇ ਦਊਗੀ ਵੀ ਇੱਥੇ ਜਾ ਕੇ ਤੁਸੀਂ ਆ ਜਗ੍ਹਾ ਪਰਚੇਜ ਕਰੋ ਜਾਂ ਆਹ ਐਡੀਸ਼ਨ ਕਰੋ ਜਾਂ ਸਕੂਲ ਬਣਾਓ ਤਾਂ ਹੀ ਉਹ ਸੰਭਵ ਹੈ ਨਹੀਂ ਤਾਂ ਅਸੀਂ ਆਪਦੇ ਕੋਲ ਸਾਡੇ ਕੋਈ ਰਿਸੋਰਸਿਸ ਨਹੀਂ ਹੁੰਦੇ ਫੰਡਸ ਜਨਰੇਟ ਕਰਨ ਦੇ। ਜਿਹੜੀ ਮਿਊਨਿਸਪਲ ਜਿਹੜੀ ਲੋਕਲ ਗਵਰਨਮੈਂਟ ਆਪਣੀ ਉਹਨਾਂ ਦਾ ਕੰਮ ਇਹ ਹੈ ਵੀ ਪ੍ਰੋਐਕਟਿਵ ਅਪਰੋਚ ਹੋਣੀ ਚਾਹੀਦੀ ਹੈ ਮਿਊਨਿਸਪਲ ਸਰਕਾਰ ਦੀ ਵੀ ਜਿੱਥੇ ਵੀ ਕੋਈ ਨਵੀਂ NCP ਹੁੰਦੀ ਆ OCP ਹੁੰਦੀ ਆ ਉੱਥੇ ਪਹਿਲਾਂ ਸਕੂਲ ਲਈ ਅਤੇ ਪਾਰਕ ਲਈ ਜਾਂ ਹਸਪਤਾਲ ਲਈ ਜਗ੍ਹਾ ਰੱਖ ਵੀ ਰੱਖੀ ਜਾਵੇ। ਉਹ ਪਿਛਲੇ ਸਮਿਆਂ ਦੇ ਵਿੱਚ ਕੰਮ ਨਹੀਂ ਹੋਇਆ ਜੀ। ਸੋ ਜਿੱਥੇ ਹੁਣ ਨਵੀਆਂ ਡਿਵੈਲਪਮੈਂਟ ਬਹੁਤ ਜ਼ਿਆਦੀਆਂ ਹੋ ਗਈਆਂ ਫਲੀਟਵੁੱਡ ਏਰੀਆ ਹੋ ਗਿਆ ਨਿਊਟਨ ਏਰੀਆ ਹੋ ਗਿਆ ਜਿੱਥੇ ਸਾਨੂੰ ਪਤਾ ਸੀਗਾ ਵੀ ਇੱਥੇ ਗਰੋਥ ਹੋਣੀ ਆ ਇੱਥੇ ਅਸੀਂ ਹਜ਼ਾਰਾਂ ਹੀ ਟਾਊਨ ਹਾਊਸਿਸ ਜਾਂ ਕੌਂਡੋਮੀਨੀਅਮਸ ਜਿਹੜੇ ਦੇ ਤੇ ਬਿਲਡਰ ਡਿਵੈਲਪਰਸ ਨੂੰ ਪਰ ਸਕੂਲਾਂ ਲਈ ਜਗ੍ਹਾ ਕਿੱਥੇ ਆ ਤੁਹਾਡੇ ਕੋਲ? ਕਿਤੇ ਕੋਈ ਰਾਖ ਵੀ ਨਹੀਂ ਰੱਖੀ ਹੋਈ। ਹੁਣ ਜੇ ਅਸੀਂ ਨਿਊਟਨ ਦੇ ਵਿੱਚ ਸੈਕੰਡਰੀ ਸਕੂਲ ਦੀ ਜਗ੍ਹਾ ਬਾਏ ਕਰਨ ਦੀ ਗੱਲ ਕਰ ਰਹੇ ਹਾਂ ਤਾਂ ਅਸੀਂ 70 ਮਿਲੀਅਨ ਦੀ ਗੱਲ ਕਰ ਰਹੇ ਹਾਂ। ਸੋ 70 ਮਿਲੀਅਨ 'ਚ ਜੇ ਤੁਸੀਂ ਪਹਿਲਾਂ ਇੱਕ ਸਿਰਫ ਜਗ੍ਹਾ ਬਾਏ ਕਰ ਰਹੇ ਹੋ ਉਦੋਂ ਬਾਅਦ ਤੁਸੀਂ ਉਹਦੇ 'ਤੇ 40 ਤੋਂ 50 ਮਿਲੀਅਨ ਡਾਲਰ ਖਰਚਾ ਕਰ ਰਹੇ ਹੋ ਤੁਹਾਡੀ ਜਿਹੜੀ ਲਾਗਤ ਹੈ $110 ਮਿਲੀਅਨ ਇੱਕ ਸੈਕੰਡਰੀ ਸਕੂਲ 'ਤੇ ਪਹੁੰਚ ਗਈ ਅਤੇ ਸਾਨੂੰ ਸਰੀ ਦੇ ਵਿੱਚ ਇਸ ਟਾਈਮ 10 ਸਕੂਲ ਚਾਹੀਦੇ ਆ 26 ਜਿਹੜੇ ਐਕਸਪੈਂਸ਼ਨ ਚਾਹੀਦੀਆਂ 16 ਸਾਈਜ਼ਮਿਕ ਅਪਗ੍ਰੇਡ ਚਾਹੀਦੇ ਆ $3.17 ਬਿਲੀਅਨ ਸਾਨੂੰ ਇਸ ਟਾਈਮ ਚਾਹੀਦਾ ਜੇ ਅਸੀਂ ਆਪਦੇ ਪੋਰਟੇਬਲਸ ਖਤਮ ਕਰਨੇ। ਮੈਨੂੰ ਇਉਂ ਲੱਗਦਾ ਜੀ ਇਹ ਸਿਸਟਮ ਬ੍ਰੇਕ ਹੋ ਰਿਹਾ ਇਹ ਕਿਤੇ ਨਾ ਕਿਤੇ ਜੀ, ਕਿਉਂਕਿ ਜੇ ਆਪਾਂ ਸੂਬਾ ਸਰਕਾਰ ਦੀ ਮਿਨਿਸਟਰੀ ਆਫ ਐਜੂਕੇਸ਼ਨ ਦੀ ਬਜਟ ਦੀ ਗੱਲ ਕਰੀਏ ਪੂਰੇ ਸੂਬੇ ਦਾ ਸਾਲਾਨਾ ਜਿਹੜਾ ਬਜਟ ਹੈ $3 ਬਿਲੀਅਨ ਹੈ ਸਾਰਿਆਂ ਨੂੰ ਵੰਡਣਾ। ਹਾਂਜੀ, ਹਾਲਾਂਕਿ ਪਿਛਲੇ ਸਾਰੇ ਜਿੰਨੇ ਵੀ ਐਜੂਕੇਸ਼ਨ ਬਜਟ ਆਏ ਉਹਨਾਂ ਸਾਰਿਆਂ ਨਾਲੋਂ ਵੱਧ ਹੈ ਇਸ ਸਾਲ ਦਾ, ਪਰ ਫਿਰ ਵੀ ਉਹ ਇੰਨਾ ਨਹੀਂ ਹੈਗਾ ਕਿ ਵੀ ਉਹ ਜਿਹੜੀ ਸਰੀ ਦੀ ਸਾਡੀ ਸਮੱਸਿਆ ਹੱਲ ਕਰਦੇ। ਸਰੀ ਦੀ ਸਮੱਸਿਆ ਤਾਂ ਹੱਲ ਹੋਣੀ ਹੈ ਜੇ ਹਰ ਸਾਲ ਮਿਨਿਸਟਰੀ ਆਫ ਐਜੂਕੇਸ਼ਨ $400 ਤੋਂ $500 ਮਿਲੀਅਨ ਸਰੀ ਨੂੰ ਦਿੰਦੀ ਆ ਤਾਂ ਅਗਲੇ 10 ਤੋਂ 12 ਸਾਲਾਂ ਦੇ ਵਿੱਚ ਸਾਡੀ ਪੋਰਟੇਬਲ ਦੀ ਸਮੱਸਿਆ ਹੱਲ ਹੋਊਗੀ ਜੀ। ਅਤੇ $400-500 ਮਿਲੀਅਨ ਕੀ ਸਰੀ ਨੂੰ ਮਿਲ ਰਿਹਾ? ਐਬਸੋਲਿਊਟਲੀ ਨੋਟ। ਕਿਤੇ ਇਹ ਤਾਂ ਨਹੀਂ ਕਰ ਸਕਦੇ ਵੀ ਸਾਨੂੰ ਘਾਸੇ ਪਾ ਕੇ ਅਖੀਰ 'ਚ ਸਰੀ ਦੇ ਲੋਕ ਇਹ ਕਹਿਣ ਲੱਗ ਜਾਣ ਵੀ ਪੋਰਟੇਬਲ ਹੀ ਦੇ ਦਿਓ, ਜਵਾਕ ਤਾਂ ਪੜ੍ਹਾਈਏ, ਕਿਤੇ ਇੱਧਰ ਨੂੰ ਤਾਂ ਨਹੀਂ ਗੱਲ ਚੱਲ ਰਹੀ? ਅਸੀਂ ਤਾਂ ਹੁਣ ਇਸ ਸਥਿਤੀ 'ਤੇ ਪਹੁੰਚ ਗਏ ਹਾਂ ਬਾਈ ਜੀ ਵੀ ਹੁਣ ਪੋਰਟੇਬਲ ਸਾਨੂੰ ਸਟੈਕ ਕਰਨ ਦੀ ਲੋੜ ਪੈ ਰਹੀ ਆ। ਖੋਖੇ 'ਤੇ ਖੋਖਾ ਲੱਗੋ। ਹਾਂਜੀ, ਖੋਖੇ ਦੇ ਉੱਤੇ ਖੋਖਾ। ਸੋ 10 ਜਿਹੜੀ ਮਈ ਨੂੰ ਸਾਡੀ ਬੋਰਡ ਮੀਟਿੰਗ ਹੋਈ ਆ ਉਹਦੇ ਵਿੱਚ ਅਸੀਂ ਇਹ ਟਰੱਸਟੀ ਟੈਰੀ ਐਲਨ ਹੋਰਾਂ ਨੇ ਜਿਹੜੇ ਸਾਡੇ ਬਜਟ ਚੇਅਰ ਵੀ ਆ ਉਹਨਾਂ ਨੇ ਸਟਾਫ ਨੂੰ ਹਦਾਇਤਾਂ ਦਿੱਤੀਆਂ ਵੀ ਤੁਸੀਂ ਇਹਦੇ 'ਤੇ ਸਟੱਡੀ ਕਰੋ ਅਤੇ ਰਿਕਮੈਂਡੇਸ਼ਨ ਬੋਰਡ ਕੋਲ ਵਾਪਸ ਲੈ ਕੇ ਆਓ ਵੀ ਕੀ ਇਹ ਸੰਭਵ ਵੀ ਹੈਗਾ, ਕਿਉਂਕਿ ਸਾਨੂੰ ਹਲੇ ਤਾਂ ਇਹੀ ਨਹੀਂ ਪਤਾ ਵੀ ਇਹ ਪੋਸੀਬਲ ਹੈਗਾ ਵੀ ਹੈਗਾ ਬੱਚਿਆਂ ਦੇ ਸੇਫਟੀ ਪੱਖੋਂ, ਕਿਉਂਕਿ ਸਾਨੂੰ ਸਾਰੇ ਸਿਟੀ ਲਾਇਸੈਂਸਿਸ ਅਤੇ ਸੇਫਟੀ ਮੈਜਰ ਸਾਰੇ ਉਹ ਦੇਖਣੇ ਪੈਂਦੇ ਆ। ਜੇ ਉਹ ਸੰਭਵ ਨਾ ਹੋਇਆ ਤਾਂ ਸਾਡੇ ਲਈ ਸਮੱਸਿਆ ਬਹੁਤ ਜ਼ਿਆਦਾ ਗੰਭੀਰ ਬਣਨ ਜਾ ਰਹੀ ਹੈ, ਕਿਉਂਕਿ ਸਾਡੇ ਕੋਲ ਨਾ ਤਾਂ ਪਾਰਕਿੰਗ ਲੋਟ ਵਿੱਚ ਜਗ੍ਹਾ ਹੈਗੀ ਆ
ਪੋਰਟੇਬਲ ਰੱਖਣ ਨੂੰ ਨਾ ਹੀ ਪਲੇਗਰਾਊਂਡ ਵਿੱਚ ਜਗ੍ਹਾ ਹੈਗੀ, ਕਿਉਂਕਿ ਉਹ ਮਿਨੀਮਮ ਸਾਨੂੰ ਉਹਨਾਂ ਸਾਡੇ ਜਿਹੜੀਆਂ ਪੋਲਿਸੀਜ਼ ਹੈਗੀਆਂ ਜਾਂ ਪ੍ਰੋਵਿੰਸ਼ੀਅਲ ਗੌਰਮੈਂਟ ਦੀ ਪੋਲਿਸੀਜ਼ ਜਾਂ ਜਿਹੜੀਆਂ ਸਿਟੀ ਦੀਆਂ ਪੋਲਿਸੀਜ਼ ਹੈ, ਬਾਇਲੋਜ਼ ਹੈਗੇ, ਉਹਨਾਂ ਨੂੰ ਮੱਦੇਨਜ਼ਰ ਰੱਖ ਕੇ ਹੀ ਅਸੀਂ ਕੋਈ ਜਗ੍ਹਾ ਯੂਜ਼ ਕਰ ਸਕਦੇ ਹਾਂ। ਸੋ ਹੁਣ ਅਸੀਂ ਇਸ ਸਥਿਤੀ 'ਤੇ ਪਹੁੰਚ ਗਏ ਹਾਂ ਕਿ ਸਾਨੂੰ ਹੋ ਸਕਦਾ ਪੋਰਟੇਬਲ ਇੱਕ ਦੇ ਉੱਤੇ ਇੱਕ ਸਟੈਕ ਕਰਨਾ ਪਵੇ, ਕਿਉਂਕਿ ਸਾਡੇ ਕੋਲ ਜਗ੍ਹਾ ਦੀ ਹੁਣ ਘਾਟ ਹੈ ਜੀ। ਲੋਕ ਤਾਂ ਨਹੀਂ ਜ਼ਿੰਮੇਵਾਰ, ਜਦ ਕਿਤੇ ਸੈਂਸਸ ਹੁੰਦੀ ਆ, ਮਰਦਮਸ਼ੁਮਾਰੀ ਹੁੰਦੀ ਆ, ਅਸੀਂ ਬੇਸਮੈਂਟਾਂ ਲਕੋ ਲੈਂਦੇ ਹਾਂ, ਇਹ ਵੀ ਗੱਲ ਹੈ ਕਿਤੇ? ਇਹ ਵੀ ਵੱਡਾ ਕਾਰਨ ਹੈਗਾ ਜੀ, ਕਿਉਂਕਿ ਪਿਛਲੇ ਸਮਿਆਂ ਦੇ ਵਿੱਚ, ਚਲੋ ਹੁਣ ਆਪਾਂ ਕਹਿੰਦੇ ਹਾਂ ਵੀ ਆਪਣੇ ਲੋਕ ਜਾਗਰੂਕ ਹੋਏ ਆ, ਵੀ ਸਾਰੇ ਮਰਦਮਸ਼ੁਮਾਰੀ ਵਿੱਚ ਹਲੇ ਵੀ ਨਹੀਂ ਮੈਨੂੰ ਲੱਗਦਾ ਹਿੱਸਾ ਲੈਂਦੇ, ਸਾਰੇ ਨਹੀਂ ਹਿੱਸਾ ਪਾਉਂਦੇ। ਸੋ ਉਹ ਵੀ ਇੱਕ ਜ਼ਰੂਰੀ ਕੰਮ ਹੈ ਜੀ, ਤਾਂ ਕਿ ਗਵਰਨਮੈਂਟ ਕੋਲ ਨੰਬਰ ਫਿਗਰ ਤਾਂ ਹੋਣ ਵੀ ਅਸੀਂ ਕਿੰਨੇ ਲੋਕ ਸਰੀ ਦੇ ਵਿੱਚ ਬੈਠੇ ਹਾਂ, ਉਸੇ ਹਿਸਾਬ ਨਾਲ ਹੀ ਸਾਡੀ ਜੋ ਡਿਮਾਂਡਾਂ ਹੈਗੀਆਂ ਜੋ ਵੀ ਉਹ ਪੂਰੀਆਂ ਹੋਣੀਆਂ, ਚਾਹੇ ਉਹ ਫੈਡਰਲ ਫੰਡਿੰਗ ਹੈ ਚਾਹੇ ਪ੍ਰੋਵਿੰਸ਼ੀਅਲ ਫੰਡਿੰਗ, ਉਸੇ ਨੰਬਰ ਦੇ ਅਕੋਰਡਿੰਗਲੀ ਆਉਣੀ ਹੈਗੀ ਆ। ਜਿਹੜੀ ਵੱਡੀ ਆਪਣੀ ਪ੍ਰੋਬਲਮ ਇਹ ਹੈਗੀ ਆ, ਉਹ ਹੈਗੀ ਐਡਵੋਕੇਸੀ ਦੀ। ਐਡਵੋਕੇਸੀ ਤੋਂ ਜਿਹੜੇ ਆਪਣੇ ਲੋਕਲ ਜੋ ਵੀ ਰੈਜੀਡੈਂਟਸ ਹੈਗੇ ਆ ਸਰੀ ਦੇ, ਉਹਨਾਂ ਦੀ ਸਾਡੇ ਤੋਂ ਐਕਸਪੈਕਟੇਸ਼ਨ ਇਹ ਵੀ ਸੱਤੇ ਜਣੇ ਹੀ ਐਡਵੋਕੇਸੀ ਕਰਨ, ਵੀ ਅਸੀਂ ਇਹਨਾਂ ਨੂੰ ਨੁਮਾਇੰਦੇ ਚੁਣ ਕੇ ਭੇਜਤਾ, ਇਹਨਾਂ ਦਾ ਹੀ ਕੰਮ ਹੈ, ਅਸੀਂ ਤਾਂ ਆਪਣੇ ਵੱਲੋਂ ਕਰੀ ਜਾਂਦੇ ਹਾਂ। ਮੇਰੀ ਜਦੋਂ ਵੀ ਕਿਤੇ ਵੀ ਮੌਕਾ ਮਿਲਦਾ, ਕਮਿਊਨਿਟੀ ਨਾਲ ਇੰਟਰੈਕਸ਼ਨ ਹੁੰਦੀ ਹੈ, ਮੈਂ ਉਹਨਾਂ ਨੂੰ ਬੇਨਤੀ ਕਰਦਾ ਹਮੇਸ਼ਾ ਵੀ ਸੱਤ ਜਿਹੜੇ ਟਰੱਸਟੀਜ਼ ਉਹਨਾਂ ਕੰਮ ਨਹੀਂ ਕਰ ਸਕਦੇ ਜਿੰਨਾ 78,000 ਸਟੂਡੈਂਟਸ ਦੇ ਮਾਪੇ ਕਰ ਸਕਦੇ ਆ। ਕਿਉਂਕਿ ਜਦੋਂ ਤੁਸੀਂ ਸਾਰੇ ਜਾ ਕੇ ਆਪਣੇ ਲੋਕਲ MLA ਨੂੰ, ਆਪਦੇ ਮੰਤਰੀ ਨੂੰ, ਚਾਰ ਮੰਤਰੀ ਆਪਣੇ ਸਰੀ ਦੇ ਵਿੱਚ ਇਸ ਟਾਈਮ ਹੈਗੇ ਆ ਜੀ, ਜਿਹਦੇ ਵਿੱਚੋਂ ਇਨਕਲੂਡਿੰਗ ਜਿਹੜੇ ਐਜੂਕੇਸ਼ਨ ਮਿਨਿਸਟਰ ਮੈਡਮ ਰਚਨਾ ਸਿੰਘ ਆਨਰੇਬਲ ਸਾਡੇ, ਉਹ ਮਾਨਯੋਗ ਬਹੁਤ ਹੀ ਵਧੀਆ ਕੰਮ ਕਰ ਰਹੇ ਆ, ਕੋਈ ਕਿੰਤੂ ਪਰੰਤੂ ਨਹੀਂ, ਕੋਈ ਭੈਣ ਜੀ ਨਾਲ ਮੇਰੇ ਪਰਸਨਲ ਰਿਲੇਸ਼ਨਸ਼ਿਪ ਵੀ ਹੈਗੇ ਆ, ਅਤੇ ਉਹ ਜਿਸ ਤਰ੍ਹਾਂ ਉਹ ਹਿਊਮਨ ਰਾਈਟਸ ਲਈ ਜੋ ਉਹਨਾਂ ਨੇ ਕੰਮ ਕੀਤਾ, ਜੋ ਅੱਗੇ ਕਰ ਰਹੇ ਹੈਗੇ ਆ, ਸ਼ਲਾਘਾਯੋਗ ਹੈਗੇ ਆ, ਉਹਨਾਂ ਦੇ ਵੀ ਕਿਤੇ ਨਾ ਕਿਤੇ ਹੱਥ ਬੰਨੇ। ਜਿਸ ਤਰ੍ਹਾਂ ਮੈਂ ਹੱਥ ਅੱਗੇ ਕਹਿ ਕੇ ਹਟਿਆ ਵੀ ਜਿਹੜੀ ਬਜਟਿੰਗ ਹੈ ਇਹ ਆਪਣੇ ਪ੍ਰੋਵਿੰਸ਼ੀਅਲ ਸਰਕਾਰ ਨੇ, ਪ੍ਰੀਮੀਅਰ ਆਫਿਸ ਨੇ ਜਾਂ ਜੋ ਟ੍ਰੈਜਰੀ ਬੋਰਡ ਹੈ ਉਹਨੇ ਸੈਟਅਪ ਕਰਨੀ ਆ। ਹੁਣ ਟ੍ਰੈਜਰੀ ਬੋਰਡ ਦੇ ਵਿੱਚ ਆਪਣੇ ਮਿਸਟਰ ਬਰੂਸ ਰਾਲਸਟਨ ਬੈਠੇ ਹੋਏ ਆ, ਲੰਮੇ ਸਮੇਂ ਤੋਂ ਬੈਠੇ ਆ ਉਹ, ਕਿ ਉਹਨਾਂ ਦਾ ਕੋਈ ਫਰਜ਼ ਨਹੀਂ ਬਣਦਾ ਸੀ ਵੀ ਸਿਟੀ ਨੂੰ ਜੋ ਰਿਸੋਰਸਿਸ ਹੈ ਉਹ ਤੁਸੀਂ ਦਵਾਓ, ਟ੍ਰੈਜਰੀ ਦਿਖਦਾ ਨਹੀਂ ਹੈ, ਦਿਖਦਾ ਨਹੀਂ, ਪਾਰਟ ਉਹ ਤੁਸੀਂ ਸ਼ਹਿਰ ਦੇ ਵਿੱਚ ਜਿੱਤੇ ਹੋਏ ਆ। ਬਿਲਕੁਲ ਜੀ ਬਿਲਕੁਲ, ਤੇ ਤੁਹਾਡੇ ਹੋ ਸਕਦਾ ਤੁਹਾਡੇ ਵੀ ਗ੍ਰੈਂਡਸਨਸ ਜੋ ਵੀ ਆ ਉਹ ਵੀ ਇਹਨਾਂ ਸਿਸਟਮ ਦੇ ਵਿੱਚ ਹੀ ਪੜ੍ਹ ਰਹੇ ਹੋਣ, ਗ੍ਰੈਂਡਸਨ ਜਾਂ ਗ੍ਰੈਂਡ ਡਾਟਰ, ਗ੍ਰੈਂਡ ਚਿਲਡਰਨ ਆਈ ਸ਼ੁੱਡ ਸੇ, ਉਹ ਵੀ ਹੋ ਸਕਦਾ ਇੱਥੇ ਐਸੇ ਸਿਸਟਮ ਦੇ ਵਿੱਚ ਪੜ੍ਹ ਰਹੇ ਹੋਣ, ਤਾਂ ਉਹਨਾਂ ਲਈ ਵੀ ਤੁਸੀਂ ਐਡਵੋਕੇਸੀ ਕਰਨੀ ਕਿ ਤੁਹਾਡਾ ਫਰਜ਼ ਨਹੀਂ ਬਣਦਾ। LMIA ਵਾਲਾ ਜਿਹੜਾ ਵਰਕ ਪਰਮਿਟ ਵਾਲਿਆਂ ਦੇ ਬੱਚਿਆਂ ਦਾ ਕਿੰਨਾ ਕੇ 'ਚ ਇਫੈਕਟ ਆ, ਉਹ ਤਾਂ ਉਹਨਾਂ ਕੋਲ ਡਾਟਾ ਹੈਗਾ ਨਾ ਵੀ ਕਿੰਨੇ ਬੰਦੇ ਨੂੰ ਸੱਦ ਰਿਹਾ, ਉਹ ਤਾਂ ਉਹਨਾਂ ਦੇ ਸਿਸਟਮ 'ਚ ਆ ਰਿਹਾ। ਬਿਲਕੁਲ ਜੀ, ਜਿਸ ਤਰ੍ਹਾਂ ਹੁਣ ਅਗਲੇ ਸਾਲ ਦੀਆਂ ਜਿਹੜੀਆਂ ਪ੍ਰੈਡਿਕਸ਼ਨਸ ਆ, ਵੀ ਫੈਡਰਲ ਗਵਰਨਮੈਂਟ ਕਹਿਤਾ ਵੀ ਸੀ 1.2 million ਜਿਹੜੇ ਨਵੇਂ ਰੈਜੀਡੈਂਟਸ ਲੈ ਕੇ ਆਉਣੇ ਹੈਗੇ ਅੱਡ ਅੱਡ ਸੂਬਿਆਂ ਦੇ ਵਿੱਚ, BC ਦੇ ਵਿੱਚ ਸਾਰਿਆਂ ਨਾਲੋਂ ਜ਼ਿਆਦਾ ਨੰਬਰਸ ਆਉਣੇ ਹੈਗੇ ਆ, ਔਰ ਪ੍ਰੋਵਿੰਸ਼ੀਅਲ ਗਵਰਨਮੈਂਟ ਇਹ ਛਾਤੀ 'ਤੇ ਹੱਥ ਮਾਰ ਕੇ ਕਹਿੰਦੇ ਆ ਵੀ ਸਾਡੇ ਕੋਲ ਅਸੀਂ ਇੰਨੇ ਇਮੀਗ੍ਰੈਂਟਸ ਲੈ ਆਏ ਸਿਸਟਮ ਦੇ ਵਿੱਚ, ਐਬਸੋਲੂਟਲੀ ਲਿਆ, ਯੂ ਡਿਡ ਵੰਡਰਫੁਲ ਜੋਬ, ਪਰ ਕੀ ਉਹਨਾਂ ਬੰਦਿਆਂ ਨੂੰ ਲਿਆ ਕੇ ਤੁਸੀਂ ਇੱਥੇ ਜੋ ਰਿਸੋਰਸ ਚਾਹੀਦੇ ਉਹ ਤੁਸੀਂ ਕ੍ਰੀਏਟ ਕੀਤੇ, ਜੋਬਾਂ ਕ੍ਰੀਏਟ ਹੋਈਆਂ, ਕੀ ਤੁਹਾਡੀ ਸਕੂਲਸ ਇਨਫ ਹੈਗੇ ਆ, ਤੁਹਾਡੇ ਕੋਲ ਸੜਕਾਂ ਇਨਫ ਹੈਗੀਆਂ, ਤੁਹਾਡੇ ਕੋਲ ਬ੍ਰਿਜਿਸ ਹੈਗੇ ਆ, ਹੋਸਪਿਟਲ ਹੈਗੇ ਆ, ਹੁਣ ਸਾਰੀ ਹੋਸਪਿਟਲ ਦੀ ਗੱਲ ਕਰੀਏ ਤੇ ਪਿਛਲੀ ਗੌਰਮੈਂਟ ਵੀ ਇਹ ਗੌਰਮੈਂਟ ਵੀ ਸਾਲਾਂ ਬੱਧੀ ਹੋ ਗਈ ਜੀ, ਦੇਖਦਿਆਂ ਨੂੰ ਉੱਥੇ ਐਮਰਜੈਂਸੀ ਚਲੇ ਜਾਓ 8-8 ਘੰਟੇ ਦੀ ਵੇਟ ਹੋ ਗਈ। ਲੋਕ ਜਿਹੜਾ ਹਿੱਸਾ ਦਿੰਦੇ ਆ, ਹੁਣ ਜਦ ਮੇਰਾ ਪ੍ਰੋਪਰਟੀ ਟੈਕਸ ਆਉਣਾ ਉਹਦੇ 'ਤੇ ਸਕੂਲ ਦੇ ਲਈ ਖਰਚਾ ਲਿਖਿਆ ਹੋਇਆ, ਅਸੀਂ ਪੈਸੇ ਦਿੰਦੇ ਹਾਂ, ਈਵਨ ਇੱਕ ਦਿਨ ਵੀ ਪਬਲਿਕ ਸਕੂਲ 'ਚ ਮੈਂ ਆਪਣੇ ਬੱਚੇ ਨਹੀਂ ਭੇਜੇ ਜਦ ਦਾ ਮੈਂ 25-26 ਸਾਲਾਂ ਦਾ, ਮੈਂ ਪੈਸੇ ਦੇ ਰਿਹਾ, ਤੁਸੀਂ ਦੇ ਰਹੇ ਹੋ, ਹੁਣ ਵੀ ਆਪਾਂ ਦੇ ਰਹੇ ਹਾਂ, ਬੱਚੇ ਪੜ੍ਹਦੇ, ਚਲੋ ਆਪਣੇ ਪੋਤੇ ਪੋਤੀਆਂ ਆਉਣਗੀਆਂ, ਦੋਤੇ ਦੋਤੀਆਂ ਆਉਣਗੀਆਂ, ਲੋਕ ਤਾਂ ਆਪਣਾ ਹਿੱਸਾ ਦੇ ਰਹੇ ਨੇ ਜੀ। ਬਿਲਕੁਲ ਜੀ, ਪਰ ਲੋਕ ਫਿਰ ਹੁਣ ਇਹ ਵਿਕਟਮ ਜਿਹੜਾ ਬਣ ਰਹੇ ਨੇ ਜਿਹਦਾ ਬੱਚਾ, ਹੁਣ ਤੁਸੀਂ ਕੱਲ੍ਹ ਵਾਲੀ ਇੰਟਰਵਿਊ ਤੁਹਾਡੀ ਮੈਂ ਦੇਖ ਰਿਹਾ TV 'ਤੇ, ਜਵਾਕ ਅੰਦਰੋਂ ਯਾਰ ਤਰਲੋ ਮੱਛੀ ਹੋ ਕੇ ਨਿਕਲ ਰਿਹਾ ਕੈਬਨ ਦੇ ਵਿੱਚੋਂ, 27-28 ਡਿਗਰੀ ਗਰਮੀ ਆ, ਅਸੀਂ ਕਿਹੜੀ ਗੱਲ, ਕਿਹੜੇ ਅਸੀਂ ਦਮਗਜੇ ਮਾਰਦੇ ਹਾਂ, ਅਸੀਂ ਕੈਨੇਡੀਅਨ, ਅਸੀਂ ਕੈਨੇਡੀਅਨ, ਆਹ ਹਾਲ ਜਦ ਕੋਈ ਸੁਣਦਾ ਅਮਰੀਕਾ 'ਚ, ਕੋਈ ਆਸਟ੍ਰੇਲੀਆ 'ਚ, ਕੋਈ ਨਿਊਜ਼ੀਲੈਂਡ, ਜਦੋਂ ਮੈਸੇਜ ਕਰਦੇ ਹੋ ਕਹਿੰਦੇ ਯਾਰ ਇਹੋ ਜਿਹੇ ਸਿਸਟਮ ਤੁਸੀਂ ਰਹਿ ਰਹੇ ਹੋ, ਤੁਹਾਡੇ ਜਵਾਕ ਪੋਰਟੇਬਲ 'ਚ ਪੜ੍ਹ ਰਹੇ ਨੇ, ਤੁਹਾਨੂੰ 11-11 ਘੰਟੇ ਹਸਪਤਾਲ 'ਚ ਵੇਟ ਕਰਨੀ ਪੈਂਦੀ ਹੈ। ਸੋ ਇਹਨੂੰ ਹੁਣ ਆਪਾਂ ਇਹਦੇ ਇਸ਼ੂ ਜਿਹੜੇ ਆਪਾਂ ਦੱਸ ਰਹੇ ਵੋਕਲ, ਇਹਨੂੰ ਫਿਕਸ ਕਿਵੇਂ ਹੋਊਗਾ?
फिक्स तो फंडिंग नाल ही होना जी, जिस तरह मैं हुणे दस के हटिया। देखो पहला तो टैंपरेरी सल्यूशन यह हैगा भी जिहड़ी इहनूं पोर्टेबल्स की सांभ संभाल हैगी है, जे इन्हां दी मूविंग कॉस्ट है वह साडे ऑपरेटिंग बजट दे विच्चों जा रही है। इस साल असी 35-36 पोर्टेबल जिहड़े मूव करके दूजे स्कूलों विच रखे है। मूव तो भाव भी जिस तरह सलेवन हाइट सैकेंडरी दे विच साडी एक्सपेंशन होगी, उत्थे साडे कोले 10-12 पोर्टेबल पए सीगे, उह असी चक के हुण उत्थे लैके जाणे आ जिथे अगले साल सानू लोड हैगी आ। उहनां नूं चक के लिजाणा, उहदा बेस बनाउणा, फिर उहदी पूरी इलैक्ट्रिकल जिहड़ी फिटिंग दुबारा होणी आ, फिर उहदियां स्टेयर्स बननियां हैगियां, फिर उहदे सिटी तों परमिट वगैरह लैणे, उह काफ़ी लंबा प्रोसैस हैगा उहदी, फिर ट्रांसपोर्टेशन उहनां दी ट्रकां दे उत्ते। उह पोर्टेबल्स नूं मूव करन दा साडा $4.8 million खर्चा जी, $4.8 million डायरैक्टली क्लासरूम विच्चों बाहर आ गया। उही असी $4.8 million वाधू एजुकेशन असिस्टेंट हायर करन लई लांदे, टीचर ऑन कॉल हायर करन लई लांदे जां टीचर्स हायर करे, उह बच्चों के उत्ते उहदा इफेक्ट पै रहा हैगा किते ना किते। पहला तो यह हल होना चाहिए भी जिहड़ी उह फंडिंग हैगी आ ਉਹ ਗਵਰਨਮੈਂਟ ਦਾ ਸਿੱਧਾ ਜਵਾਬ ਇਹ ਹੈ ਵੀ ਸਾਡੇ ਕੋਲ ਕੋਈ ਇੱਦਾਂ ਦਾ ਮਾਡਲ ਨਹੀਂ ਹੈਗਾ ਵੀ ਇਹ ਸਾਨੂੰ ਫੰਡ ਕਰ ਸਕੀਏ, ਵੀ ਇਹ ਨਾ ਤਾਂ ਕੈਪੀਟਲ ਹੈ ਨਾ ਓਪਰੇਟਿੰਗ ਹੈ। ਸੋ ਦੇ ਨੀਡ ਟੂ ਡਿਜ਼ਾਈਨ ਸਮਥਿੰਗ ਫੋਰ ਸਰ, ਚੇਂਜ ਕਰ ਦਿਓ ਇਹ ਪਾਲਿਸੀਆਂ, ਕਿਤੇ ਇਲਾਹੀ ਥੋੜ੍ਹਾ ਨੇ, ਗਵਰਨਮੈਂਟ ਨਹੀਂ ਬਣਾਉਣੀ ਆ ਪਾਲਿਸੀਜ਼। ਸੋ ਕਿਸੇ ਵੀ ਤਰੀਕੇ ਨਾਲ ਉਹ ਕਹਿੰਦੇ ਜੀ ਅਸੀਂ ਵੀ ਵਿਲ ਫਾਈਂਡ ਅਨਦਰ ਵੇਜ਼ ਟੂ ਫੰਡ ਦੀ ਸਿਟੀ, ਹੈ ਨਾ। ਪਰ ਫੰਡ ਕਿੱਦਾਂ, ਜੇ ਤੁਸੀਂ ਮੀਲ ਪ੍ਰੋਗਰਾਮ ਲਈ ਫੰਡ ਕਰ ਦਿੰਦੇ ਹੋ ਸਾਨੂੰ, ਵਾਧੂ ਮਨੀ ਕਰ ਦਿੰਦੇ ਹੋ ਸਾਨੂੰ, ਓਨੀ ਲੋੜ ਵੀ ਨਹੀਂ ਹੈਗੀ ਮੀਲ ਪ੍ਰੋਗਰਾਮ ਲਈ, ਉਹਦੇ ਵਿੱਚੋਂ ਫਿਰ ਸਾਨੂੰ ਗਾਈਡਲਾਈਨ ਆ ਜਾਂਦੀ ਵੀ ਇਹ ਕਿਸੇ ਹੋਰ ਪਾਸੇ ਤੁਸੀਂ ਇਹਨੂੰ ਵਰਤ ਨਹੀਂ ਸਕਦੇ। ਸੋ ਉਹਦਾ ਫੰਡਿੰਗ ਦਾ ਸਾਨੂੰ ਕੀ ਲਾਭ ਹੋਇਆ, ਰਾਈਟ। ਸੋ ਇਹ ਗੌਰਮੈਂਟ ਨੂੰ ਆਪਣੀਆਂ ਪੋਲਿਸੀਜ਼ ਚੇਂਜ ਕਰਨ ਦੀ ਲੋੜ ਹੈ। ਸੈਕਿੰਡਲੀ ਲੌਂਗ ਟਰਮ ਪਲੈਨਿੰਗ ਦੀ ਲੋੜ ਹੈ, ਚਾਹੇ ਉਹ ਆਪਣੀ ਸਿਵਿਕ ਲੋਕਲ ਗੌਰਮੈਂਟ ਹੈ, ਉਹਨਾਂ ਨੂੰ ਪਲੈਨਿੰਗ ਦੇ ਵਿੱਚ ਆਪਣੇ ਸੁਧਾਰ ਕਰਨ ਦੀ ਲੋੜ ਹੈ। ਜਿੱਥੇ ਵੀ ਨਵੀਆਂ NCP ਹੁੰਦੀਆਂ ਸਕੂਲਾਂ ਲਈ ਜਗ੍ਹਾ ਰੱਖਵੀਂ ਰੱਖੋ। ਜਿਹੜੀ ਪ੍ਰੋਵਿੰਸ਼ੀਅਲ ਗੌਰਮੈਂਟ ਉਹਨੂੰ ਪ੍ਰੋਐਕਟਿਵਲੀ ਪਾਰਟੀਸਪੇਟ ਕਰਨਾ ਪੈਣਾ ਵੀ ਜੇ ਸਿਵਿਕ ਗੌਰਮੈਂਟ ਨੇ ਰੱਖਤਾ, ਹੁਣ ਜਿਵੇਂ ਪੋਰਟ ਕੈਲਸ ਦੇ ਵਿੱਚ ਜਗ੍ਹਾ ਅਸੀਂ ਰੱਖਵੀਂ ਰੱਖੀ ਹੋਈ ਹੈ ਸਿਟੀ ਨੇ ਵੀ ਇੱਥੇ ਨੈਕਸਟ ਡਿਵੈਲਪਮੈਂਟ ਹੈਗੀ ਹੈ ਪੋਰਟ ਕੈਲਸ ਵਿੱਚ, ਇੱਥੇ ਏਰੀਆ ਡਿਵੈਲਪ ਹੋਣਾ ਹੈਗਾ, ਇੱਥੇ ਸਕੂਲ ਬਣਾਉਣਾ ਸੀ ਉਹਨਾਂ ਨੇ ਜਗ੍ਹਾ। ਹੁਣ ਜਿਹੜਾ ਬਿਲਡਰ ਡਿਵੈਲਪਰ ਆ ਉਹ ਕਿੰਨੇ ਮਹੀਨੇ ਵੇਟ ਕਰੂਗਾ ਉਹ ਜਗ੍ਹਾ ਪ੍ਰੋਵਿੰਸ਼ੀਅਲ ਗੌਰਮੈਂਟ ਬਾਏ ਕਰਨ ਨੂੰ। ਬਿਲਕੁਲ, ਪ੍ਰੋਵਿੰਸ਼ੀਅਲ ਗੌਰਮੈਂਟ ਨੂੰ ਚਾਹੀਦਾ ਵੀ ਜਿੱਦਾਂ ਹੀ ਜਗ੍ਹਾ ਰਾਖਵੀਂ ਹੋਈ, ਬਿਫੋਰ ਐਨੀ ਬਿਲਡਰ ਡਿਵੈਲਪਰ ਗੋ ਦੇਅਰ, ਵੀ ਉਹਨੂੰ ਪ੍ਰਾਈਜ਼ ਉੱਤੇ ਜਾਣ, ਤੁਸੀਂ ਜਾ ਕੇ ਪਹਿਲਾਂ ਖਰੀਦ ਲਓ। ਤੁਹਾਨੂੰ ਪਤਾ, ਸਿਟੀ ਨੂੰ ਪਲੈਨਿੰਗ ਦਾ ਪਤਾ ਅਤੇ ਤੁਹਾਨੂੰ ਪਤਾ ਕਿੱਧਰ ਨੂੰ NCP ਜਾਣੀ ਹੈ, ਕਿੱਧਰ ਨੂੰ OCP ਜਾਣੀ ਹੈ। ਬਿਲਕੁਲ ਜੀ, ਉਹ ਹੁੰਦਾ ਕੀ ਆ ਕਿ ਵੀ ਉਹ ਇਹਨਾਂ ਦੀਆਂ ਗਾਈਡਲਾਈਨਸ ਕੁਛ ਇਸ ਹਿਸਾਬ ਦੀਆਂ, ਸਿਟੀ ਜੋ ਸੂਬਾ ਸਰਕਾਰ ਐਜੂਕੇਸ਼ਨ ਮਿਨਿਸਟਰੀ ਨੇ ਜੋ ਆਪਣੀਆਂ ਪੋਲਿਸੀਜ਼ ਬਣਾਈਆਂ ਕੁਛ ਇਸ ਹਿਸਾਬ ਦੀਆਂ ਵੀ ਇੱਕ ਸਰਟਨ ਅਮਾਊਂਟ ਆਫ ਪਾਪੂਲੇਸ਼ਨ ਜਿੰਨੀ ਚਿਰ ਤੱਕ ਉਸ ਏਰੀਏ ਵਿੱਚ ਨਹੀਂ ਹੁੰਦੀ ਸਕੂਲ ਨਹੀਂ ਬਣ ਸਕਦਾ। ਸੋ ਉਹਦਾ ਕਰਕੇ ਇਹ ਵੀ ਆਪਣੀਆਂ ਪੋਲਿਸੀਜ਼ ਗਾਈਡਲਾਈਨ ਚੇਂਜ ਕਰਨ ਦੀ ਲੋੜ ਹੈ ਇਹਨਾਂ ਨੂੰ ਉਸ ਲੈਵਲ ਦੇ ਉੱਤੇ ਜਾ ਕੇ ਵੀ ਕਿ। ਅੱਛਾ, ਇੱਕ ਇਹ ਦੱਸਿਓ ਵੀ ਜੇ ਹੁਣ ਫੰਡਿੰਗ ਵੀ ਆ ਜਾਵੇ ਇਨ ਪਲੇਸ, ਹਾਂਜੀ, ਪਰ ਸਕੂਲ ਬਣਾਉਣ ਲਈ ਜ਼ਮੀਨ, ਉਹਦੇ ਲੋਜਿਸਟਿਕਸ, ਇਹ ਤਾਂ ਚਾਰ ਸਾਲ ਦਾ ਕੰਮ ਹੈ, ਇਹ 4 ਸਾਲਾਂ ਨੂੰ ਕਿਵੇਂ ਸਫ਼ਰ ਕਰੋਗੇ, ਸਰਵਾਈਵ ਕਰੋਗੇ ਤੁਸੀਂ? ਦੇਖੋ ਇਹ ਉਹ ਤਾਂ ਹੀ ਤਾਂ ਇਹਨੂੰ ਐਮਰਜੈਂਸੀ ਡਿਕਲੇਅਰ ਕੀਤਾ ਜੀ ਅਸੀਂ ਵੀ ਅਤੇ ਸਿਟੀ ਅਫਸਰ ਹੀ ਨੇ ਵੀ, ਕਿਉਂਕਿ ਇਹ ਸਾਨੂੰ ਦਿਖਦਾ ਵੀ ਜੇ ਅੱਜ ਵੀ ਪ੍ਰੋਵਿੰਸ਼ੀਅਲ ਗੌਰਮੈਂਟ ਕੋਈ ਆਪਦਾ ਰੁੱਖ ਚੇਂਜ ਕਰ ਲੈਂਦੇ ਆ, ਕਿਸੇ ਹੋਰ ਪਾਸੇ ਨੂੰ ਤੁਰਦੇ ਆ, ਸਾਨੂੰ ਕਹਿੰਦੇ ਵੀ ਓਕੇ ਅਸੀਂ ਤੁਹਾਨੂੰ $400 million ਅਨਾਊਂਸ ਕਰਦੇ ਹਾਂ ਇਸੇ ਸਾਲ ਹੀ, ਵਿੱਚ ਆਈ ਨੋ ਦੇ ਕੈਂਡ, ਕਿਉਂਕਿ ਫਰਵਰੀ ਦੇ ਵਿੱਚ ਬਜਟ ਬਣਦਾ ਹੈਗਾ, ਉਹ ਫਰਵਰੀ ਦੇ ਵਿੱਚ ਬਜਟ ਦੇ ਵਿੱਚ ਸਾਡੇ ਲਈ ਕੋਈ ਪ੍ਰੋਵੀਜ਼ਨ ਨਹੀਂ ਹੈਗੀ, ਅਗਲੇ ਸਾਲ ਫਰਵਰੀ ਦੇ ਵਿੱਚ ਹੋ ਸਕਦਾ ਕੁਛ ਨਾ ਕੁਛ ਵਾਧੂ ਰੱਖ ਦੇਣੇ, ਕਿਉਂਕਿ ਇਲੈਕਸ਼ਨ ਈਅਰ ਆ, ਅੰਪੜੀ ਸ਼ੋਰ ਵੀ ਜ਼ਰੂਰ ਵਾਧੂ ਰੱਖਣਗੇ ਕਰਨਗੇ। ਸੋ ਅਗਲੇ ਸਾਲ ਹੋ ਸਕਦਾ ਵੀ $400-500 million ਰੱਖ, ਜੇ ਉਹ ਮਿਲ ਵੀ ਜਾਂਦਾ ਸਿਟੀ ਅਫਸਰ ਹੀ ਨੂੰ ਅਗਲੇ ਸਾਲ $400-500 million ਜਿਹਦੀ ਮੈਂ ਗੱਲ ਕਰਦਾ, ਤਾਂ ਉਹ ਹਰੇਕ ਸਾਲ ਮਿਲੇ ਤਾਂ ਜਾ ਕੇ 10-12 ਸਾਲਾਂ ਦੇ ਵਿੱਚ ਮੈਂ ਤੁਹਾਨੂੰ ਅੱਗੇ ਵੀ ਦੱਸ ਤਾਂ ਸੈੱਟ ਹੋਊ ਕੰਮ ਜੀ। ਅੱਛਾ ਜੀ, ਜਿਹੜੀ ਹੁਣ ਜ਼ਮੀਨ ਘਟਦੀ ਹੈ, ਇਹਦੇ ਲਈ ਤੁਹਾਡੇ ਕੋਲ ਹੁਣ ਥਿੰਕ ਟੈਂਕ ਨੇ, ਤੁਸੀਂ ਸੋਚਦੇ ਹੋ ਜਾਂ ਜ਼ਮੀਨ ਸ਼ਹਿਰ 'ਚ ਘਟ ਰਹੀ ਹੈ, ਪਲੈਨ ਹੋਇਆ ਨਹੀਂ ਪਹਿਲਾਂ, ਇੰਪ੍ਰੋਪਰ ਪਲੈਨਿੰਗ ਆ। ਹੁਣ ਵੈਨਕੂਵਰ ਕਿੰਨਾ ਡੈਂਸ ਆ, ਉਹਨਾਂ ਦੇ ਸਕੂਲ ਦੇਖੋ, ਪ੍ਰਾਈਵੇਟ ਸਕੂਲ ਦੇਖੋ, ਉਹਨਾਂ ਦਾ ਸਿਸਟਮ ਦੇਖੋ, ਕਰਾਫਟਸਨ ਆ ਅਤੇ ਵੱਡੇ ਵੱਡੇ ਸਕੂਲ ਜਿਹੜੇ ਨੇ, ਰਿਨਾਊਂਡ ਸਕੂਲ ਨੇ। ਸਰੀ 'ਚ ਤਾਂ ਕੋਈ ਪ੍ਰਾਈਵੇਟ ਸਕੂਲ ਜਿਹੜੇ ਛੋਟੇ 2 ਸਕੂਲ ਨੇ, ਅਤੇ ਪਰ ਹੁਣ ਇਹਦੇ ਲਈ ਜਾਂ ਜ਼ਮੀਨ ਘਟੂ, ਫਿਰ ਸਕੂਲ ਕਿੱਥੇ ਬਣਨਗੇ ਜੀ? ਜਿਵੇਂ ਹੁਣ ਮਲਟੀ ਫੈਮਲੀ ਦੀ ਗੱਲ ਚੱਲ ਰਹੀ ਹੈ, ਹਾਈ ਰਾਈਜ਼ ਦੀ ਡਾਊਨ ਟਾਊਨ 'ਚ ਗੱਲ ਚੱਲ ਰਹੀ ਹੈ, ਡਾਊਨ ਟਾਊਨ ਦੇ ਵਿੱਚ ਹਾਈ ਰਾਈਜ਼ ਤਾਂ ਉਹ ਕਹਿੰਦੇ 30 ਬਣਾਉਣੀਆਂ ਸੀ, ਖੁੰਬਾਂ ਵਾਂਗੂ ਨਿਕਲਣਗੀਆਂ, ਅਤੇ ਉੱਥੇ ਸਕੂਲ ਕਿੱਥੇ ਆ?
देखो वो एक वड्डी समस्या होन जा रही है साडे लई, और दूजी जिहड़ी सारे नालों जिहड़ा वड्डा चिंता दा विशा साडे लई बणिया होया वो फ्लीटवुड दी जिहड़ी एक्सपेंशन हैगी स्काई ट्रेन स्टेशन दी जिहड़ी लैंगली नूं जा रही है। उत्थे जे फ्लीटवुड दे विच साडा जिहड़ा कैपिटल प्रोजेक्ट ऑफिस हैगे मिस्टर डेव रायली उहदे डायरेक्टर हैगे आ, उन्हां ने डाटा प्रजेंट कीता मिनिस्ट्री ऑफ एजुकेशन दे सामने, सारे लोकल एम एल एज़ नूं पता है इस बारे, मिनिस्टरां नूं पता हैगा कि ਜਿੰਨੇ ਸਾਡੇ ਕੋਲ ਮੌਜੂਦਾ ਫਲੀਟਵੁੱਡ ਦੇ ਵਿੱਚ ਸਕੂਲ ਹੈਗੇ ਅਸੀਂ ਸਾਰੇ ਸਕੂਲਾਂ ਦੀ ਮੈਕਸੀਮਮ ਪਹਿਲਾਂ ਤਾਂ ਐਕਸਪੈਂਸ਼ਨ ਕਰ ਦਈਏ ਕਿ ਵੀ ਜਿੱਥੋਂ ਤੱਕ ਪੋਸੀਬਿਲਿਟੀ ਹੈਗੀ ਉਹਨੂੰ ਕਲਾਸਰੂਮ ਐਡ ਕਰ ਲਓ, ਪਹਿਲਾਂ ਤਾਂ ਉਹਦੇ ਲਈ ਫੰਡਿੰਗ ਚਾਹੀਦੀ ਆ। ਉਸ ਤੋਂ ਬਾਅਦ ਸਾਨੂੰ ਘੱਟੋ ਘੱਟ 5 ਐਲੀਮੈਂਟਰੀ ਸਕੂਲ ਅਤੇ 1 ਸੈਕੰਡਰੀ ਸਕੂਲ ਲਈ ਉੱਥੇ ਜਗ੍ਹਾ ਪਰਚੇਜ਼ ਕਰਨ ਦੀ ਲੋੜ ਹੈ ਫਲੀਟਵੁੱਡ 'ਚ। ਫਲੀਟਵੁੱਡ ਦੇ ਵਿੱਚ ਸਿਰਫ ਸਕਾਈ ਟ੍ਰੇਨ ਦੀ ਜੋ ਐਕਸਪੈਂਸ਼ਨ ਹੈਗੀ ਅਗਲੇ 10 ਸਾਲਾਂ ਦੇ ਵਿੱਚ ਉਹਨੂੰ ਫੀਡ ਕਰਨ ਨੂੰ 10-10 ਮਿਲੀਅਨ ਦਾ ਵੇਚੀ ਜਾਂਦੇ ਨੇ ਬਿਲਡਰ ਡਿਵੈਲਪਰ ਗੱਲਾਂ ਚੱਲ ਰਹੀਆਂ ਤੇ ਉਹ ਲੋਕ ਰਹਿਣਗੇ ਕਿੱਥੇ ਆ ਕੇ? ਤੇ ਸਾਨੂੰ ਐਲੀਮੈਂਟਰੀ ਸਕੂਲ ਲਈ ਮਿਨੀਮਮ 5 acres ਚਾਹੀਦਾ ਤੇ ਸੈਕੰਡਰੀ ਲਈ ਮਿਨੀਮਮ 10-15 acres ਚਾਹੀਦਾ। ਤੋ ਇਹ ਕਿੱਥੋਂ ਜਗ੍ਹਾ ਆਊਗੀ ਜੀ? ਕਿਤੇ ਵੀ ਹੈ ਨਹੀਂ। ਹੁਣ ਅਸੀਂ ਸਾਡਾ ਜਿਹੜਾ ਕੈਪੀਟਲ ਪ੍ਰੋਜੈਕਟ ਆਫਿਸ ਹੈਗਾ ਉਹ ਹੁਣ ਇਸ ਗੱਲ ਦੇ ਉੱਤੇ ਸਟੱਡੀ ਕਰ ਰਹੇ ਹੈਗੇ ਵੀ ਅਸੀਂ ਹਾਈ ਰਾਈਜ਼ ਦੇ ਵਿੱਚ ਸਕੂਲ ਕਿੱਦਾਂ ਬਣਾਉਣੇ ਆ। ਹਾਂ, ਜੇ ਉੱਥੇ ਅਸੀਂ ਹਾਈ ਰਾਈਜ਼ ਵਿੱਚ ਸਕੂਲ ਬਣਾਉਂਦੇ ਹਾਂ ਤਾਂ ਪਲੇ ਗਰਾਊਂਡ ਪਲੇ ਸਪੇਸ ਕਿੱਥੋਂ ਹੋਏਗੀ ਬੱਚਿਆਂ ਦੀ? ਕਿੱਧਰ ਨੂੰ ਗੱਲ ਚੱਲੀ ਆ? ਜੇ 4 ਥੱਲੜੇ ਫਲੋਰ ਲੈ ਵੀ ਲੈ, ਜਵਾਕਾਂ ਨੂੰ ਖੜਾਉਣ ਕਿੱਥੇ ਲਿਜਾਉਣਾ? ਕਿੱਥੇ ਹੈ ਜੀ? ਪਾਰਕਿੰਗ ਕਿੱਥੇ ਲਾਉਂਗੇ? ਬਿਲਕੁਲ ਜੀ। ਇਹ ਤਾਂ ਜੀ ਮੇਰੇ ਖਿਆਲ ਮੈਨੂੰ ਲੱਗਦਾ ਵੀ ਇੱਥੇ ਆਪਣੀ ਤਾਣੀ ਇੰਨੀ ਉਲਝ ਗਈ, ਇਹ ਤਾਂ ਸੁਲਝ ਨਹੀਂ ਰਹੀ ਮੈਨੂੰ। ਇਹ ਬਹੁਤ ਵੱਡਾ ਸੀਰੀਅਸ ਕ੍ਰਾਈਸਿਸ ਬਣਨ ਜਾ ਰਿਹਾ ਜੀ ਆਉਂਦੇ ਕੁਝ ਸਾਲਾਂ। ਜਾਂ ਗਵਰਨਮੈਂਟ ਐਗਰੀਕਲਚਰ ਲੈਂਡ ਰਿਜ਼ਰਵ ਦੇ ਵਿੱਚ ਕੋਈ ਐਗਜ਼ੈਂਪਸ਼ਨ ਦਵੇ ਤੇ ਕੋਈ ਸਕੂਲ ਬਿਲਡ ਹੋਣ, ਆਊਟ ਆਫ ਕੈਚਮੈਂਟ ਬਿਲਡ ਹੋਣ, ਅਦਰਵਾਈਜ਼ ਤਾਂ ਐਡਜਸਟ ਨਹੀਂ ਹੋਣਾ ਹੈ। ਬਿਲਕੁਲ ਜੀ, ਅਸੀਂ ਬੇਨਤੀ, ਮੈਂ ਵੀ ਲਾਸਟ ਜਿਹੜੀ ਸਾਡੀ ਸਮਿਟ ਮੀਟਿੰਗ ਸੀਗੀ ਉਹਦੇ ਵਿੱਚ ਮੈਂ ਬੇਨਤੀ ਕੀਤੀ ਸੀਗੀ ਐਜੂਕੇਸ਼ਨ ਮਿਨਿਸਟਰ ਨੂੰ, ਸਾਰਾ ਡਿਪਟੀ ਆਪਣੇ ਮਿਨਿਸਟਰ ਵੀ ਉੱਥੇ ਸੀਗੇ, ਸਾਰਾ ਉਹਨਾਂ ਦਾ ਸਟਾਫ ਸੀਗਾ। ਮੈਂ ਉਹਨਾਂ ਨੂੰ ਇਹੀ ਆਖਿਆ ਵੀ ਤੁਸੀਂ ਪ੍ਰੋਵਿੰਸ਼ੀਅਲ ਗਵਰਨਮੈਂਟ ਕੋਲ ਸਾਡੀ ਜਿਹੜੀ ਡਿਮਾਂਡ ਇਹ ਲੈ ਕੇ ਜਾਓ ਵੀ ਜਿਹੜੀ ਅਨਯੂਜ਼ਡ ALR ਲੈਂਡ ਆ, ਔਰ ਬਹੁਤ ਸਾਰੀ ਅਨਯੂਜ਼ਡ ALR ਲੈਂਡ ਪਈ ਆ ਜਿੱਥੇ ਅੱਜ ਤੱਕ ਬਿਨਾਂ ਘਾਹ ਤੋਂ ਹੋਰ ਕੁਛ ਨਹੀਂ ਹੋਇਆ। ਉਹ ਕਈ ਜਗ੍ਹਾ 'ਤੇ ਇਹ ਹੈ ਵੀ ਰੋੜੇ ਹੀ ਪਏ ਆ, ਘਾਹ ਵੀ ਨਹੀਂ ਹੁੰਦਾ। ਉਸ ਅਨਯੂਜ਼ਡ ALR ਲੈਂਡ ਨੂੰ ਤੁਸੀਂ ਜਿਹੜਾ ਸਕੂਲਾਂ ਲਈ ਜਾਂ ਹਸਪਤਾਲਾਂ ਲਈ, ਹੋਰ ਕਿਸੇ ਕੰਮ ਲਈ ਨਹੀਂ ਨਾ ਛੱਡੋ, ਤੁਸੀਂ ਸਿਰਫ ਸਕੂਲ ਤੇ ਹਸਪਤਾਲਾਂ ਲਈ ਪ੍ਰੋਵੀਜ਼ਨ ਦੇ ਦਿਓ ਵੀ ਇਹ ਦੋ ਚੀਜ਼ਾਂ ਜਿਹੜੀਆਂ ਇੱਥੇ ਕੰਸਟਰਕਟ ਹੋ ਸਕਦੀਆਂ। ਸਰਕਾਰ ਦੀ ਉਹ ਜ਼ਮੀਨ ਆ, ਸਰਕਾਰ ਦਾ ਹੀ ਸਕੂਲ ਨੇ। ਬਿਲਕੁਲ ਜੀ। ਅੱਛਾ, ਲੋਕ ਕੀ ਕਰਨ? ਲੋਕ, ਕਿਉਂਕਿ ਹੁਣ ਇਹ ਗੱਲ ਤਾਂ ਚੱਲ ਰਹੀ ਹੈ ਸਰੀ ਦੇ ਵਿੱਚੋਂ, ਇੰਨੇ MLA ਬਣ ਗਏ ਜੀ, ਇੰਨੇ ਮਿਨਿਸਟਰ ਬਣ ਗਏ, ਲੋਕ ਕੁਛ ਕਰ ਸਕਦੇ ਨੇ? ਦੇਖੋ, ਮੈਂ ਅੱਗੇ ਵੀ ਇਹੀ ਬੇਨਤੀ ਕਰਕੇ ਹਟਿਆ, ਉਹ ਹਰ ਵਾਰੀ ਕਰਦਾ ਹੈਗਾ ਵੀ ਜਿਹੜੇ ਤੁਹਾਡੇ ਲੋਕਲ MLA ਹੈਗੇ ਆ, ਤੁਹਾਡੇ ਲੋਕਲ ਮਿਨਿਸਟਰ ਹੈ, ਉਹਨਾਂ ਨੂੰ ਜਾ ਕੇ ਪਰਸਨਲੀ ਮਿਲੋ। ਨਹੀਂ ਸਮਾਂ ਹੈਗਾ, ਉਹਨਾਂ ਨੂੰ ਈਮੇਲ ਕੱਢ ਲਓ, ਉਹਨਾਂ ਦੀਆਂ ਸਾਰਿਆਂ ਦੀਆਂ ਈਮੇਲਸ ਵੈਬਸਾਈਟ ਤੋਂ ਤੁਸੀਂ ਗੂਗਲ 'ਤੇ ਸਰਚ ਕਰਕੇ ਕੱਢ ਸਕਦੇ ਹੋ, ਰਾਈਟ? ਉਹਨਾਂ ਨੂੰ ਈਮੇਲ ਕਰੋ ਵੀ ਸਾਡੇ ਇਹ ਕੰਸਰਨ ਹੈਗੇ ਆ ਅਤੇ ਇਹ ਗੰਭੀਰ ਹੁੰਦੇ ਜਾ ਰਹੇ ਆ, ਵੀ ਅਸੀਂ ਤੁਹਾਨੂੰ ਆਪਦੇ ਨੁਮਾਇੰਦੇ ਚੁਣ ਕੇ ਉੱਥੇ ਬਿਠਾਇਆ ਹੈਗਾ, ਤੁਸੀਂ ਸਕੂਲ ਬੋਰਡ ਦੀ ਅਤੇ ਲੋਕਲ ਜਿਹੜੀ ਸਿਟੀ ਮਿਊਨਿਸਪੈਲਿਟੀ ਹੈਗੀ ਉਹਨਾਂ ਦੀ ਬਾਂਹ ਫੜੋ ਤਾਂ ਜੋ ਇਹਨਾਂ ਸਮੱਸਿਆਵਾਂ ਦਾ ਹੱਲ ਹੋ ਸਕੇ। ਕਿਉਂਕਿ ਜਦੋਂ 78,000 ਹੁਣ 80,000 ਸਾਡੀ ਪਾਪੂਲੇਸ਼ਨ ਪਹੁੰਚ ਜਾਣੀ ਆ ਅਗਲੇ ਸਾਲ, 80,000 ਸਟੂਡੈਂਟਸ ਦੇ ਜਿਹੜੇ ਮਾਪੇ ਹੈਗੇ ਆ, ਜੇ 1,60,000 ਪੇਰੈਂਟ ਇਕੱਠਾ ਹੋ ਕੇ ਈਮੇਲ ਕਰਦੇ ਤਾਂ ਮੇਰੇ ਹਿਸਾਬ ਨਾਲ ਪੂਰੀ ਮਿਨਿਸਟਰੀ ਹਿੱਲ ਸਕਦੀ ਹੈ ਜੀ। ਬਹੁਤ ਵੱਡੀ ਗੱਲ ਹੈ। ਬਿਲਕੁਲ ਜੀ। ਅਤੇ ਸ਼ਹਿਰ ਦੀ ਵਸੋਂ ਹੁਣ 650,000-7 lakh ਗਿਣੇ ਜਾਂਦੇ ਨੇ, 1 million ਬੰਦਾ ਬੈਠਾ ਸ਼ਹਿਰ ਦੇ ਵਿੱਚ, ਵਰਕ ਪਰਮਿਟ ਵਾਲੇ, LMI ਵਾਲੇ, ਸਾਡੇ ਸੁਪਰ ਵੀਜ਼ੇ ਵਾਲੇ ਮਾਪੇ, ਉਹ ਤਾਂ ਸੈਂਸਸ ਦੇ ਵਿੱਚ ਲਿਖੇ ਨਹੀਂ ਤੁਸੀਂ। ਹਾਂਜੀ। ਅਤੇ ਬੇਸਮੈਂਟਾਂ 2 ਨੇ, 1 ਵਾਲਿਆਂ ਨੇ ਦੱਸਤੀ, ਦੂਜੀ ਬੇਸਮੈਂਟ 'ਚ 4 ਬੰਦੇ ਰਹਿੰਦੇ, ਉਹ ਦੱਸੇ ਨਹੀਂ। ਸਾਡਾ ਵੀ ਜਿਹੜਾ ਇਹਦੇ ਵਿੱਚ ਫਾਲਟ ਹੈ, ਪਰ ਹੁਣ ਐਕਟ ਕਰਨ ਦੀ ਲੋੜ ਹੈ। ਜਿਨ੍ਹਾਂ ਦੇ ਬੱਚੇ ਪੜ੍ਹਦੇ ਨੇ, ਐਟਲੀਸਟ 1.5 lakh ਬਹੁਤ ਐਪਲੀਕੇਸ਼ਨ ਜਿਹੜੀਆਂ ਨੇ, ਈਮੇਲਸ ਨੇ, ਜੇ ਵੋਕਲ ਹੋ ਜਾਣ, ਅਸੀਂ ਤਾਂ ਅਵੇਅਰਨੈਸ ਕਰ ਸਕਦੇ ਹਾਂ, ਤੁਸੀਂ ਆਪਣਾ ਪਾਰਟ ਕਰ ਸਕਦੇ ਹੋ, ਅਸੀਂ ਕਰ ਸਕਦੇ ਹਾਂ, ਜਿੱਥੇ ਕਮਿਊਨਿਟੀ ਕਹੇ ਟਾਊਨ ਹਾਲ ਮੀਟਿੰਗ 'ਚ ਜਾ ਸਕਦੇ ਹਾਂ। ਬਿਲਕੁਲ ਜੀ। ਤੁਹਾਡੇ ਤੱਕ ਐਕਸੈਸਿਬਿਲਟੀ ਕਿਵੇਂ ਹੋ ਸਕਦੀ ਹੈ ਜੀ? ਮੇਰਾ ਜਿਹੜਾ ਸਾਡੇ ਸਾਰੇ ਟਰੱਸਟੀਜ਼ ਦੀ ਜਿਹੜੀ ਇਨਫੋਰਮੇਸ਼ਨ sarischools.ca ਦੀ ਵੈਬਸਾਈਟ ਦੇ ਉੱਤੇ ਹੁੰਦੀ ਆ, ਸਾਡੇ ਫੋਨ ਨੰਬਰ ਵੀ ਆ, ਈਮੇਲ ਵੀ ਆ, ਜੋ ਮਰਜ਼ੀ ਮੈਨੂੰ ਐਨੀ ਟਾਈਮ ਕੋਂਟੈਕਟ ਕਰ ਸਕਦਾ ਹੈਗਾ ਅਤੇ ਮੈਂ ਹਾਜ਼ਰ ਹਾਂ। ਰਮਾਣਾ ਸਾਹਿਬ ਦੇ ਸ਼ੋਅ ਦੇ ਵਿੱਚ ਮੈਂ ਆਇਆ ਸੀਗਾ, ਉੱਥੇ ਕਿਸੇ ਕਾਲਰ ਨੇ ਇਹ ਵੀ ਸੁਝਾਅ ਦਿੱਤਾ ਵੀ ਤੁਸੀਂ ਰੈਲੀ ਕੱਢੋ, ਮੈਂ ਉਹਦੇ ਲਈ ਵੀ ਤਿਆਰ ਹਾਂ, ਮੂਹਰੇ ਲੱਗਣ ਨੂੰ ਵੀ ਤਿਆਰ ਹਾਂ, ਝੰਡਾ ਵੀ ਚੱਕਣ ਨੂੰ ਤਿਆਰ ਹਾਂ, ਇਕੱਠੇ ਮੇਰੇ ਮਗਰ ਤਾਂ ਬੰਦੇ ਤਾਂ ਇਕੱਠੇ ਹੋਣ। ਹਾਂਜੀ ਹਾਂਜੀ।
ਧੰਨਵਾਦ ਜੀ। ਵੋਕਲ ਹੋਣਾ ਬਹੁਤ ਜ਼ਰੂਰੀ ਹੈ, ਆਪਣਾ ਪਾਰਟ ਪਲੇ ਕਰਨਾ ਬਹੁਤ ਜ਼ਰੂਰੀ ਹੈ। ਹਾਲਾਂਕਿ ਪਾਰਟ ਟਾਈਮ ਕੰਮ ਹੈ, ਇਹ ਇੱਕ ਮੀਟਿੰਗ ਵਾਲਾ ਕੰਮ ਹੈ, ਤੁਸੀਂ ਹਰ ਰੋਜ਼ ਕਦੇ ਕਿਤੇ ਰੇਡੀਓ ਕਦੇ ਕਿਤੇ ਕੰਮ ਕਰ ਰਹੇ ਹੋ, ਕਮਿਊਨਿਟੀ ਲਈ ਇਹ ਇੱਕ ਬਹੁਤ ਵੱਡੀ ਮਾਣ ਵਾਲੀ ਗੱਲ ਹੈ। ਤੁਸੀਂ ਆਪਣਾ ਪਾਰਟ ਪਲੇ ਕਰਨਾ, ਫਿਰ ਕਮਿਊਨਿਟੀ ਨੂੰ ਵੀ ਲੋੜ ਹੈ ਕਿ ਬਾਹਰ ਨਿਕਲਣਾ ਪੈਣਾ, ਕਿਉਂਕਿ ਇਹ ਕ੍ਰਾਈਸਿਸ ਵੱਲ ਨੂੰ, ਜਾਂ ਸਟੇਟ ਆਫ ਐਮਰਜੈਂਸੀ ਗੱਲ ਕਹਿਤੀ, ਇੱਦਾਂ ਉੱਪਰ ਕੁਛ ਨਹੀਂ ਹੈ। ਤੁਸੀਂ ਆਪਣਾ ਐਕਟ ਕਰਤਾ ਅਤੇ ਬਰਿੰਡਾ ਲੋਕ ਉਹਨਾਂ ਨੇ ਆਪਣਾ ਕੰਮ ਕਰਤਾ, ਅਤੇ ਹੁਣ ਅੱਗੇ ਤੁਰਨਾ ਚਾਹੀਦਾ। ਬਿਲਕੁਲ ਜੀ, ਬਿਲਕੁਲ। ਧੰਨਵਾਦ ਅਤੇ ਸ਼ੁਭ ਸ਼ਾਮ। ਮਿਹਰਬਾਨੀ ਬਾਈ ਜੀ, ਤੁਹਾਨੂੰ ਬਹੁਤ ਬਹੁਤ ਧੰਨਵਾਦ, ਮੈਨੇਜਮੈਂਟ ਨੂੰ ਬਹੁਤ ਬਹੁਤ ਧੰਨਵਾਦ ਵੀ ਤੁਸੀਂ ਮੌਕਾ ਦਿੰਦੇ ਹੋ ਇੱਥੇ ਆ ਕੇ ਆਪਣੇ ਕੰਸਰਨ ਜਿਹੜੇ ਜ਼ਾਹਿਰ ਕਰਨ ਦਾ। ਦੋ ਇੱਕ ਟਾਕ ਸ਼ੋਅ ਮੈਂ ਇੱਕ ਹੋਰ ਤੁਹਾਡੇ ਨਾਲ ਇੱਕ ਦਿਨ ਕਰਨਾ ਹੈ, ਉਹ ਆ ਬੱਚੇ ਜਿਹੜੇ ਸਪੈਸ਼ਲ ਨੀਡ ਵਾਲੇ ਨੇ, ਹਾਂਜੀ, ਉਹਨਾਂ ਦੀਆਂ ਮੁਸ਼ਕਲਾਂ, ਉਹ ਮਾਪਿਆਂ ਦੀਆਂ ਮੁਸ਼ਕਲਾਂ, ਬਹੁਤ ਚੀਜ਼ਾਂ ਇਨਵੋਲਵ ਨੇ। ਮੈਂ ਫਿਰ ਤੁਹਾਨੂੰ ਇਨਵਾਈਟ ਕਰ, ਮੈਂ ਪੇਰੈਂਟਸ ਨੂੰ ਉਹਨਾਂ ਉਸ ਗਰੁੱਪ ਦੇ ਪੇਰੈਂਟਸ ਨੂੰ ਕਾਫੀ ਸਾਡੀਆਂ ਮੀਟਿੰਗਸ ਹੋਈਆਂ ਉਹਨਾਂ ਦੇ, ਮੈਂ ਬਹੁਤ ਕਲੋਜ਼ਲੀ ਉਹਨਾਂ ਦੇ ਨਾਲ ਕੰਮ ਵੀ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈਗਾ, ਪਰ ਹਾਂਜੀ ਉਹ ਕੰਸਰਨ ਹੈਗੇ ਆ, ਔਰ ਉਹਦੇ ਲਈ ਵੀ ਪੇਰੈਂਟਸ ਨੂੰ ਜਾਗਰੂਕ ਕਰਨਾ ਜਿਹੜਾ ਆਪਣਾ ਫਰਜ਼ ਬਣਦਾ। ਮੈਂ ਸੱਦਾਂਗਾ ਛੇਤੀ ਤੁਹਾਨੂੰ। ਮਿਹਰਬਾਨੀ ਜੀ, ਸ਼ੁਭ ਸ਼ਾਮ, ਥੈਂਕ ਯੂ, ਧੰਨਵਾਦ ਜੀ। ਗੈਰੀ ਥੇਨ ਦੇ ਸਕੂਲ ਟਰੱਸਟੀ ਗੱਲਬਾਤ ਕਰ ਰਹੇ ਸੀ, ਬਹੁਤ ਮਿਹਨਤ ਨਾਲ ਉਹ ਕੰਮ ਕਰ ਰਹੇ ਨੇ, ਵੱਖ ਵੱਖ ਮੀਡੀਆ ਅਦਾਰਿਆਂ 'ਤੇ ਜਾ ਕੇ ਆਪਣਾ ਹੀ ਉਹ ਡਿਊਟੀ ਕਰ ਰਹੇ ਨੇ, ਪਰ ਅਸੀਂ ਆਪਣਾ ਕੰਮ ਕਰਨ ਤੋਂ ਬਾਅਦ ਜੇ ਕਮਿਊਨਿਟੀ ਟਾਊਨ ਹਾਲ ਮੀਟਿੰਗ ਦੇ ਵਿੱਚ, ਨੁੱਕੜ ਮੀਟਿੰਗਾਂ 'ਚ ਇਕੱਠੇ ਨਹੀਂ ਹੁੰਦੇ, ਨੇਬਰਹੁੱਡ 'ਚ ਗੱਲ ਨਹੀਂ ਕਰਦੇ, ਅਤੇ ਮੋਮੈਂਟਮ ਨਹੀਂ ਬਣਾਉਂਦੇ, ਜਦ ਤੱਕ ਚੀਜ਼ਾਂ ਹੱਲ ਨਹੀਂ ਹੋਣੀਆਂ, ਅਤੇ ਅਕਾਊਂਟੇਬਲ ਜਿਹੜੇ MLA ਨੇ, ਤੁਹਾਡੇ ਮਿਨਿਸਟਰ ਨੇ, MP ਨੇ, ਉਹਨਾਂ ਨੂੰ ਖੜਾ ਕੇ ਪੁੱਛੋ ਵਿਆਹਾਂ ਸ਼ਾਦੀਆਂ 'ਚ ਵੀ ਭਾਈ ਇਹ ਸਾਡੇ ਜਵਾਕ ਪੜ੍ਹਨਗੇ ਕਿੱਥੇ, ਸਾਡੇ ਲਈ ਤੁਸੀਂ ਕਰ ਕੀ ਰਹੇ ਹੋ। 80,000 ਬੱਚਾ ਪੜ੍ਹ ਰਿਹਾ, ਪੋਰਟੇਬਲ ਆਲਰੇਡੀ 300 ਤੋਂ 400 ਹੋ ਰਿਹਾ, ਸਟੈਕ ਕਰਨ ਦੀ ਗੱਲ ਹੋ ਰਹੀ ਹੈ, ਗਰਮੀ ਅਤੇ ਠੰਡ ਬੱਚੇ ਉਹਦੇ ਵਿੱਚ ਔਖੇ ਨੇ, ਤੁਰ ਕੇ ਵਾਸ਼ਰੂਮ ਜਾਣਾ ਪੈਂਦਾ। ਇਹ ਫਸਟ ਵਰਲਡ ਕੰਟਰੀ ਨਹੀਂ ਹੈ, ਇਹ ਥਰਡ ਵਰਲਡ ਕੰਟਰੀ ਵੱਲ ਨੂੰ ਜਾ ਰਿਹਾ ਹੈ, ਇਸ ਦੇ ਬਾਰੇ ਜ਼ਰੂਰ ਗੱਲ ਕਰਨੀ ਚਾਹੀਦੀ ਹੈ। ਮੁੜ ਕੇ ਆਉਣਾ ਜੀ ਹੁਣ ਵਪਾਰ, ਕਹਿੰਦੇ ਟੋਰਾਂਟੋ ਦਾ ਜਿਹੜਾ ਸਕੂਲ ਡਿਸਟ੍ਰਿਕਟ ਹੈ ਉਹ 'ਚ 2.5 ਲੱਖ ਜਵਾਕ ਹੈ, ਸਾਡੇ ਨਾਲੋਂ 4 ਗੁਣਾ, ਉੱਥੇ ਟੋਟਲ ਪੋਰਟੇਬਲ 400 ਨੇ। ਕਿਸੇ ਦਾ ਰਿਸ਼ਤੇਦਾਰ ਬਰੈਂਪਟਨ ਮਿਸਿਸਾਗਾ 'ਚ ਰਹਿੰਦਾ, ਪੁੱਛਿਓ ਸਕੂਲ ਕਿੱਡੇ ਕਿੱਡੇ ਬਣੇ ਨੇ, ਉਹਨਾਂ ਦੇ ਅੱਧੇ ਤੋਂ ਘੱਟ ਕਮਰੇ ਨੇ ਜਿਹੜੇ ਆਕੂਪਾਈਡ ਨੇ, 2-2 ਮੰਜ਼ਿਲਾ ਸਕੂਲ ਨੇ, ਉਹ ਕਹਿੰਦੇ ਜਿੰਨੀ ਮਰਜ਼ੀ ਪਾਪੂਲੇਸ਼ਨ ਆ ਜਾਵੇ। ਅਤੇ ਇੱਥੇ ਜਿਹੜਾ ਆਉਂਦਾ ਸਰੀ, ਜਿਹੜਾ ਆਉਂਦਾ ਸਰੀ, ਜਿਹੜਾ ਆਉਂਦਾ ਸਰੀ, ਜਿਹੜਾ ਲਿਆਉਣਾ ਸਰੀ, ਸਰੀ 'ਚ ਹੋ, ਸਰੀ ਰਹੇ, ਸਰੀ ਦੇ ਵਿੱਚ ਕਮਿਊਨਿਟੀ ਬਸੇ, ਅਸੀਂ ਤਕੜੇ ਹੋਈਏ, ਪਰ ਸਾਡੇ ਹੀ ਅਗਲੀ ਪੀੜ੍ਹੀ, ਅਸੀਂ ਪੰਜਾਬ ਛੱਡਿਆ ਵੀ ਸਾਡੇ ਜਵਾਕ ਗੁਆ ਗਏ, ਗੁਆ ਲਏ ਸਮਾਨ ਚੱਕੋ ਚੱਲੀਏ, ਅਤੇ ਜਿੱਥੇ ਆ ਕੇ ਵਸੇ ਉੱਥੇ ਸਕੂਲ। ਇਹ ਜਿਹੜਾ ਅੱਜ ਤੁਸੀਂ ਸੁਣ ਰਹੇ ਹੋ ਨਾ, ਇਹ ਕ੍ਰਾਈਸਿਸ ਜਿਹੜਾ ਸਟੇਟ ਆਫ ਐਮਰਜੈਂਸੀ, ਇਹ ਮਤਲਬ ਇਹ ਕਲੈਪਸ ਹੋਣਾ ਸਿਸਟਮ, ਦੋ ਸਿਸਟਮ ਸਰੀ ਦੇ ਵਿੱਚ ਜਿਹੜੇ ਵੱਡੇ, ਹੈਲਥ ਕੇਅਰ ਦਾ ਅਤੇ ਐਜੂਕੇਸ਼ਨ ਦਾ, ਇਹ ਦੋਨੇ ਚੀਜ਼ਾਂ ਨੇ ਜਿਹਦੇ 'ਚ ਅਸੀਂ ਤੁਰੇ ਫਿਰਦੇ ਹਾਂ। ਹੋਰ ਮੈਨੂੰ ਦੱਸੋ ਕੱਢਣ ਪਾਉਣ ਨੂੰ ਕੀ ਹੈ, ਪਰ ਗੱਲ ਸੁਣੀ ਆ ਤੁਸੀਂ ਗੈਰੀ ਥਿੰਦ ਉਹਨਾਂ ਦੀ, ਬਿਲਕੁਲ ਕ੍ਰਾਈਸਿਸ ਤੇ ਹਾਂ ਅਸੀਂ। ਸਰ ਮਲਕੀਤ ਸਿੰਘ, ਮਲਕੀਤ ਸਿੰਘ ਜੀ ਤੁਸੀਂ ਏਅਰ ਤੇ ਹੋ। ਹਾਂਜੀ, ਸਤਿ ਸ਼੍ਰੀ ਅਕਾਲ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਗਿੱਲ ਸਾਹਿਬ। ਪਹਿਲਾਂ ਤਾਂ ਜਿਹੜੇ ਤੁਸੀਂ ਇਹੋ ਜਿਹੇ ਜਿਹੜੇ ਮੁੱਦੇ ਆ ਨਾ, ਅਸਲ 'ਚ ਗਿੱਲ ਸਾਹਿਬ ਰੇਡੀਓ ਤੇ ਇਹੋ ਜਿਹੇ ਮੁੱਦੇ ਆਉਣੇ ਚਾਹੀਦੇ ਆ। ਗਿੱਲ ਸਾਹਿਬ, ਅਸੀਂ ਬਹੁਤ ਜ਼ਿਆਦਾ ਨਗਾਰਿਆਂ ਨੂੰ ਤੁਰ ਪਏ ਹਾਂ, ਆਉਣ ਵਾਲੀਆਂ ਪੀੜ੍ਹੀਆਂ ਨੂੰ ਅਸੀਂ ਦੇ ਕੇ ਕੁਛ ਨਹੀਂ ਜਾਵਾਂਗੇ, ਅਸੀਂ ਗਵਾ ਕੇ ਜਾਵਾਂਗੇ। ਹੁਣ ਗਿੱਲ ਸਾਹਿਬ, ਸਾਡੇ ਇੱਥੇ ਇਲੈਕਸ਼ਨ ਆ ਜੀ ਨਾ MLA ਦੀ, ਜੀ ਜੀ। ਗਿੱਲ ਸਾਹਿਬ, ਮੈਂ 4 MLA ਜਿਹੜੇ ਇਲੈਕਟਡ ਆ ਉਹਨਾਂ ਨਾਲ ਮੈਨੂੰ ਬੈਠਣ ਦਾ ਮੌਕਾ ਮਿਲਿਆ। ਮੈਂ ਚੌਹਾਂ ਨੂੰ ਪੁੱਛਿਆ ਵੀ ਯੂਨੀਵਰਸਿਟੀ ਜਿਹੜੇ ਨਿਆਣੇ ਆ ਵੀ ਅਸੀਂ ਪਹਿਲਾਂ ਤੇ ਉਸ ਦੇਸ਼ ਨੂੰ ਛੱਡ ਕੇ ਆਏ ਜਿੱਥੇ ਅਸੀਂ ਜੰਮੇ ਪਲੇ ਸੀ, ਹੁਣ ਸਾਡੇ ਨਿਆਣੇ ਜਿਹੜੇ ਆ ਉਹ ਪੜ੍ਹਾਈ ਕਰਕੇ ਕੋਈ ਆਸਟ੍ਰੇਲੀਆ ਜਾ ਰਿਹਾ, ਕੋਈ ਇੰਗਲੈਂਡ ਜਾ ਰਿਹਾ, ਕੋਈ ਅਮੈਰੀਕਾ ਜਾ ਰਿਹਾ। ਗਿੱਲ ਸਾਹਿਬ, ਇਹ ਗੱਲ ਸੋਚਣ ਵਾਲੀ ਆ, ਜਿਹੜਾ ਨਿਆਣਾ ਸਾਡਾ ਆਸਟ੍ਰੇਲੀਆ ਜਾਂ ਅਮੈਰੀਕਾ ਚਲ ਗਿਆ, ਮਤ ਸੋਚੋ ਉਹ ਬੈਕ ਕੈਨੇਡਾ ਵਾਪਸ ਆਊਗਾ। ਗਿੱਲ ਸਾਹਿਬ, ਉਹਨਾਂ ਨੂੰ ਮੈਂ ਪੁੱਛਿਆ ਜੀ ਕਿੰਨੀਆਂ ਸੀਟਾਂ। ਗਿੱਲ ਸਾਹਿਬ, MLA ਨੂੰ ਪਤਾ ਹੀ ਨੀ ਵੀ ਸੀਟਾਂ ਕਿੰਨੀਆਂ ਜੀ। ਹੁਣ ਗਿੱਲ ਸਾਹਿਬ, ਮੇਰੇ ਬੱਚੇ ਨੇ ਐਤਕੀ BSC ਕੀਤੀ ਆ, ਉਦੋਂ ਬਾਅਦ 2540 ਐਪਲੀਕੇਸ਼ਨਾਂ ਲਈਆਂ ਜੀ ਉਹਨਾਂ ਨੇ। ਗਿੱਲ ਸਾਹਿਬ, 260 ਉਹਨਾਂ ਨੇ ਰੱਖੀਆਂ, ਬਾਕੀ ਰਿਜੈਕਟ ਕਰ ਦਿੱਤੀਆਂ। 260 ਦੇ ਵਿੱਚੋਂ 90 ਬੱਚਿਆਂ ਦੀ ਇੰਟਰਵਿਊ ਆਈ ਆ, ਤੇ ਸਿਰਫ ਜਿਹੜੀਆਂ ਸੀਟਾਂ ਆ ਉਹ ਸਿਰਫ ਅਲਵਰਟਾ ਦੇ ਵਿੱਚ ਐਡਮਿੰਟਨ ਦੀ ਯੂਨੀਵਰਸਿਟੀ 'ਚ 30 ਬੱਚੇ ਰੱਖਣੇ ਆ ਜੀ ਉਹਨਾਂ ਨੇ। ਗਿੱਲ ਸਾਹਿਬ, ਕਿਸੇ MLA ਨੂੰ ਨੀ ਇਸ ਗੱਲ ਦਾ ਪਤਾ ਜੀ ਵੀ ਕਿੰਨੀਆਂ ਸੀਟਾਂ। ਇਹ ਸਾਡੀ ਬਹੁਤ ਵੱਡੀ ਜਿਹੜੀ ਆ ਮਾਈਗ੍ਰੇਸ਼ਨ ਹੋ ਰਹੀ ਆ। ਗੱਲ ਦੂਜੀ ਜਿਹੜੀ ਰਹਿ ਗਈ ਆਪਣੀ ਹੈਲਥ ਵਾਲਾ, ਉਹ ਕਿੰਨਾ ਨਿਘਾਰ ਆ ਗਿਆ। ਫੈਮਿਲੀ ਡਾਕਟਰਾਂ ਨੇ ਬਾਹਰ ਲੈ ਕੇ ਰੱਖ ਦਿੱਤਾ ਵੀ ਅਸੀਂ
नवे पेशेंट नहीं लैने जद कनेडा विच नवे बंदे आ रहे तो पेशेंट क्यों नहीं लैने फिर उन्हां कोल तुसीं अपॉइंटमेंट ले टाइम मंगदे हो कहिंदे अज नहीं जी परसों नूं आयो जी जे तुसीं एमरजेंसी जाने हो गल साहब उत्थे छे छे सत सत घंटे की वेटिंग है जब तक का बंदा उदे ठीक हो जाता जी बिलकुल ठीक है बहुत नगारा नू पर तुहाडा मैं फिर बहुत बहुत धन्यवाद करदा गल साहब असली रेडवे ते आ इशू आने चाहिए आ जिहड़े साडे भविख दे विच गां सानू लोड़ है उन्हां चीजां दी धन्यवाद धन्यवाद भाई जी थैंक यू श्राम मनदीप सिंह तुसीं एयर ते हो लाइन नंबर 2 सत श्री अकाल गल साहब थैंक यू ਤੁਸੀਂ ਇਹ ਸ਼ੋਅ ਲੈ ਕੇ ਆਏ ਹੋ ਬੜੇ ਵਧੀਆ ਤੁਸੀਂ ਮੁੱਦੇ ਅੱਜ ਚੱਕੇ ਜਿਹੜੇ ਰੀਅਲ ਕੰਸਰਨਿੰਗ ਨੇ ਜੀ ਇੱਕ ਸਰ ਮੇਰੀ ਰਿਕੁਐਸਟ ਸੀਗੀ ਹੋਰ ਤੁਸੀਂ ਸਪੈਸ਼ਲ ਨੀਡਸ ਵਾਲੀ ਗੱਲ ਕੀਤੀ ਸੀਗੀ ਜੀ ਜੀ ਤੇ ਮੈਂ ਨਾ ਇੱਕ ਫੈਮਿਲੀ ਨੂੰ ਦੇਖ ਰਿਹਾ ਜੀ ਉਹਨਾਂ ਦਾ ਬੱਚਾ ਵੀ ਮੇਰੇ ਬੱਚੇ ਦੇ ਨਾਲ ਹੀ ਪੜ੍ਹਦਾ ਉਹਨਾਂ ਦਾ ਬੱਚਾ ਆਟਿਸਟਿਕ ਹੈ ਜੀ ਪਿਛਲੇ 3 ਸਾਲ ਤੋਂ ਇੱਕ ਗਰੁੱਪ ਫੋਟੋ ਹੁੰਦੀ ਹੈ ਜੀ ਸਾਲ ਚ ਇੱਕ ਵਾਰੀ ਹਨਾ ਕਿ ਤੁਸੀਂ ਸੈਕਿੰਡ ਕਲਾਸ ਦੇ ਬੱਚੇ ਹੋ ਗਏ ਉਹਦੇ ਉਹਨਾਂ ਦੇ ਬੱਚੇ ਦੀ ਕਦੀ ਵੀ ਉਹ ਗਰੁੱਪ ਫੋਟੋ ਚ ਉਹਨੂੰ ਇਨਕਲੂਡ ਨਹੀਂ ਕੀਤਾ ਗਿਆ ਜੀ ਹਰ ਵਾਰੀ ਉਹਨੂੰ ਕੋਈ ਨਾ ਕੋਈ ਬਹਾਨਾ ਦੱਸ ਦਿੱਤਾ ਜਾਂਦਾ ਹੈ ਕਿ ਇਸ ਵੇਲੇ ਜਦੋਂ ਫੋਟੋ ਕਲਿੱਕ ਹੋਈ ਉਦੋਂ ਤੁਹਾਡਾ ਬੱਚਾ ਨਹੀਂ ਸੀਗਾ ਸਗੋਂ ਇਹ ਪ੍ਰੀ ਪਲੈਨਡ ਹੁੰਦਾ ਕਿ ਅੱਜ ਦੇ ਦਿਨ ਇੰਨੀ ਡੇਟ ਇੰਨੇ ਵਜੇ ਫੋਟੋ ਕਲਿੱਕ ਹੋਏਗੀ ਤੇ ਮੈਂ 3 ਸਾਲ ਤੋਂ ਉਹਦੀ ਮਦਰ ਨੂੰ ਦੇਖ ਰਿਹਾ ਉਹ ਤੁਸੀਂ ਉਹ ਆਪਾਂ ਵਰਡ ਚ ਐਕਸਪ੍ਰੈਸ ਨਹੀਂ ਕਰ ਸਕਦੇ ਕਿ ਕਿੱਦਾਂ ਕਵਰ ਕਰਦੀ ਹੈ ਉਹ ਗੱਲ ਨੂੰ ਕਿ ਮੇਰੇ ਬੱਚੇ ਦੀ ਫੋਟੋ ਕਿਉਂ ਨਹੀਂ ਹੋਈ ਅਗਲੇ ਹਫ਼ਤੇ ਇਸ ਵਿਸ਼ੇ 'ਤੇ ਗੱਲ ਹੋਏਗੀ ਜੀ ਜਿਹੜੇ ਆਟਿਸਟਿਕ ਕਿਡਸ ਨੇ ਆਟਿਜ਼ਮ ਵਾਲੇ ਉਹ ਬਹੁਤ ਮੁਸ਼ਕਲਾਂ 'ਚ ਮਾਪੇ ਗੁਜ਼ਰ ਰਹੇ ਨੇ ਸਪੈਸ਼ਲ ਨੀਡ ਅਤੇ ਉਹਨਾਂ ਬੱਚਿਆਂ ਦੇ ਨਾਲ ਕੀ ਕਿਤੇ ਕੋਈ ਵਿਤਕਰਾ ਤਾਂ ਨਹੀਂ ਹੁੰਦਾ ਇਸ ਗੱਲ 'ਤੇ ਮੈਂ ਅਗਲੇ ਹਫ਼ਤੇ ਹੀ ਖੈ ਗੈਰੀ ਉਹਨਾਂ ਨੂੰ ਸੱਦਾਂਗਾ ਜੀ ਥੈਂਕ ਯੂ ਸਰ ਥੈਂਕ ਯੂ ਜੀ ਥੈਂਕ ਯੂ ਅਤੇ ਇੱਕ ਪਰਿਵਾਰ ਦਾ ਜਵਾਕ ਸਕੂਲ ਦੇ ਵਿੱਚ ਪੱਬਾਂ 'ਤੇ ਤੁਰਦਾ ਸੀ ਅਤੇ ਜਾਂ ਟੋਜ਼ 'ਤੇ ਅੱਡੀਆਂ 'ਤੇ ਤੁਰਦਾ ਕਹਿੰਦੇ ਇਹ ਤਾਂ ਬੱਚਾ ਸਪੈਸ਼ਲ ਨੀਡ ਹੈ ਇੱਥੇ ਟੀਚਰ ਲਿਆਓ ਐਕਸਪਰਟਸ ਜਿਹੜਾ ਸਪੈਸ਼ਲਿਸਟ ਆ ਉਹ ਕਹਿੰਦੇ ਨਾ ਜਵਾਕ ਨੂੰ ਕੁਛ ਨਹੀਂ ਹੋਇਆ ਹੋਇਆ ਸੋ ਇਹ ਵੀ ਇਹ ਇਸ ਵਿਸ਼ੇ 'ਤੇ ਅਗਲੇ ਹਫ਼ਤੇ ਗੱਲ ਕਰਾਂਗਾ ਹੁਣ ਖਬਰਾਂ ਦਾ ਸਮਾਂ ਜੀ ਖਬਰਾਂ ਤੋਂ ਬਾਅਦ ਆ ਕੇ ਕੈਨੇਡਾ 'ਚ ਅਰਾਜਕਤਾ ਦਾ ਕੀ ਕਾਰਨ ਹੈ ਕੈਨੇਡਾ ਕਿੱਧਰ ਨੂੰ ਚੱਲਿਆ ਟਰੂਡੋਜ਼ ਕੈਨੇਡਾ ਜਿਹੜਾ ਹੈ ਉਹ ਉਹਦਾ ਮੂੰਹ ਮਹਾਂਦਰਾ ਕਿੱਧਰ ਹੈ ਲੋਕ ਕੀ ਕਹਿੰਦੇ ਆ ਹਰ ਇਕੱਠ ਦੇ ਵਿੱਚ ਇਹ ਗੱਲ ਕਿਉਂ ਹੋ ਰਹੀ ਆ ਕੈਨੇਡਾ ਨਹੀਂ ਰਿਹਾ ਕੈਨੇਡਾ ਨਹੀਂ ਰਿਹਾ ਕੈਨੇਡਾ ਨਹੀਂ ਰਿਹਾ ਇਹ ਕਿਉਂ ਗੱਲਾਂ ਚੱਲ ਰਹੀਆਂ ਸੂਸਾਂ ਦਾ ਮੇਲਾ ਵੀ ਹੋ ਰਿਹਾ ਜੀ ਸੂ ਚੋਣਾਂ ਨੇ ਫਿਰ ਕਿਹਾ ਵੀ ਸੁਨੇਹਾ ਦੇ ਦਿਓ ਕਿਤੇ ਰਹਿ ਨਾ ਜਾਣ ਸੂਸਾਂ ਦਾ ਮੇਲਾ ਬਹੁਤ ਮਸ਼ਹੂਰ ਆ ਜੀ ਅਤੇ ਮੇਲਾ ਸੂਸਾਂ ਦਾ ਕੈਨੇਡੀਅਨ ਗੁਰਦੁਆਰਾ ਕੈਨੇਡੀਅਨ ਸਿੰਘ ਸਭਾ ਗੁਰਦੁਆਰਾ ਸਾਹਿਬ ਕੱਲ੍ਹ ਨੂੰ ਅਖੰਡ ਪਾਠ ਸਾਹਿਬ ਪ੍ਰਾਰੰਭ ਨੇ ਅਤੇ ਐਤਵਾਰ ਨੂੰ ਪੈਣੇ ਨੇ ਭੋਗ ਨਗਰ ਨਿਵਾਸੀ ਸੂਸਾਂ ਜ਼ਿਲ੍ਹਾ ਹੁਸ਼ਿਆਰਪੁਰ ਦੀ ਸੰਗਤ ਸੰਤ ਬਾਬਾ ਜਵਾਹਰ ਦਾਸ ਜੀ ਦੇ ਜੋੜ ਮੇਲੇ ਦੇ ਸੰਬੰਧ 'ਚ ਗੁਰਦੁਆਰਾ ਕੈਨੇਡੀਅਨ ਸਿੰਘ ਸਭਾ 'ਚ ਰਵਿੰਦਰ ਸਿੰਘ ਸੂਚ 604-617-0460 ਅਤੇ ਹਰਪਾਲ ਸਿੰਘ ਸੂਚ 604-312-5454 ਹਰਪਾਲ ਸਿੰਘ ਸੂਚ ਨਾਲ ਤੁਸੀਂ ਗੱਲਬਾਤ ਕਰ ਲਿਓ ਜਿਹੜੀ ਗੱਲ ਮੈਂ ਤੁਸੀਂ ਵੀ ਕਰਦੇ ਹੋ ਜਿੱਥੇ ਇਕੱਠਾਂ 'ਚ ਜਾਂਦੇ ਹੋ ਕਿਤੇ ਵੀ ਪਰਿਵਾਰ 'ਚ ਬਹਿੰਦੇ ਹੋ ਦੋਸਤਾਂ ਨਾਲ ਚਾਹ ਪੀਣ ਬਹਿੰਦੇ ਹੋ ਕੱਲ੍ਹ ਇੱਕ 50 ਸਾਲ ਤੋਂ ਇੱਥੇ ਰਹਿੰਦੇ ਸਰਦਾਰ ਸਾਹਿਬ ਦਾ ਗਰੇਵਾਲ ਸਾਹਿਬ ਦਾ ਫੋਨ ਆਇਆ ਉਹ ਕਹਿੰਦੇ ਯਾਰ ਤੁਸੀਂ ਇਹ ਗੱਲ ਕਰਦੇ ਰਹਿੰਦੇ ਹੋ ਮੈਂ ਇਹ ਤਾਂ ਹੈ ਨਹੀਂ ਸੀ ਕੈਨੇਡਾ ਯਾਰ ਜਿਹੋ ਜਿਹਾ ਅਸੀਂ ਆਏ ਸੀ ਚਲੋ ਓਬੀਅਸਲੀ ਜਾਂ ਤੁਸੀਂ ਮੈਂ ਉਹ ਕਹਿੰਦੇ ਅਸੀਂ ਆਏ ਮੈਂ ਕਿਹਾ ਵੀ ਕੀ ਮਤਲਬ ਉਹਦੇ 'ਚ ਅਸੀਂ ਕਹਿੰਦਾ ਸਾਨੂੰ ਤੰਗੀਆਂ ਸੀ ਉਸ ਸਮੇਂ ਪਰ ਅਸੀਂ ਆਪਣੇ ਆਪ ਨੂੰ ਕਿਵੇਂ ਸਾਂਭਿਆ ਕਿਵੇਂ ਚੋਂ ਨਿਕਲੇ ਹੁਣ ਜਿਹੜੇ ਪਾਸੇ ਨੂੰ ਚੱਲਿਆ ਇਹ ਸਰਕਾਰ ਜਿਹੜੀ ਹੋਣ ਵਾਲੀ ਹੈ ਇਹ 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 ਕੈਨੇਡਾ ਨੂੰ ਇਹ ਤਾਂ ਨਹੀਂ ਤੁਰ ਦਿੰਦੀ ਕਿਸੇ ਪਾਸੇ ਨੂੰ ਅੱਜ ਮੈਂ ਇੱਕ ਗੱਲ ਇਹਨਾਂ ਨਾਲ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ ਸੀਰੀਆ ਦੇ ਦਾ ਅਸਾਦ 5 ਮਿਲੀਅਨ ਬੰਦਿਆਂ ਨੂੰ ਰਿਫਿਊਜੀ ਬਣਾ ਕੇ ਨਾਲ ਦੇ ਦੇਸ਼ਾਂ 'ਚ 4.5 ਲੱਖ ਬੰਦਾ ਮਰਵਾ ਕੇ 6.5 ਮਿਲੀਅਨ ਬੰਦਾ ਡਿਸਪਲੇਸ ਕਰਕੇ ਇੱਕ ਏਰੀਏ ਤੋਂ ਦੂਜੇ 'ਤੇ ਸਾਰੀਆਂ ਸੜਕਾਂ ਸਾਰੇ ਪੁਲ ਸਾਰੇ ਹਸਪਤਾਲ ਬਰਬਾਦ ਕਰਕੇ ਅੱਜ ਜਾ ਕੇ ਸਾਊਦੀ ਅਰਬ ਦੇ ਵਿੱਚ ਕਿੰਗ ਸਲਮਾਨ ਨਾਲ ਬੈਠਾ ਅਤੇ ਜਿੱਥੇ
गल चल रही है अरब लीग की लड़ाई क्यों ईरान ये पिछे सी आईसिस ये अगेंस्ट सी अमरीका ये अगेंस्ट ही कुरद ये अगेंस्ट ही मारते बढ़ते टुकते अज फिर कट्ठे बैठे ने इतों चके हुए बंदे 50,000 लख बंदा कनेडा सामभी बैठा जिन्हों पे कर रहा जेडे जिन्हों का कोई कसूर नहीं वो जवाक उजड़ गए तो ज 80% जवाक स्कूलों के बाहर ने 80% के करीब जड़े ने स्कूल ढह गए कोई पूछने वाला है इन्हों ना कोई पूछ नहीं हूँ असी चंगे हाँ ये राजनीतिक ने यह थोड़े ते बलूकी मार देने जिदन तुम देखा तुम घोड़ी भजनों हट के उन्हें ला के काठी दूजे ते पा देनी एक चार खूंजिया चो एक खूंजे चो जिधर इन्होंने भजना अपनी जगह रखनी है तख्त सख्त सवाल पूछ लो आई विल गैट बैक टू यू आई एम नॉट श्योर अबाउट इट लैट मी चैक विद माई ऑफिस लैट मी चैक विद माई कंस्टिचुएंट्स यही कहना मैं पता करूँगा मैं ये श्योर नहीं क्योंकि वह भजन का राह सीरिया दे विच मार्च 15, 2011 च लड़ाई शुरू हो रही हुई सी 15.5 मिलियन लोग जड़े ने लाइफ सेविंग जड़ी एड ते ने 7-10 जणियां चो मतलब मैं राजनीति की गल करदा ते अज असाद आ जड़ा जफ्फी पाई बैठा सलमान दे नाल सऊदी अरब च क्योंकि ईरान नाल सही होगी ईरान ते सऊदी अरब भी सही होगी चीन ने कराती सब अच्छा असी गुआंढ दे देश ओहो इन्हां दे लोक जिहड़े कदे घर नहीं छड्डना चाहुंदे उन्हां नूं सांभी बैठे ये जिहड़ा थोड़ा देश है इहदे विच इह इह वन ऑफ द बेस्ट कंट्री सी किसे समय पर हुण जिहड़े हिसाब नाल तुसीं बैठ के जद इह जद हर गल जगह हो जावे तुसीं कल्ले नहीं टैक्सी दे विच बैठ वाले जिन्ने मुसाफर ने उन्हां नाल तुसीं गल तोर लिओ कहिंदे की ने इह क्यों गल होगी इह कल्ली कम्यूनिटी पंजाबियां दी नहीं इह सोच रही वी साडे जवाकां नूं पढ़ने स्कूल नहीं साडे लई हस्पताल नहीं सरी दे विचों जे लंघना होवे कल्ली चों एक पासों दूजे पासे जाण लई 40 मिनट लगदे ने ते खत्म कहानी राजनीतिकां ने हर सार पासा खेलना जिथे उन्हां दी घुंडी लग गई उत्थे यही हो रहा हुण जिहड़ी दुनिया दे विचों इमीग्रेशन ते रिफ्यूजी लोक लिया के बसाए जा रहे ने वो पॉकट्स केड़ियां ने प्रेरीज़ दे विच क्यों विनीपैग तो लैके रिजाइना ते सस्का टून इस जगह तो किहड़ी पार्टी हारदी आ पर इन्हां नूं सांभू कौण वो आउण सिर मत्थे ने देश खाली पिया सानू किस नाल कोई मतलब नहीं कोई किस नाल तंगी नहीं है इज्जत है सारिआं दी असीं को 20 साल पहलां कोई अज आ गया कनेडियन इज़ कनेडियन पी आर इज़ पी आर पर करोगे किमें इनू किमें सरवाइव किमें करोगे तुसी जी डी पी पर कैपिटा की है समा कह जा रहा डेट किन्ना है ते 180% जिहड़ा कंज्यूमर डेट है जे 10,000 कमाउंदा है तां उहदे ते 18,000 दा कर्जा है जे महीने दा लख कमाउंदा है तां 1,80,000 कर्जा है 2024 दे विच लोकां दीआं पेमेंटां रुक जाणियां ने हुण भी रुक रही ने यह जिहड़ी अराजकता है इहदा कारण की है यह क्यों फैल रही है क्यों लग रहा हर एक बंदे नूं यार मुड़ना पैना जावांगे कित्थे नूं हले शहर मूव हो रहे हैं सरी वाले कहिंदे हुण लैंगली नूं चलीए कि चिला बैक नूं चलीए कि इधर नूं चलीए अपने एबसफोर्ड नूं कोई सूबा मूव कर रहा कोई अलबर्टा जा रहा कोई कितने जा रहा 604-204-0600 यह जिहड़ी अराजकता इहदा कारण की है ਇਹ ਕਿਉਂ ਫੈਲੀ ਹੋਈ ਹੈ ਉਹ ਜੀ ਕਹਾਣੀ ਕਿਉਂ ਨਾ ਰਹੀ ਜਿਹੜੀ ਸੀ ਇੱਥੇ ਇਸ ਦੇਸ਼ ਦੇ ਵਿੱਚ ਇਸ ਸ਼ਹਿਰ ਦੇ ਵਿੱਚ $1,000 ਕਮਾਉਣ ਵਾਲਾ ਬੰਦਾ ਆਪਣੇ ਪਰਿਵਾਰ ਦੇ ਨਾਲ ਜੀਵਨ ਬਸਰ ਕਰ ਸਕਦਾ $300 ਦੀ ਬੇਸਮੈਂਟ ਸੀ $150 ਦੀ ਗਰੋਸਰੀ ਸੀ $70-80 ਦਾ ਫੋਨ ਸੀ ਅਤੇ $150 'ਚ ਗੱਡੀ ਚੱਲਦੀ ਸੀ ਹਜ਼ਾਰ ਦੇ ਵਿੱਚੋਂ ਵੀ $150 ਬਚਾ ਲੈਂਦਾ ਸੀ ਔਰ ਇੰਨੇ ਹੀ ਪੈਸੇ ਬਣਦੇ ਸੀ ਟੈਕਸੀ 'ਚ ਮੈਂ ਆਪਣੀ ਨਿੱਜੀ ਜ਼ਿੰਦਗੀ ਦਾ ਤਜ਼ਰਬਾ ਤੁਹਾਡੇ ਨਾਲ ਸਾਂਝਾ ਕਰਦਾ ਜਾਂ ਸ਼ੁਰੂ ਕੀਤੀ ਜ਼ਿੰਦਗੀ ਅਤੇ ਹੁਣ ਤੁਸੀਂ $1,000 ਦੀ ਗਰੋਸਰੀ ਇੱਕ ਵਾਰ ਲੈ ਕੇ ਆਉਂਦੇ ਹੋ ਕੀ ਤਨਖਾਹਾਂ ਵੱਧ ਗਈਆਂ ਕੀ 40,000 ਵਾਲਾ ਕੰਮ 80,000 'ਚ ਮਿਲਣ ਲੱਗ ਗਿਆ ਨਹੀਂ ਆ ਸਕੂਲਾਂ ਦੀ ਤੁਸੀਂ ਸੁਣ ਕੇ ਹਟੇ ਹੋ ਹਸਪਤਾਲਾਂ ਦੀ ਤੁਸੀਂ ਸੁਣਦੇ ਹੋ ਜ਼ਰੂਰਤਾਂ ਜਿਹੜੀਆਂ ਅਤੇ ਮਤਲਬ ਇਹ ਕਿਉਂ ਲੱਗਣ ਲੱਗਾ ਵੀ ਜਿਹੜਾ ਮਰਜ਼ੀ ਇਸ ਦੇਸ਼ 'ਚ ਆ ਜਾਵੇ ਤੁਸੀਂ ਦੇਖਿਓ ਏਅਰਪੋਰਟ 'ਤੇ ਖੜ੍ਹ ਕੇ ਕਿਸੇ ਦਿਨ
ਇਹ ਦੇਖਿਓ ਵੀ ਰੰਗ ਬਰੰਗੀ ਦੁਨੀਆ ਬਾਹਰਲੇ ਦੇਸ਼ਾਂ ਦੇ ਜਹਾਜ਼ਾਂ 'ਚ ਕਿਵੇਂ ਆ ਰਹੀ ਹੈ। ਸੋ ਇਹਦੇ ਲਈ ਇਹ ਨਹੀਂ ਹੈ, ਸੱਦੋ, ਬਹੁਤ ਵੱਡਾ ਏਰੀਆ, 3 ਗੁਣਾ ਭਾਰਤ ਤੋਂ ਵੱਡਾ ਦੇਸ਼ ਹੈ, ਅਤੇ ਉਹਨੂੰ ਡਿਵੈਲਪ ਤਾਂ ਕਰੋ, ਉਹ ਆ ਕੇ ਰਹਿਣ ਕਿੱਥੇ। ਉਹਨਾਂ ਨੂੰ ਕਹੋ ਵੀ ਅਰਬਨ ਇਸ ਏਰੀਏ ਦੇ ਵਿੱਚੋਂ ਤੁਹਾਨੂੰ ਅੱਗੇ ਜਿਹੜਾ ਜਾਣਾ ਪੈਣਾ ਹੈ। ਅਤੇ 1,00,000 ਸਕੇਅਰ ਕਿਲੋਮੀਟਰ ਏਰੀਆ, 9.985 million ਕਿਲੋਮੀਟਰ ਸਕੇਅਰ ਹੈ, ਅਤੇ ਜਿੰਨੇ ਮਰਜ਼ੀ ਲੋਕ ਆ ਜਾਣ ਵਸਾ ਦਿਓ ਆ ਕੇ। ਇੰਨਾ ਕੁ ਅਮਰੀਕਾ, ਅਮਰੀਕਾ 'ਚ 550 million ਲੋਕ ਆ, ਸਾਡੇ ਕੋਲ ਤਾਂ 35 million, ਸਾਡੇ ਕੋਲ ਜਗ੍ਹਾ ਹੈ, ਪਰ ਉਹਦੇ ਵਿੱਚ ਕੌਣ ਆਉਣ ਜਿਹੜਾ ਦੇਸ਼ ਨੂੰ ਬਿਲਡ ਕਰਨ, ਕਿਹੜੇ ਬੰਦੇ ਆਉਣ ਜਿਹੜੇ ਅੱਗੇ ਨੂੰ ਤੋਰਨ ਇਹਨੂੰ, ਕਿਹੜੇ ਬੰਦੇ ਆਉਣ ਜਿਹੜੇ ਇਹਦੇ 'ਤੇ ਪੈਸਾ ਖਰਚਣ, ਕਿਹੋ ਜਿਹੀ ਸਕਿੱਲਡ ਵਰਕਰ ਕੈਟੇਗਰੀ ਆਵੇ, ਜਿਹੜੇ ਡਿਵੈਲਪਰ, ਕੋਈ ਪਲਾਂਟ ਲੱਗੇ, ਕੋਈ ਮੈਨੂਫੈਕਚਰਿੰਗ ਦਾ ਹੋਵੇ, ਕੋਈ ਕਾਰ ਬਣੇ, ਕੋਈ ਮੋਟਰਸਾਈਕਲ ਬਣੇ, ਕੋਈ ਜਹਾਜ਼ ਬਣਨ, ਕੁਛ ਤਾਂ ਬਣੇ, ਚੱਕ ਚੱਕ ਕੇ ਤੁਹਾਡਾ ਸਮਾਨ ਸਾਊਥ ਨੂੰ ਜਾਂਦਾ, ਸਾਊਥ ਤੋਂ ਮੁੜ ਕੇ ਤੁਹਾਡੇ ਕੋਲ ਵਾਪਸ ਆਉਂਦਾ। ਹੈ ਕੀ ਕੈਨੇਡਾ ਜਿਹੜੀ ਚੀਜ਼ ਤੁਸੀਂ ਉਹਦੇ ਤੋਂ ਮੈਨੂਫੈਕਚਰਿੰਗ ਕਰਦੇ? G7 ਜੀ ਅਸੀਂ, J7 ਜੀ ਅਸੀਂ, O7 ਜੀ। ਅਤੇ ਉੱਧਰੋਂ ਦੂਸਰੇ ਪਾਸਿਓਂ ਇਹੋ ਜਿਹੇ ਜਿਹੜੇ ਨੇ ਸਕੈਂਡਲ ਨਿਕਲ ਰਹੇ ਨੇ, ਕਿਤੇ ਕੋਈ 7,000 ਦਾ ਰੂਮ, ਕਿਤੇ ਕੋਈ 6,000 ਦਾ ਰੂਮ, ਉਹ ਲਓ ਜੀ ਵੀ ਚੈਰਿਟੀ ਹੋ ਗਈ ਜੀ, SNC ਲੈਵਲ 1 ਹੋ ਗਈ ਜੀ, ਆਹ ਹੋ ਗਿਆ ਜੀ, ਉਹ ਹੋ ਗਿਆ, ਚੀਨ ਦਖਲ ਅੰਦਾਜ਼ੀ ਕਰ ਰਿਹਾ। ਇਸ ਤਰ੍ਹਾਂ ਕੰਟਰੀਆਂ ਚੱਲਦੀਆਂ ਨੇ। 1.5 ਅਰਬ ਬੰਦਾ ਹੈ ਭਾਰਤ 'ਚ, ਗੁਆਂਢ 'ਤੇ ਬੈਠਾ ਚੀਨ, ਜਾਂ ਦਖਲ ਅੰਦਾਜ਼ੀ ਕਰਕੇ ਤਾਂ ਦਿਖਾਵੇ ਕਿੱਡੀ ਵੱਡੀ ਜਨਸੰਖਿਆ ਹੈ। ਪਰ ਇੱਥੇ ਜਿਹੜਾ ਇਸ ਤਰ੍ਹਾਂ ਦਾ ਜਿਹੜਾ ਸਿਸਟਮ ਚੱਲਿਆ, ਇਹ ਪਤਾ ਨਹੀਂ ਕਿੱਧਰ ਨੂੰ ਜਾਊਗਾ। ਕਿੱਥੇ 99,000 ਸਕੇਅਰ ਕਿਲੋਮੀਟਰ, ਕਿੱਥੇ 32,000 ਸਕੇਅਰ ਕਿਲੋਮੀਟਰ। ਭਾਰਤ ਸਿਰਫ 32,000 ਸਕੇਅਰ ਕਿਲੋਮੀਟਰ ਹੈ, ਜਿਹਦੇ 'ਚ 150 million, 1,500 million ਬੰਦਾ ਰਹਿੰਦਾ, ਅਤੇ ਇੱਥੇ 35 million ਬੰਦੇ ਨੇ ਟੋਟਲ। ਅਤੇ ਇਹ ਆ 99,000 ਦੇ ਕਰੀਬ ਸਕੇਅਰ ਕਿਲੋਮੀਟਰ ਹੈ, 9.98 million ਹੈ। ਸੋ ਇਹ 90,00,000 ਦੇ ਕਰੀਬ, 99,00,000 ਦੇ ਕਰੀਬ, ਉਹ 32,00,000 ਸਕੇਅਰ ਕਿਲੋਮੀਟਰ ਹੈ। ਸੋ 99,84,670 ਸਕੇਅਰ ਕਿਲੋਮੀਟਰ ਕੈਨੇਡਾ ਹੈ, ਉਹ 32,00,000 ਹੈ, ਤੀਜਾ ਹਿੱਸਾ ਹੈ ਭਾਰਤ। ਜੇ ਆਪਾਂ ਉੱਥੋਂ ਆਏ ਕਰਕੇ ਕੰਪੈਰੀਜ਼ਨ ਕਰਦੇ ਹਾਂ, ਉੱਥੇ 1,500 million ਆ, ਇੱਥੇ 35 million ਆ, ਅਤੇ ਹਾਲ ਵੇਖ ਲਓ। ਇਹ ਗੱਲ ਕਿਉਂ ਚੱਲ ਰਹੀ ਹੈ? ਪਹਿਲਾਂ ਨਹੀਂ ਸੀ ਇਸ ਤਰ੍ਹਾਂ ਗੱਲ। ਰਫਤਾਰ ਸਿੰਘ ਜੀ, ਲਾਈਨ ਨੰਬਰ 1। ਗੱਲ ਸਾਹਿਬ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ ਗੱਲ ਸਾਹਿਬ, ਮੈਂ ਨਾ 2006 ਦਾ ਆਇਆ ਹੋਇਆ ਜੀ। ਹੁਣ ਜਦੋਂ ਗਰੋਸਰੀ ਲੈ ਕੇ ਆਉਂਦੇ ਹਾਂ ਜੀ, ਤੇ ਗਰੋਸਰੀ ਬੱਗੀ ਦੇ ਵਿੱਚ ਰੱਖ ਲੈਂਦੇ ਹਾਂ, ਤੇ ਰਾਹ ਦੇ ਵਿੱਚ ਬੱਗੀ ਨੂੰ ਦੇਖਦੇ ਉਹਨਾਂ ਨੇ ਵੀ ਕਿਹੜੀ ਚੀਜ਼ ਆ ਜਿਹੜੀ ਆਪਾਂ ਕੱਢ ਸਕਦੇ ਹਾਂ, ਨਾਲੇ ਜ਼ਰੂਰੀ ਦੀਆਂ ਚੀਜ਼ਾਂ ਲਈ ਆਉਂਦੀਆਂ ਨੇ, ਫਿਰ ਵੀ ਸੋਚਦੇ ਚੱਲ ਆਹ ਚੀਜ਼ ਕੱਢ ਦਈਏ। ਮੇਰੇ ਗੁਆਂਢ ਦੇ ਵਿੱਚ 2 ਸਾਲ ਹੋਏ ਨੇ ਜੀ, ਸੀਰੀਆ ਤੋਂ ਇੱਕ ਪਰਿਵਾਰ ਆਇਆ, ਉਹ ਸਾਡੇ ਘਰ ਕਦੇ ਕਹਿੰਦੇ ਨੇ ਜੀ ਸਾਡੇ ਤੋਂ ਬ੍ਰੈਡਾਂ ਲੈ ਲਓ, ਸਾਡੇ ਕੋਲੇ ਵੱਧ ਨੇ, ਸਾਡੇ ਤੋਂ ਜੀ ਅੱਜ ਫਰੂਟ ਲੈ ਲਓ, ਸਾਡੇ ਕੋਲੇ ਵੱਧ ਆ। ਉਹ ਫ੍ਰੀ ਗਰੋਸਰੀ ਆਉਂਦੀ ਹੈ ਜੀ ਉਹਨਾਂ ਨੂੰ, ਰੈਂਟ ਜਿਹੜਾ ਉਹ ਗਵਰਨਮੈਂਟ ਪੇ ਕਰਦੀ ਹੈ ਉਹਨਾਂ ਦਾ। ਸ਼ਾਮ ਨੂੰ ਜਵਾਕ ਜਿਵੇਂ ਇੰਡੀਆ ਦੇ ਵਿੱਚ ਨੀ ਚਿੜੀ ਵੱਲਾ ਖੇਡਣ ਦੇ, ਪਿਛੜੇ ਬੈਕਯਾਰਡ ਚਿੜੀ ਵੱਲਾ ਖੇਡਣ ਲੱਗੇ ਹੁੰਦੇ ਨੇ, ਆਹ ਸਾਡੇ ਵਰਗੇ 5 ਵਜੇ ਜਾ ਕੇ ਵੀ ਐਂ ਸੋਚੀਦਾ ਵੀ ਘੰਟਾ 2 ਘੰਟੇ ਕਿਤੇ ਹੋਰ ਲਾ ਲਈਏ ਜੀ। ਅੱਜ ਦੇ ਟਾਈਮ ਦੇ ਵਿੱਚ ਮੈਂ $3,000 ਟੈਕਸ ਕਟਾਉਣਾ ਜੀ, ਹਰੇਕ 15 ਦਿਨਾਂ ਬਾਅਦ ਮੇਰਾ $1,500 ਟੈਕਸ ਕੱਟਿਆ ਜਾਂਦਾ। ਦੂਜੀ ਗੱਲ ਤਾਂ ਆਪਾਂ ਗੱਲ ਕਰਦੇ ਸੀ ਵੀ ਕੈਨੇਡਾ ਹੋ ਕਿਹੋ ਜਿਹਾ ਗਿਆ, ਮੈਂ ਤੁਹਾਨੂੰ ਪਹਿਲਾਂ ਵੀ ਕਾਲ ਕਰਕੇ ਦੱਸਿਆ ਵੀ ਮੈਂ ਅਗਲੇ ਸਾਲ ਇੰਡੀਆ ਨੂੰ ਚੱਲਿਆ, ਇਹ ਚੀਜ਼ ਕਰਕੇ ਚੱਲੇ। ਜਦੋਂ ਕਨਵਰ ਗਰੇਵਾਲ ਤੇ ਜਦੋਂ ਸਤਿੰਦਰ ਸਰਤਾਜ ਦੇ ਸ਼ੋਆਂ ਦੇ ਵਿੱਚ ਵੀ ਜਦੋਂ ਵੱਖਰੇ ਬੋਲਣ ਲੱਗ ਜਾਣ ਨਾ, ਤਾਂ ਦੂਸਰੇ ਵੀ ਹੋਰ ਕੁਛ ਨਹੀਂ। ਜਿਹਨਾਂ ਨੂੰ ਬਜ਼ੁਰਗ ਜਦੋਂ ਬਜ਼ੁਰਗ ਸੁਣਨ ਜਾਂਦੇ ਨੇ ਵੀ ਕਨਵਰ ਗਰੇਵਾਲ ਨੂੰ ਸੁਣ ਕੇ ਆਈਏ ਵੀ ਬੜੀ ਵਧੀਆ ਗਾਇਕੀ ਗਾਉਂਦਾ, ਉਹਨੂੰ ਵੀ ਲੋਕ ਉੱਥੇ ਮੰਡੀਰ ਖਾਨਾ ਉਹਨੂੰ ਵੀ ਜਾ ਕੇ ਕਹਿੰਦਾ ਚੱਕਦੇ ਉਹ ਖਿੱਚਦਾ ਕੰਮ, ਉਹਨੂੰ ਵੀ ਨਹੀਂ ਬਖਸ਼ਦੇ ਹੈਗੇ। ਤੇ ਹੋਰ ਆਪਾਂ ਕੀ ਕਰ ਲਾਂਗੇ, ਮੂਵੀ ਦੇਖਣ ਪਰਿਵਾਰ ਨਾਲ ਸ਼ਾਮ ਨੂੰ ਚਾਹੀਦਾ ਸੀਗਾ ਵੀ ਚਲੋ ਮੂਵੀ ਦੇਖਣਾ, ਰਿਲੈਕਸ ਕਰ ਆਵਾਂਗੇ। ਮੂਵੀ ਦੇ ਵਿੱਚ ਚੀਕਾਂ ਪੈਂਦੀਆਂ ਨੇ ਜੀ, ਗੰਦਾ ਮੰਦਾ ਉੱਥੇ ਬੋਲਦੇ ਨੇ, ਕਿਸੇ ਰੈਸਟੋਰੈਂਟ 'ਚ ਬਹਿ ਜਾਓ ਉੱਥੇ ਮਾੜਾ ਬੋਲਦੇ ਨੇ, ਤੁਸੀਂ ਰੈਸਟੋਰੈਂਟ ਆਪਾਂ ਕਿਤੇ ਗਰੋਸਰੀ ਲੈਣ ਚਲੇ ਜਾਓ ਉੱਥੇ ਬੈਗ ਖੋਲੇ ਪਏ ਨੇ, ਇੱਧਰੋਂ ਆਲੂ ਕੱਢ ਕੇ ਇੱਧਰ ਪਾ ਲਏ, ਉੱਧਰੋਂ 2 ਜਿਹੜੇ ਖਰਾਬ ਨੇ ਕੱਢ ਕੇ ਇੱਧਰ ਪਾ ਲਏ, ਇਹੋ ਜਿਹਾ ਕੁਛ ਕੈਨੇਡਾ ਦੇ ਵਿੱਚ ਹੋ ਜਾਂਦਾ। ਰਹਿਣ ਯੋਗ ਕਿੱਥੇ ਆ ਜੀ ਕੈਨੇਡਾ? ਸਟ੍ਰੈਸ ਭਰ ਗਈ ਕੈਨੇਡਾ ਦੇ ਵਿੱਚ ਬਹੁਤ ਜ਼ਿਆਦਾ ਜੀ, ਕੁਛ ਕਿੱਧਰ ਨੂੰ ਦੇਖ ਲਓ ਤੁਸੀਂ, ਕੱਲ੍ਹ ਗੱਲ ਚੱਲਦੀ ਸੀਗੀ ਪੋਰਟੇਬਲਾਂ ਦੇ ਵਿੱਚ ਜਵਾਕ ਪੜਦੇ, ਜਵਾਕਾਂ ਨੂੰ ਜਦੋਂ ਗਰਮੀ ਆਈ ਉਹਨੂੰ ਬਾਹਰ ਕੱਢਤਾ ਵੀ ਜਵਾਕ ਕਹਿੰਦੇ ਭਾਈ ਸਾਨੂੰ ਗਰਮੀ ਆਉਂਦੀ, ਜਵਾਕ ਕਹਿੰਦੇ ਇਹਦੇ ਨਾਲ ਤਾਂ ਸਾਨੂੰ ਅੰਦਰੇ ਬਿਠਾ ਲਓ, ਤਾਂ ਬਾਹਰ ਉਦੋਂ ਵੱਧ ਗਰਮੀ ਆਉਂਦੀ ਹੈ।
ਟੱਪਦੇ ਨੇ ਲੋਹੇ ਦੇ ਉਹ ਬਕਸੇ ਨੇ, ਬਕਸਿਆਂ ਦੇ ਵਿੱਚ ਬਿਠਾ ਲੈਂਦੇ ਆ ਜਵਾਕਾਂ ਨੂੰ, ਸਿਰ ਦੁਖਦਾ ਜਵਾਕਾਂ ਦਾ ਘਰੇ ਆ ਕੇ ਕਹਿੰਦੇ ਸੀ ਸਕੂਲ ਨਹੀਂ ਜਾਣਾ ਸਾਡਾ ਸਿਰ ਦੁਖਦਾ ਤੇ ਗਰਮੀ ਬਹੁਤ ਹੋ ਗਈ। ਹੋਰ ਤਾਂ ਹੋਰ ਏਸੀ ਤਾਂ ਦੂਰ ਦੀ ਗੱਲ ਆ, ਪੱਖੇ ਹੈ ਨਹੀਂ, ਬਿਲਕੁਲ ਹੈ, ਕੀ ਕਰਾਂਗੇ ਜੀ। ਕੈਨੇਡਾ ਦੇ ਵਿੱਚ ਜਦੋਂ ਆਏ ਸੀਗੇ, ਗੱਲ ਸਿਆਣੀ ਆ, ਜਦੋਂ ਕੈਨੇਡਾ ਦੇ ਵਿੱਚ ਆਏ ਸੀ ਐਂ ਲੱਗਦਾ ਸੀ ਵੀ ਰੱਬਾ ਪਿਛਲੇ ਜਨਮ 'ਚ ਕੋਈ ਚੰਗਾ ਕਰਮ ਕਰਿਆ ਸੀ ਜਿਹੜਾ ਕੈਨੇਡਾ 'ਚ ਆ ਗਏ, ਪਰ ਹੁਣ ਅੱਜ ਦੇ ਟਾਈਮ 'ਚ ਇਹ ਸੋਚਦੇ ਹਾਂ ਵੀ ਪਿਛਲੇ ਜਨਮ 'ਚ ਕੋਈ ਮਾੜਾ ਕਰਮ ਕਰਿਆ ਸੀ ਜਿਹੜਾ ਕੈਨੇਡਾ 'ਚ ਆ ਗਏ, ਇਹਦੇ ਨਾਲ ਤਾਂ ਇੰਡੀਆ ਬੈਠੇ ਤੇ ਬੋੜਾਂ ਦੀ ਛਾਵਾਂ ਥੱਲੇ ਜਾ ਕੇ ਬਹਿ ਜਾਂਗੇ, ਜ਼ਿੰਦਗੀ ਨੂੰ ਕੱਟਣੀ। ਥੈਂਕ ਯੂ ਰਫਤਾਰ। ਗੁਰਪ੍ਰੀਤ ਸਿੰਘ ਲਾਈਨ ਨੰਬਰ 2। ਹਾਂਜੀ ਸਤਿ ਸ੍ਰੀ ਅਕਾਲ ਅਖਿਲ ਸਾਹਿਬ ਜੀ, ਸਤਿ ਸ੍ਰੀ ਅਕਾਲ। ਹਾਂਜੀ ਮੈਂ ਪਹਿਲੀ ਵਾਰੀ ਕਾਲ ਕਰ ਰਿਹਾ। ਥੈਂਕ ਯੂ। ਹਾਂਜੀ ਅਖਿਲ ਸਾਹਿਬ, ਆਪਣੇ ਜਿਹੜੇ ਮੇਨ, ਮੈਂ ਤੁਹਾਡਾ ਟੌਪਿਕ ਸੁਣ ਰਹੇ ਸੀ, ਆਪਣਾ ਮੇਨ ਕੰਸਰਨ ਐਜੂਕੇਸ਼ਨ ਤੇ ਹੈਲਥ ਕ੍ਰਾਈਸਿਸ ਆ ਹਨਾ ਜੀ, ਤੇ ਮੈਂ ਵੈਟਰਨਰੀ ਡਾਕਟਰ ਹਾਂ। ਮੈਂ ਜਿਵੇਂ ਤੁਹਾਡੇ ਪਹਿਲਾਂ ਕਾਲਰ ਬੋਲ ਕੇ ਗਏ ਵੀ ਮੈਂ ਬੜਾ ਸ਼ੁਕਰਗੁਜ਼ਾਰ ਹਾਂ, ਮੈਂ ਇੰਡੀਆ ਤੋਂ ਪੜ੍ਹਿਆ ਵਾਂ ਹਨਾ, ਤੇ ਇੱਥੇ ਆ ਕੇ ਮੈਂ ਆਪਣੇ ਐਗਜ਼ਾਮ ਪਾਸ ਕੀਤੇ, ਹੁਣ ਤਾਂ ਬਹੁਤ ਸਾਲ ਹੋ ਗਏ ਮੈਨੂੰ, 10-12 ਸਾਲ ਜੀ ਡੀਬੀਐਮ ਜੋਬ ਕਰ ਰਹੇ। ਪਰ ਦੇਖੋ ਤੁਸੀਂ, ਦੇਖੋ ਮੈਨੂੰ 1.5 ਸਾਲ ਤੋਂ ਨਾ ਹੈਲਥ ਇਸ਼ੂ ਚੱਲ ਰਹੇ ਆ। ਅੱਛਾ ਜੀ। ਮੈਂ ਆਪਣੇ ਡਾਕਟਰ, ਫੈਮਿਲੀ ਡਾਕਟਰ ਕੋਲ ਜਾਂਦਾ 1.5 ਸਾਲ ਤੋਂ, ਬਸ ਉਹ ਮੈਨੂੰ ਕਰ ਦਿੰਦਾ ਆਪਾਂ ਆਹ ਟੈਸਟ ਕਰ ਲੈਂਦੇ ਹਾਂ, ਉਹ ਟੈਸਟ ਕਰ ਲੈਂਦੇ ਹਾਂ, ਫਿਰ ਕਹਿ ਦਿੰਦਾ ਵੇਟ ਆ ਸਪੈਸ਼ਲਿਸਟ ਦੀ। ਮੈਨੂੰ 1.5 ਸਾਲ ਹੋ ਗਿਆ, ਮੇਰੀ ਕਾਫੀ ਕਰੋਨਿਕ ਪ੍ਰੋਬਲਮ ਚੱਲ ਰਹੀ ਹੈ, ਤੇ ਮੈਨੂੰ ਕੁਛ ਇਹਨਾਂ ਨੇ ਹੱਥ ਨਹੀਂ ਫੜਾਇਆ ਤੇ ਨਾ ਮੈਨੂੰ ਕੁਛ ਸਪੈਸ਼ਲਿਸਟ ਮੈਂ ਦੇਖਿਆ ਹੈ। 1.5 ਸਾਲ ਤੋਂ ਵੇਟ ਮੈਂ ਕਰ ਰਿਹਾ, ਬਸ ਉਹ ਮੈਨੂੰ ਬਹਾਨਾ ਜਿਹਾ ਲਾ ਦਿੰਦਾ, ਆਪਣਾ ਆਪਣਾ ਸਿਸਟਮ ਸੈਟਅਪ ਨਹੀਂ ਹੈਗਾ ਇੱਦਾਂ ਦਾ। ਮੈਂ ਇੰਨਾ ਮਜਬੂਰ ਕਰਤਾ ਉਹਨੇ ਮੈਨੂੰ ਵੀ ਮੈਨੂੰ ਹੁਣ ਬਾਰਡਰ ਦੇਣਾ ਪੈਂਦਾ, ਅਕਰੋਸ ਦਾ ਬਾਰਡਰ ਆਪਣੇ ਟ੍ਰੀਟਮੈਂਟ ਲਈ। ਤੁਸੀਂ ਦੇਖੋ ਮੈਂ ਆਪਣੀ ਜੇਬ ਚੋਂ ਹਰ ਦੂਜੇ ਤੀਜੇ ਮਹੀਨੇ $4,000-5,000 ਲਾ ਰਿਹਾ ਆਪਣਾ ਟ੍ਰੀਟਮੈਂਟ ਕਰਾਉਣ ਲਈ। ਵੀ ਤੁਸੀਂ ਦੇਖੋ ਆਪਾਂ ਇੱਥੇ ਆਏ ਹਾਂ, ਮੈਂ ਵੀ ਇਹ ਚਾਹੁੰਦਾ, ਮੈਂ ਬਹੁਤ ਸਾਲ ਪਹਿਲਾਂ ਆਇਆ ਸੀ, ਉਦੋਂ ਸਿਸਟਮ ਹੋਰ ਸੀ, ਹੁਣ ਸਿਸਟਮ ਹੋਰ ਆ, ਕਿਉਂਕਿ ਆਪਣਾ ਇਨਫਰਾਸਟ੍ਰਕਚਰ ਹੀ ਨਹੀਂ ਹੈਗਾ, ਨਾ ਆਪਣੇ ਕੋਈ ਹੋਸਪਿਟਲ ਆ। ਇੱਕ ਸਰੀ ਮੈਮੋਰੀਅਲ ਆ, ਉਹ ਤਾਂ ਲੁਧਿਆਣੇ ਦੇ ਸਮਝ ਲਓ ਇੱਕ DMC ਤੋਂ ਵੀ ਛੋਟਾ ਹੋਸਪਿਟਲ ਆ, ਲੁਧਿਆਣੇ 'ਚ ਵੀ ਮੈਨੂੰ ਲੱਗਦਾ 1,000 ਹੋਸਪਿਟਲ ਹੋਣਗੇ। ਬਿਲਕੁਲ। ਤੇ ਤੁਸੀਂ ਦੇਖੋ ਆਪਣਾ ਇੰਨਾ, ਜਿਵੇਂ ਐਜੂਕੇਸ਼ਨ ਦਾ ਵੀ ਇਹ ਆ, ਮੇਰੀ ਡਾਟਰ ਜਾਂਦੀ ਆ ਉੱਥੇ ਵੀ, ਜਿਹੜੇ ਉਹ ਟ੍ਰੇਲਰ ਜੇ ਪੜਾ ਕੇ ਬੱਚੇ ਨੂੰ ਪੜਾ ਰਹੇ ਨੇ, ਉਹ ਕਿੱਥੋਂ ਡਾਕਟਰ ਬਣ ਜਾਣਗੇ ਜਵਾਕ, ਜਿਹੜੇ ਗਰਮੀ ਨਾਲ ਹੀ ਲੜ ਰਹੇ ਨੇ, ਭੁੱਖਮਰੀ ਨਾਲ ਲੜ ਰਹੇ ਨੇ। ਸਵੇਰੇ ਇਹਨਾਂ ਨੇ ਪ੍ਰੋਗਰਾਮ ਸ਼ੁਰੂ ਕੀਤਾ ਹੁੰਦਾ ਫ੍ਰੀ ਮੀਲ ਜਿਹੜੇ ਗਰੀਬ ਜਵਾਕਾਂ ਲਈ, ਆਪਾਂ ਕਿਹੜੀ ਕੰਟਰੀ 'ਚ ਆ, ਜਿਵੇਂ ਉਹ ਤਾਂ ਇੰਡੀਆ ਦਾ ਮਿਡ ਡੇ ਮੀਲ ਨਹੀਂ ਹੁੰਦਾ, ਉਹ ਸਕੂਲਾਂ 'ਚ ਇੱਥੇ ਫ੍ਰੀ ਮੀਲ। ਇਹਦਾ ਮਤਲਬ ਲੋਕਾਂ ਕੋਲ ਇੰਨੇ ਪੈਸੇ ਨਹੀਂ ਸਵੇਰੇ ਆਪਣੇ ਜਵਾਕਾਂ ਨੂੰ ਉਹ ਬ੍ਰੇਕਫਾਸਟ ਦੇ ਸਕਣ। ਬਿਲਕੁਲ ਠੀਕ ਹੈ। ਉਹ ਅੱਧਾ ਘੰਟਾ ਪਹਿਲਾਂ ਆਉਂਦੇ ਨੇ, ਫਿਰ ਉਹ ਗਰਮੀ ਨਾਲ ਮਰਦੇ ਨੇ, ਫਿਰ ਉਹਨਾਂ ਨੂੰ ਡਰਾਇੰਗ ਕਰਾ ਕੇ ਮੋੜ ਦਿੰਦੇ ਨੇ ਛੋਟੇ ਜਵਾਕਾਂ ਨੂੰ। ਤੇ ਤੁਸੀਂ ਦੇਖੋ ਵੀ ਉਹ ਜਵਾਕ ਕਿੱਥੋਂ ਉਹ ਡਾਕਟਰ ਬਣ ਜਾਣਗੇ, ਕੀ ਇੰਜੀਨੀਅਰ ਬਣ ਜਾਣਗੇ, ਉਹਨਾਂ ਨੇ ਅੱਗੇ ਆ ਕੇ ਆਪਾਂ ਨੂੰ ਸੰਭਾਲਣਾ ਵਾ, ਅੱਗੇ ਹੈਲਥ ਕੇਅਰ ਨੂੰ ਸੰਭਾਲਣਾ ਵਾ। ਇਮੀਗ੍ਰੇਸ਼ਨ ਤਾਂ ਆਉਂਦੀ ਹੈ, ਵਧੀਆ ਆਈ ਚੱਲੇ, ਪਰ ਕਿੰਨੇ ਕੁ ਡਾਕਟਰ ਆ ਰਹੇ ਆ, ਕਿੰਨੇ ਕੁ ਨਰਸਿਸ ਆ ਰਹੇ ਨੇ, ਉਹ ਵੀ ਆਪਾਂ ਨੂੰ ਚਾਹੀਦਾ ਨਾ। ਜਸਟਿਨ ਟਰੂਡੋ ਨੂੰ ਇਹ ਵੀ ਸੋਚਣਾ ਚਾਹੀਦਾ, ਜੇ ਉਹ ਇਮੀਗ੍ਰੇਸ਼ਨ ਲੈ ਕੇ ਆਉਂਦਾ, ਥੋੜ੍ਹਾ ਮੋਟਾ ਜਿਹੜੇ ਗੇਟ ਕੀਪਰ ਨੇ, ਸਾਡੇ ਵੇਲੇ ਵੀ ਹੈਗੇ ਸੀ ਗੇਟ ਕੀਪਰ, ਅਸੀਂ ਤਾਂ ਲੜ ਧੜ ਕੇ ਬਣ ਗਏ ਡਾਕਟਰ, ਫਿਰ ਵੀ ਇਹਨਾਂ ਨੂੰ ਚਾਹੀਦਾ ਥੋੜ੍ਹੀ ਮੋਟੀ ਉਹਦੇ 'ਚ ਵੀ, ਜਿਹੜੇ ਨਵੇਂ ਡਾਕਟਰ ਆ ਰਹੇ ਉਹਨਾਂ ਦੀ ਹੈਲਪ ਕਰਨ, ਅਤੇ ਆਪਣੇ ਨਵੇਂ ਹੋਸਪਿਟਲ ਖੋਲ੍ਹਣ। ਮੈਨੂੰ ਹੁਣ ਇੰਨਾ ਕਈ ਵਾਰੀ ਮੈਂ ਸੈਡ ਹੁੰਦਾ, 20 ਸਾਲਾਂ 'ਚ ਮੈਂ ਕਦੇ ਨਹੀਂ ਸੈਡ ਹੋਇਆ ਕੈਨੇਡਾ ਆ ਕੇ, ਵੀ ਹੁਣ ਇੰਨਾ ਸੈਡ ਹੁੰਦਾ ਵੀ ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ ਜ਼ਿੰਦਗੀ ਜਿੱਥੇ ਆ ਕੇ। ਡਾਕਟਰ ਸਾਹਿਬ, ਮੈਂ ਗੁਆਂਢ ਦੇ ਵਿੱਚ ਗਗਨਦੀਪ ਚੌਹਾਨ ਇੰਡੀਆਨਾ ਸੁਣਦੇ ਨੇ, ਮਨਜੀਤ ਸਿੰਘ ਥਿੰਦ ਸੁਣਦੇ ਨੇ, ਉਹ ਕਹਿੰਦੇ ਯਾਰ 5 ਮਿੰਟ 'ਚ ਐਡਮਿਟ ਹੁੰਦਾ ਬੰਦਾ, ਵਾਰਡ 'ਚ ਹੋ ਜਾਂਦਾ। ਮੈਂ ਕਿਹਾ ਪੈਸੇ ਕਿੰਨੇ ਕਰਦੇ, ਕਹਿੰਦੇ ਵੱਧ ਤੋਂ ਵੱਧ $200-250 ਯਾਰ। ਮੈਂ ਕਿਹਾ 2-250 ਸੱਤੋਂ ਲੈ ਲੈਣ, ਇੱਦਾਂ ਤਾਂ ਪਰਸਨਲ ਤੁਹਾਡੀ ਪ੍ਰਾਈਵੇਟ ਇੰਸ਼ੋਰੈਂਸ ਚੰਗੀ ਆ, ਪ੍ਰਾਈਵੇਟ ਇਲਾਜ ਹੋ ਜਾਵੇ, ਪ੍ਰਾਈਵੇਟ ਡਾਕਟਰਾਂ ਨੂੰ ਵੀ ਇਲਾਜ ਕਰ ਦਿਓ, ਤਾਂ ਉਹ ਵੀ ਨਹੀਂ ਕਰਨਾ। ਸੁੱਚਾ ਭੱਟੀ ਜੀ, ਹਲੋ, ਸਤਿ ਸ਼੍ਰੀ ਅਕਾਲ ਜੀ। ਜੀ ਸਤਿ ਸ਼੍ਰੀ ਅਕਾਲ। ਉਹ ਕਹਿੰਦੇ ਹੁੰਦੇ ਘਰ ਦਾਣੇ ਨਹੀਂ ਤੇ ਅੰਮਾ ਚੱਲੀ ਬਣਾਉਣ, ਉਹ ਹਾਲ ਸਾਡੀ ਗਵਰਨਮੈਂਟ ਦਾ, ਇੱਥੇ ਨਿਆਣਿਆਂ ਨੂੰ ਸਕੂਲ 'ਚ ਕੁਛ ਨਹੀਂ ਮਿਲਦਾ, ਪੱਖੇ ਜਾਂ ਗਰਮੀ 'ਚ, ਤੇ ਟਰੂਡੋ ਸਾਹਿਬ ਹੁਣੇ 800 ਮਿਲੀਅਨ, ਕਦੀ 500 ਮਿਲੀਅਨ, ਕਦੀ ਕਿੰਨੇ 100 ਮਿਲੀਅਨ ਯੂਕਰੇਨ, ਜਿਹੜਾ ਇੱਕ ਬੇਵਕੂਫ ਬੰਦਾ ਆਪਣੇ ਦੇਸ਼ ਨੂੰ ਬਰਬਾਦ ਕਰ ਰਿਹਾ, ਉਹਦੀ ਸਪੋਰਟ ਲਈ ਪੈਸੇ ਭੇਜੀ ਜਾਂਦੇ ਆ, ਉਹਦੇ ਲਈ ਉਹ ਮਿਲੀਅਨਸ ਬਿਲੀਅਨਸ ਇਹਨਾਂ ਕੋਲ ਨਿਕਲ ਜਾਂਦੇ ਆ, ਪਰ ਆਪਣੀ ਆਪਣੇ ਦੇਸ਼ ਲਈ ਜਾਂ ਨਿਆਣੇ ਜਿਹੜੇ ਗਰਮੀ ਨਾਲ ਜਾਂ ਦੂਸਰੇ ਮਰਦੇ ਆ, ਭੁੱਖੇ ਮਰਦੇ ਆ, ਉਹਨਾਂ ਲਈ ਇਹਨਾਂ ਕੋਲ ਪੈਸੇ ਹੈ ਨਹੀਂ। ਸੋ ਇਹ ਇਸੇ ਕਰਕੇ ਇਹ ਵੱਧ ਤੋਂ ਬਦਤਰ ਹੋ ਰਿਹਾ। ਅਸੀਂ ਜਦੋਂ ਮੈਂ ਆਇਆ ਸੀਗਾ ਉਦੋਂ ਗੈਸ 39 ਸੈਂਸ ਲੀਟਰ ਜੀ, ਤੇ ਆਪਣਾ ਬੇਸਿਕ ਇੰਸ਼ੋਰੈਂਸ $300-350 ਹੁੰਦਾ ਸੀ, ਅੱਜ ਉਹੀ ਇੰਸ਼ੋਰੈਂਸ $1,300-1,400 ਦਾ ਬੇਸਿਕ ਹੋਇਆ, ਤੇ ਗੈਸ ਤੁਹਾਨੂੰ ਪਤਾ ਹੀ ਆ $2 ਦੇ ਕਰੀਬ ਜੀ। ਤਾਂ ਉਹਦੇ ਵਿੱਚ ਜੋਬ ਮੇਰੀ ਉਹੀ ਆ, ਮੈਂ ਉਦੋਂ $16 ਲੈਂਦਾ ਸੀਗਾ ਘੰਟੇ ਦੇ,
ਹੁਣ ਮੈਂ $22 ਲੈਣਾ, $6 ਵਧੇ ਮੇਰੇ, $6 ਵਧੇ ਆ ਇਹਨੇ 25 ਸਾਲਾਂ ਚ। ਬਾਕੀ ਜਿਹੜੀਆਂ ਪ੍ਰਾਈਸਾਂ ਉਹ ਤੁਸੀਂ ਹਿਸਾਬ ਲਾ ਲਓ ਇਹਦੇ ਨਾਲ ਕਿੰਨੇ ਕਿੰਨੇ, 1600% ਗੈਸ ਹੋ ਗਈ ਜੀ। ਯਾ ਸੋ ਜਿਹੜੀ ਪੇ ਆ ਉਹ ਕਿਹਦੀ ਉੱਤੇ ਆ, ਪ੍ਰਾਈਸਾਂ ਸਕਾਈ ਰਾਈਜ਼ ਹੋ ਗਈਆਂ, ਇਹ ਫਿਰ ਭੁੱਖ ਨਾਣੇ ਵਾਲੇ ਮਰੂਗੇ ਤਾਂ ਲੋਕ ਕੀ ਕਰੂਗੇ, ਤੇ ਸਾਡੇ ਨਿਆਣੇ ਭੁੱਖੇ ਮਰਦੇ ਆ, ਸਮਾਲੀਆ ਵਾਲੇ ਸਾਡੇ ਇੱਥੇ ਰਹਿ ਰਹੇ ਆ, ਦੂਸਰੇ ਆਪਣੇ ਚੈਂਪਲਿਨ ਮਾਈਲਸ ਮਾਈਲ ਚ ਚੈਂਪਲਿਨ ਹਾਈਟ ਚ ਉਹ ਆਏ ਉੱਥੋਂ ਰਿਫਿਊਜੀ ਆ, ਪਰ ਜੇ ਉਹਨਾਂ ਦੇ ਘਰਾਂ ਚ ਜਾ ਕੇ ਦੇਖ ਲਓ ਵਧੀਆ ਤੋਂ ਵਧੀਆ ਚੀਜ਼ਾਂ ਉਹਨਾਂ ਕੋਲ ਪਈਆਂ, ਤੇ ਵਧੀਆ ਤੋਂ ਵਧੀਆ ਕਾਰਾਂ ਉਹ ਚਲਾ ਰਹੇ ਆ, ਖਰਚਾ ਕੌਣ ਦੇ ਰਿਹਾ? ਅਸੀਂ ਬੇਵਕੂਫ ਜਿਹੜੇ ਰੋਜ਼ ਸਵੇਰ ਨੂੰ 5 ਵਜੇ ਉੱਠ ਕੇ ਆਈਦਾ ਤਾਂ 10 ਵਜੇ ਰਾਤ ਨੂੰ ਘਰ ਪਹੁੰਚੀਦਾ, ਸਾਡੇ ਪੈਸੇ ਚੱਕ ਚੱਕ ਕੇ ਉਹਨਾਂ ਨੂੰ ਦੇਈ ਜਾਂਦੇ, ਅਸੀਂ ਕਦੀ ਆਪਣੇ ਨਿਆਣੇ ਦੇਖੇ ਨੀ, ਉਹ 24 ਘੰਟੇ ਨਿਆਣਿਆਂ ਆਪਣੇ ਨਿਆਣਿਆਂ ਦੇ ਨਾਲ ਰਹਿੰਦੇ ਆ। ਸੋ ਇਸੇ ਕਰਕੇ ਵੱਧ ਤੋਂ ਵੱਧ ਹੋ ਰਿਹਾ। ਥੈਂਕ ਯੂ ਮਨਵੀਰ ਗਰੇਵਾਲ ਜੀ, ਲਾਈਨ ਨੰਬਰ 4। ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ। ਹਾਂਜੀ, ਪਹਿਲਾਂ ਜਿਹੜੇ ਆਪਾਂ SNC ਲੈਵਲ ਨੇ ਲੋਬ ਲੋਜ ਨੂੰ ਵੰਡਣ ਵਾਲੇ ਮੋਰਗਨ ਪਾਈਪ ਲਾਈਨ ਦੇ, ਇਹ ਛੱਡ ਵੀ ਦਈਏ ਨਾ, ਹੁਣ ਇੱਕ ਰੀਸੈਂਟ ਇਹਨਾਂ ਨੇ ਕੀਤਾ, 13 ਬਿਲੀਅਨ ਇਹਨਾਂ ਨੇ ਵੋਕਸ ਵੈਗਨ ਨੂੰ ਵੀ ਦਿੱਤਾ ਜੀ। ਵਾਹ ਜੀ ਵਾਹ, 13 ਬਿਲੀਅਨ, ਜਿਹਨੂੰ 6 ਸਾਲ ਪਹਿਲਾਂ ਉਹੀ ਗਵਰਨਮੈਂਟ ਉਹਨੂੰ ਫਾਈਨ ਕਰ ਰਹੀ ਆ, ਕਿਉਂਕਿ ਉਹਨਾਂ ਦੀ ਪਾਲਿਸੀਜ਼ ਕਰਕੇ ਝੂਠ ਬੋਲ ਕੇ ਇਹਨਾਂ ਨੇ ਐਗਜ਼ੌਸਟ ਦਾ ਸਿਸਟਮ ਮਾੜਾ ਕੀਤਾ। ਯੈਸ, ਹੁਣ ਉਹਨਾਂ ਨੂੰ 13 ਬਿਲੀਅਨ ਦੇ ਕੇ ਕਹਿੰਦੇ ਜੀ ਜੋਬ ਕ੍ਰੀਏਟ ਹੋਣੀ ਆ 30,000 ਜੋਬ ਪਰ ਬੰਦੇ ਦੇ ਉੱਤੇ, 4.5 ਲੱਖ ਇੱਕ ਜੋਬ ਕ੍ਰੀਏਟ ਕਰਨ ਦਾ। ਦੇਖੋ ਸਮਾਲ ਬਿਜ਼ਨਸ ਨੂੰ ਦਓ, ਸਾਡੇ ਵਰਗੇ ਨੂੰ ਮੈਨੂਫੈਕਚਰਿੰਗ ਅਸੀਂ ਲੈ ਕੇ ਆਉਂਦੇ ਹਾਂ ਜੀ, 4 ਲੱਖ ਦਓ ਵੇਅਰ ਹਾਊਸ ਦਾ, ਅਸੀਂ ਆਪ ਪ੍ਰੋਵਾਈਡ ਕਰਦੇ ਹਾਂ, ਇੱਕ ਬੰਦਾ 10 ਜੋਬਾਂ ਪ੍ਰੋਵਾਈਡ ਕਰ ਸਕਦਾ 4.5 ਲੱਖ ਚ ਸਮਾਲ ਬਿਜ਼ਨਸ। ਇਹ ਆ ਗੱਲ ਵੀ ਇਹ ਪਾਲਿਸੀਆਂ ਜੀ ਮੁੱਢੋਂ ਗਲਤ ਨੇ ਜੀ, ਜਿਵੇਂ ਹੁਣ ਆਸਾਦ ਦੀ ਗੱਲ, ਆਸਾਦ ਨੂੰ ਕੀ ਕਹਿੰਦੇ, ਕਹਿੰਦੇ ਰੌਲਾ ਤਾਂ ਸਾਰਾ ਸੀਰੀਆ ਤੇ ਉਹਦਾ ਸੀਗਾ, ਇਸਲਾਮਿਕ ਸਟੇਟ ਦਾ, ਆਸਾਦ ਤਾਂ ਵਿੱਚ ਹੈ ਨਹੀਂ ਸੀ, ਗੋਲੀਆਂ ਤਾਂ ਪਹਿਲਾਂ ਆਸਾਦ ਨਹੀਂ ਚਲਾਈਆਂ ਨੇ ਕਾਲਜ ਦੇ ਸਭ ਤੋਂ ਪਹਿਲਾਂ ਸਟੂਡੈਂਟਾਂ ਤੇ ਉਹਨੇ ਚਲਾਈਆਂ 11। ਜਦੋਂ ਫਿਰ ਉਹਨਾਂ ਦੇ ਹੋਇਆ ਉੱਥੋਂ ਗੱਲ ਸ਼ੁਰੂਆਤ ਗਵਰਨਮੈਂਟ ਤੋਂ ਹੀ ਹੁੰਦੀ ਹੁੰਦੀ, ਆਮ ਬੰਦੇ ਨੂੰ ਉੱਠਣ ਦੀ ਲੋੜ ਨਹੀਂ ਪੈਂਦੀ ਹੁੰਦੀ ਜੇ ਗਵਰਨਮੈਂਟ ਸਹੀ। ਹੁਣ ਆਪਾਂ ਪਹਿਲਾਂ ਨੀ ਬੋਲ ਪਏ, ਜਦੋਂ ਪਹਿਲਾਂ ਕਦੇ ਵੀ ਬਣੇ ਆ, ਕਦੇ ਵੀ ਨੀ ਬੋਲੇ ਜੀ। ਇਹ ਗੱਲ ਆ ਜੀ, 4.5 ਲੱਖ ਨੂੰ ਇੱਕ ਜੋਬ ਜੀ, ਸੋਚਣ ਵਾਲੀ ਗੱਲ ਆ, ਕੱਲਾ ਬੰਦਾ ਸੋਚਦਾ ਸਹੀ। ਥੈਂਕ ਯੂ ਮਨਵੀਰ। ਰਵਿੰਦਰ ਬਰਾੜ ਜੀ, ਲਾਈਨ ਨੰਬਰ 5। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਥੋੜਾ ਜਿਹਾ ਆਫ ਟੌਪਿਕ, ਆਪਾਂ ਤੁਸੀਂ ਪਹਿਲਾਂ ਸਕੂਲਾਂ ਬਾਰੇ ਗੱਲ ਕਰਦੇ ਸੀਗੇ, ਮੈਂ ਕਹਿੰਦਾ ਸੀਗਾ ਵੀ ਥੋੜਾ ਜਿਹਾ ਆਪਾਂ ਆਊਟ ਆਫ ਦਾ ਬਾਕਸ ਸੋਚੀਏ, ਕਿਉਂਕਿ ਇਹ ਜਿਹੜਾ ਸੀਗਾ 9 to 5 ਵਾਲੀ ਇਹਨਾਂ ਦੇ ਕਾਨਸੈਪਟ ਸੀ, ਇਹ ਇੱਕ ਦੋ ਸਕੂਲ ਰਾਤ ਨੂੰ ਖੁੱਲੇ ਜਾਣ, ਫੋਰ ਐਗਜ਼ਾਮਪਲ 10 ਤੋਂ ਰਾਤ ਦੇ 10 ਵਜੇ ਤੱਕ, ਕਈ ਫੈਮਲੀਆਂ ਹੈਗੀਆਂ ਜਿਹਨਾਂ ਬਹੁਤ ਸੂਟ ਹੋਊਗਾ, ਭੇਟੀ ਨਾਲ ਜਿਹੜੇ ਆਫਟਰਨੂਨ ਨੂੰ ਕੰਮ ਕਰਦੇ ਨੇ, ਦੋ ਮੰਜ਼ਲਾਂ ਹੋਰ ਛੱਤ ਦਿਓ। ਜਸਵਿੰਦਰ ਸਿੰਘ ਵਿਦੇਸ਼ਾ ਜੀ, ਲਾਈਨ ਨੰਬਰ 6। ਹਾਂਜੀ ਸਰਦਾਰਜੀਤ ਸਿੰਘ ਜੀ, ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਫਤਿਹ ਜੀ। ਪਹਿਲਾਂ ਤੁਹਾਡਾ ਧੰਨਵਾਦ ਜੀ, ਇਹ ਜਿਹੜਾ ਆਪਣਾ ਬੜੇ ਜ਼ਰੂਰੀ ਮਸਲੇ ਆ ਜਿਹਨਾਂ 'ਤੇ ਗੱਲ ਹੋ ਰਹੀ ਆ। ਥੈਂਕ ਯੂ। ਪਹਿਲੀ ਗੱਲ ਜਿਹੜੀ ਹੈਗੀ ਸਕੂਲਾਂ ਦੀ, ਸਕੂਲ ਬੋਰਡ ਦੀ, ਪੋਰਟੇਬਲ ਨਵੇਂ ਨਹੀਂ, ਸਰੀ ਦੇ ਵਿੱਚ ਹੈਗੇ, ਚਲੋ ਹੁਣ ਸਰੀ ਦੇ ਵਿੱਚ ਰੌਲਾ ਪਿਆ ਪੋਰਟੇਬਲ ਦਾ ਜ਼ਿਆਦਾ। ਇਹ ਪਹਿਲਾਂ NDP ਗਵਰਨਮੈਂਟ ਨੇ ਇੱਕ ਇਲੈਕਸ਼ਨ 'ਤੇ ਐਲਾਨ ਕੀਤਾ ਸੀ ਵੀ ਅਸੀਂ ਕੁਛ ਸਮੇਂ ਦੇ ਵਿੱਚ ਸਾਰੇ ਪੋਰਟੇਬਲ ਮੁਕਾ ਦੇਣੇ, ਠੀਕ, ਅਤੇ ਉਹ ਕੁਛ ਨਹੀਂ ਹੋਇਆ ਜੀ, ਉਹ ਸਮਾਂ ਵੱਧ ਗਏ, ਹੁਣ ਹਾ ਨੰਬਰ ਗਾਂਹ ਨੂੰ ਜਾ ਰਿਹਾ। ਦੂਜੇ ਪਾਸੇ ਸਾਡਾ ਸਰੀ ਸਿਟੀ ਕੌਂਸਲ ਆ ਜੀ, ਤੇ ਸਰੀ ਸਕੂਲ ਬੋਰਡ ਆ, ਇਹ ਬੈਠੇ ਕੀ ਕਰ ਰਹੇ ਆ ਜੀ? ਦੇਖੋ ਹੁਣ ਮੈਂ ਇੱਕ ਦੋ ਗੱਲਾਂ ਕਰਦਾ ਵੀ, ਦੇਖੋ ਇਹਨਾਂ ਨੂੰ ਪਤਾ ਨਹੀਂ ਵੀ ਜਿੱਥੇ ਸਕੂਲ ਸਾਡਾ ਆਲਰੇਡੀ ਫੁੱਲ ਆ ਉੱਥੇ ਮਲਟੀ ਫੈਮਿਲੀ ਡਿਵੈਲਪਮੈਂਟ ਕਿੱਦਾਂ ਪ੍ਰੂਵ ਹੋ ਰਹੀ ਹੈ, ਜਿੱਥੇ ਸਕੂਲ ਹੈ ਹੀ ਨਹੀਂ, ਨਿਆਣੇ ਸਕੂਲ ਲੈ ਹੀ ਨਹੀਂ ਸਕਦਾ, ਉੱਥੇ ਕਿਵੇਂ ਪੋਰਟੇਬਲ ਰੱਖਣ ਨੂੰ ਵੀ ਜਗ੍ਹਾ ਹੈ ਨਹੀਂ, ਉੱਥੇ ਮਲਟੀ ਫੈਮਿਲੀ ਡਿਵੈਲਪਮੈਂਟ ਪ੍ਰੂਵ ਕਿੱਦਾਂ ਹੋਈ ਜਾ ਰਹੀ ਸਰੀ ਦੇ ਵਿੱਚ? ਇਹ ਦੋਨੇ ਹੀ ਐਟ ਫਾਲਟ ਨੇ ਜੀ, ਇਹ ਮੰਨਣ ਚਾਹੇ ਨਹੀਂ। ਸਰੀ ਸਿਟੀ ਹਾਲ ਨੂੰ ਨਹੀਂ ਪਤਾ ਵੀ ਇਹ ਸਕੂਲਾਂ ਦੇ ਵਿੱਚ ਨਿਆਣੇ ਰੱਖਣ ਨੂੰ ਜਗ੍ਹਾ ਹੈ ਨਹੀਂ, ਜਾਂ ਸਕੂਲ ਬੋਰਡ ਨੂੰ ਨਹੀਂ ਪਤਾ, ਇਹਨਾਂ ਨੇ ਕਿੰਨੀ ਵਾਰੀ ਮੀਡੀਆ ਦੇ ਵਿੱਚ ਆ ਕੇ ਦੱਸਿਆ ਜੀ ਵੀ ਅਸੀਂ ਸਰੀ ਸਿਟੀ ਕੌਂਸਲ ਨੂੰ ਚਿੱਠੀ ਲਿਖੀ ਆ, ਜਾਂ ਕੋਈ ਈਮੇਲ ਲਿਖੀ ਆ ਵੀ ਤੁਸੀਂ ਇਹ ਬੰਦ ਕਰੋ, ਜਿੰਨੀ ਦੇਰ ਸਕੂਲ ਸਾਡੇ ਕੋਲ ਇਨਫਰਾਸਟ੍ਰਕਚਰ ਹੈ ਨਹੀਂ ਨਿਆਣੇ ਰੱਖਣ ਲਈ ਜੀ, ਇਹ ਡਿਵੈਲਪਮੈਂਟ ਜਿਹੜੀ ਤੁਸੀਂ ਸ਼ੁਰੂ ਕਰ ਦਿੱਤੀ ਆ, ਅਨਕੰਟਰੋਲਡ ਕੰਮ ਚੱਲ ਰਿਹਾ ਵੀ ਹਰੇਕ ਜਗ੍ਹਾ ਹਾਈ ਰਾਈਜ਼ ਬਣ ਰਹੀਆਂ, ਡਿਵੈਲਪਰ ਤਾਂ ਵੇਚ ਕੇ ਉੱਥੋਂ ਰਾਹ ਪੈਂਦਾ ਜੀ ਪੈਸੇ ਬਣਾ ਕੇ, ਬਾਅਦ 'ਚ ਭੁਗਤਦਾ ਕੌਣ ਆ ਜੀ? ਲੈਣ ਵਾਲੇ ਨੂੰ ਪਤਾ ਨਹੀਂ ਹੁੰਦਾ ਉਸ ਟਾਈਮ ਵੀ ਇੱਥੇ ਸਕੂਲ 'ਚ ਨਿਆਣਿਆਂ ਲਈ ਜਗ੍ਹਾ ਮਿਲਣੀ ਕਿ ਨਹੀਂ, ਉਹ ਤਾਂ ਵਿਚਾਰੇ ਕੰਪੀਟੀਸ਼ਨ ਲੱਭਦੇ ਫਿਰਦੇ ਆ ਜਿਹੜੇ ਬਾਹਰ ਆ, ਉਹਨਾਂ ਨੂੰ
ਉਹਨਾਂ ਨੂੰ ਆ ਵੀ ਸਾਨੂੰ ਅਸੀਂ ਕੰਡੋਮੀਨੀਅਮ ਹੀ ਲੈ ਲਈਏ, ਚਲੋ ਟਾਊਨ ਹਾਊਸ ਹੀ ਲੈ ਲਈਏ, ਅਫੋਰਡ ਨਹੀਂ ਹੁੰਦਾ। ਬਾਅਦ ਚ ਉਹਨਾਂ ਨੂੰ ਪਤਾ ਲੱਗਦਾ ਜਦੋਂ ਸਕੂਲੇ ਜਾਂਦੇ ਆ ਵੀ ਨਿਆਣੇ ਤਾਂ ਪੋਰਟੇਬਲ ਚ ਬਿਠਾਲਣੇ ਪੈਣੇ ਆ। ਇਹ ਜਿਹੜੀ ਤੁਸੀਂ ਗੱਲ ਕੀਤੀ ਨਾ ਜੀ, ਫੇਲਿਓਰ ਆਫ ਸਾਡੇ ਪੋਲੀਟੀਸ਼ੀਅਨ, ਥੱਲੇ ਪੰਜਾਬੀ ਨੀ ਸਾਰੇ ਜਿੰਨੇ ਵੀ ਆਪਣੇ ਇਸ ਏਰੀਏ ਦੇ ਆ, ਇਹਨਾਂ ਦਾ ਬਿਗੈਸਟ ਫੇਲਿਓਰ ਆ ਇਹ। ਹੁਣ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ ਜੀ, ਸਭ ਤੋਂ ਵੱਡਾ ਜਿਹੜਾ ਕਾਰਨ ਆ ਅਨਕੰਟਰੋਲਡ ਬੇਸਮੈਂਟ ਸਵੀਟਸ ਜਿਹੜੀਆਂ ਬਣ ਰਹੀਆਂ ਸਰੀ ਚ, ਉਹਦੇ ਵਿੱਚ ਸਾਰੇ ਹੀ ਆ ਸ਼ਾਮਿਲ, ਸਾਰੀਆਂ ਕਮਿਊਨਿਟੀਆਂ ਹੀ ਸ਼ਾਮਿਲ ਆ ਉਹ ਚ, ਕਿਉਂਕਿ ਡਿਮਾਂਡ ਹੈਗੀ ਆ ਜੀ, ਕਿਉਂਕਿ ਡਿਮਾਂਡ ਹੈਗੀ ਕਰਕੇ ਬਣੀ ਜਾਂਦੀਆਂ। 2021 ਦੇ ਵਿੱਚ ਹਰਜੀਤ ਸਿੰਘ ਜੀ ਨੇ ਤਾਂ ਮੈਂ ਇਨਫੋਰਮੇਸ਼ਨ ਕਢਾਈ ਸੀਗੀ ਸਰੀ ਸਿਟੀ ਹਾਲ ਤੋਂ, ਫਰੀਡਮ ਆਫ ਇਨਫੋਰਮੇਸ਼ਨ ਦਸੰਬਰ 2021 ਜੀ। ਹੁਣ ਤਾਂ 2 ਸਾਲ ਹੋਰ ਲੰਘ ਚੱਲੇ ਜੀ, 1.5 ਸਾਲ ਹੋ ਗਿਆ। ਇਹਨਾਂ ਦੇ ਜਿਹੜਾ ਕਾਨੂੰਨ ਆ ਜੀ, ਇੱਕ ਬੇਸਮੈਂਟ ਆ, ਚਾਹੇ ਉਹ ਅਨਅਥੋਰਾਈਜ਼ਡ ਆ ਤੇ ਚਾਹੇ ਅਥੋਰਾਈਜ਼ਡ ਆ, ਸਿਟੀ ਦੇ ਵਿੱਚ ਇੱਕ ਅਲਾਊਡ ਆ, ਉਹਦੀ ਇਹ ਸੈਕੰਡਰੀ ਸਵੀਟ ਫੀਸ ਲੈਂਦੇ ਆ ਜੀ। ਦਸੰਬਰ 2021 ਦੇ ਵਿੱਚ ਇਹਨਾਂ ਨੇ ਮੈਨੂੰ ਜਿਹੜੀ ਇਨਫੋਰਮੇਸ਼ਨ ਭੇਜੀ ਜੀ, ਇਹਨਾਂ ਨੂੰ ਮੈਂ ਪੁੱਛਿਆ ਸੀਗਾ ਵੀ ਇੱਕ ਸਿੰਗਲ ਸਵੀਟਾਂ ਕਿੰਨੀਆਂ ਤੁਹਾਡੇ ਰੈਕਡ 'ਚ, ਜੋ ਸਿਟੀ ਦੇ ਰੈਕਡ 'ਚ ਨੇ ਜੀ, ਉਦਾਂ ਬਾਹਰ ਤਾਂ ਬਹੁਤ ਨੇ, 33,381 ਸੀਗੀਆਂ ਜੀ ਉਦੋਂ। ਜਿਹਨਾਂ 2 ਸਵੀਟਾਂ ਦੀ ਇਹ ਫੀਸ ਲੈ ਰਿਹਾ ਜੀ, ਉਹ ਸੀਗੀਆਂ 3,011, ਜਿਹੜੀਆਂ 3 ਦੀ ਫੀਸ ਲੈ ਰਹੇ ਸੀ ਇਹ 88, 4 ਦੀ 5, ਤੇ ਉਦੋਂ ਗਾਂਹ ਘੱਟ ਜਾਂਦੀਆਂ ਥੋੜ੍ਹੀਆਂ ਹੀ ਆ। 5 ਸਵੀਟਾਂ ਵਾਲਾ ਵੀ ਇੱਕ ਘਰ ਸੀ ਜਿਹਤੋਂ ਫੀਸ ਲੈ ਰਹੇ ਸੀ 1 ਤੋਂ ਜੀ, ਜਿਹਨੇ ਡਿਕਲੇਅਰ ਕੀਤੀਆਂ ਇਹ, ਤੇ ਉਦੋਂ ਵੱਧ ਵਾਲੇ ਵੀ ਹੋਣਗੇ ਜੀ। ਹੁਣ ਗੱਲ ਇੱਦਾਂ ਆ ਜੀ ਵੀ ਇਹਨੂੰ ਇਸ ਚੀਜ਼ ਨੂੰ ਫਿਗਰ ਆਊਟ ਕਿਵੇਂ ਕਰਨਾ ਜੀ। ਹੁਣ ਇੱਕ ਸਿੰਗਲ ਫੈਮਿਲੀ ਸਬ ਡਿਵੀਜ਼ਨ ਬਣੀ ਜੀ, ਉਹ 'ਚ ਇੱਕ ਇੱਕ ਬੇਸਮੈਂਟ ਅਲਾਊਡ ਆ, ਤੇ ਇਹਨਾਂ ਨੇ ਸਕੂਲ ਦੀ ਕਪੈਸਿਟੀ ਉਹਦੇ ਹਿਸਾਬ ਨਾਲ ਕਾਊਂਟ ਕਰ ਲਏ ਵੀ ਭਾਈ ਇੰਨੀਆਂ ਫੈਮਿਲੀਆਂ 'ਚ ਰਹਿੰਦੀਆਂ ਜੀ। ਹੁਣ ਜੇ 100 ਘਰ ਆ ਜੀ ਤੇ 200 ਫੈਮਿਲੀ ਲਾ ਲਓ ਇੱਕ ਸਵੀਟ ਨਾਲ ਰਹਿੰਦੀ ਆ ਜੀ, ਉਹਦੇ ਵਿੱਚ ਜਦੋਂ 4-4 ਸਵੀਟਾਂ ਬਣ ਗਈਆਂ ਜੀ ਤੇ 300 ਫੈਮਿਲੀ ਤਾਂ ਹੋਰ ਐਕਸਟਰਾ ਆ ਗਈ, ਉਹ ਕਿਹਨੇ ਕਾਊਂਟ ਕਰਨੀ ਹੈ ਜੀ? 600 ਜਵਾਕ ਹੋ ਗਿਆ। ਹਾਂ, ਉਹ ਦੂਸਰੀ ਜਿਹੜੀ ਉਹਦੇ 'ਚ ਇਕੱਲਾ ਇਹੀ ਨਹੀਂ ਪ੍ਰੋਬਲਮ ਹੈਗੀ ਜੀ, ਜਿਹੜਾ ਪ੍ਰੋਪਰਟੀ ਟੈਕਸ ਦੇ ਉੱਤੇ ਸਕੂਲ ਟੈਕਸ ਲੱਗਦਾ ਉਹ ਸਿੰਗਲ ਫੈਮਿਲੀ 1 ਸਵੀਟ ਵਾਲੇ ਘਰ ਨੂੰ ਲੱਗੀ ਜਾਂਦਾ, ਉਹ 4 ਫੈਮਿਲੀਆਂ ਨੂੰ ਨਹੀਂ ਲੱਗ ਰਿਹਾ ਜਿਹੜੀਆਂ ਥੱਲੇ ਰਹਿੰਦੀਆਂ ਉਸ ਘਰ ਵਾਲੇ ਨੂੰ, ਉਹ ਉਸ ਪ੍ਰੋਪਰਟੀ ਦੀ ਜਿੰਨੀ ਡਿਕਲੇਰੇਸ਼ਨ ਆ ਉਹ 'ਤੇ ਲੱਗੀ ਜਾਂਦਾ ਜੀ। ਸੋ ਹੁਣ ਉਹ ਪ੍ਰੋਪਰਟੀ ਟੈਕਸ ਪ੍ਰੋਪਰ ਨਹੀਂ ਉਹ ਫੈਮਿਲੀਆਂ ਦੇ ਰਹੀਆਂ ਜਿਹੜੇ ਜੋ ਕੁਛ ਕਰ ਰਹੇ, ਉਹ ਬਾਕੀ ਜੋ ਚੱਲਦਾ ਉਹ ਤਾਂ ਆਪਾਂ ਨੂੰ ਪਤਾ ਹੀ ਹੈ ਜੀ, ਉਹਦੀ ਮੈਂ ਗੱਲ ਨਹੀਂ ਕਰਨੀ, ਜੋ ਕੁਛ ਹੋਰ ਚੱਲਦਾ ਸਵੀਟਾਂ ਬਾਰੇ। ਪਰ ਸਿਟੀ ਹਾਲ ਦੀ ਜੋਬ ਕੀ ਆ ਜੀ, ਜਿਹੜਾ ਉੱਥੇ ਏਡਾ ਵੱਡਾ ਲਾਮ ਲਸ਼ਕਰ ਰੱਖਿਆ ਹੋਇਆ ਇਹਨਾਂ ਨੇ, ਇਹਨਾਂ ਨੂੰ ਲੱਖਾਂ ਡਾਲਰ ਪੇ ਦਿੰਦੇ ਆ, ਉਹ ਕਰਦੇ ਕੀ ਆ ਜੀ ਬੈਠੇ? ਕਿਉਂ ਨਹੀਂ ਚੈੱਕ ਹੋ ਸਕਦਾ ਉਹਨਾਂ ਦੀ ਜੋਬ ਕੀ ਆ ਜੀ? ਕਿਉਂ ਨਹੀਂ ਉਹ ਚੈੱਕ ਕਰਦੇ ਜੇ ਬੰਦਾ ਡਿਕਲੇਅਰ ਕਰਦਾ ਵੀ ਮੇਰੇ, ਉਹਨੂੰ ਕੋਈ ਪ੍ਰੋਪਰ ਪ੍ਰੋਸੈਸ ਅਡੋਪਟ ਕਿਉਂ ਨਹੀਂ ਕੀਤਾ ਜਾ ਰਿਹਾ ਜੀ? ਸਾਰੇ ਸਿਟੀ ਦੇ ਨੂੰ ਇਹ ਚਿੱਠੀਆਂ ਪਾਉਣ ਵੀ ਭਾਈ ਡਿਕਲੇਅਰ ਕਰੋ ਤੁਹਾਡੇ ਸਵੀਟਾਂ ਕਿੰਨੀਆਂ। ਮੇਰਾ ਐਸਟੀਮੇਟ ਆ ਜੀ, ਹੋ ਸਕਦਾ ਰੋਂਗ ਹੋਵੇ, ਵੀ ਸਰੀ ਦੇ ਵਿੱਚ ਘੱਟੋ ਘੱਟ 50,000 ਤੋਂ 1 ਲੱਖ ਸਵੀਟ ਜਿਹੜੀ ਅਨਡਿਕਲੇਅਰਡ ਆ ਜੀ, ਤੇ ਤਕਰੀਬਨ $1,000 ਹਰੇਕ ਸਵੀਟ ਤੋਂ ਲੈਂਦਾ ਸਿਟੀ ਜੀ, ਤੇ ਤੁਸੀਂ ਹਿਸਾਬ ਲਾ ਲਓ ਵੀ ਕਿੰਨਾ ਰੈਵਨਿਊ ਲੂਜ਼ ਹੋ ਰਿਹਾ ਐਵਰੀ ਈਅਰ। ਉਹੀ ਬਰਡਨ ਜਿਹੜੇ ਬੰਦਿਆਂ ਨੇ ਪ੍ਰੋਪਰਲੀ ਡਿਕਲੇਅਰ ਕੀਤਾ ਹੋਇਆ ਉਹਨਾਂ ਦੇ ਉੱਤੇ ਪੈ ਰਿਹਾ ਜੀ, ਜਿਹੜੇ ਬੰਦੇ ਸਿੰਗਲ ਫੈਮਿਲੀ ਵਾਲੇ ਜਾਂ 1 ਸਵੀਟ ਵਾਲੇ, ਉਹ ਬਰਡਨ ਚੱਲ ਰਹੇ ਆ ਜੀ। ਜੀ ਅਜੀਤ ਸਿੰਘ ਜੀ, ਇੱਕ ਹੋਰ ਖਬਰ ਆਈ ਸੀ ਉਦੋਂ, ਸੀਗੇ ਮਿਸਟਰ ਡਗ ਮਕੱਲਮ ਜਿਹੜਾ, ਇਹਨਾਂ ਨੇ ਸੀਵਰੇਜ ਦੇ ਚਾਰਜ ਵਧਾਏ ਜੀ। ਗੂਗਲ ਤੇ ਨਿਊਜ਼ ਆ, ਕੋਈ ਵੀ ਜਣਾ ਕੱਢ ਕੇ ਪੜ੍ਹ ਸਕਦਾ। GVRT ਨੇ ਸਰੀ ਸਿਟੀ ਨੂੰ ਲਿਖਿਆ ਜੀ ਵੀ ਤੁਹਾਡੇ ਉਹ ਸੀਵਰੇਜ ਵੱਧ ਆ ਰਿਹਾ ਤੇ ਤੁਹਾਡੇ ਚਾਰਜਿਸ ਵਧਾਉਣੇ ਆ ਜੀ। ਉਹ ਸਾਰਿਆਂ ਦੇ ਵਾਟਰ ਬਿੱਲ 'ਚ ਚਾਰਜਿਸ ਵੱਧ ਗਏ ਜੀ, ਸਾਰੇ ਸਿਟੀ ਦੇ ਰੈਜੀਡੈਂਟਸ ਦੇ। ਪਰ ਉਹਦਾ ਕਾਰਨ ਇੱਕ ਇਹ ਆ ਜੀ, ਆ ਜਿਹੜਾ ਮੈਂ ਪਹਿਲਾਂ ਗੱਲ ਕੀਤੀ ਵੀ ਇੱਕ ਸਿੰਗਲ ਫੈਮਿਲੀ ਵਾਲੇ ਘਰ ਦੇ ਵਿੱਚ ਜਦੋਂ 6 ਫੈਮਿਲੀਆਂ ਰਹਿੰਦੀਆਂ, ਸੀਵਰੇਜ ਤਾਂ ਵੱਧ ਜਾਣਾ ਹੀ ਆ ਜੀ, ਸਿਟੀ ਦੇ ਰੈਕਡ ਤਾਂ ਹੈ ਹੀ ਨਹੀਂ ਜੀ ਵੀ 6 ਫੈਮਿਲੀਆਂ ਰਹਿੰਦੀਆਂ। ਹੁਣ ਇਸ ਚੀਜ਼ ਨੂੰ ਉਹ ਜਿਹੜਾ ਸਾਡੀ ਉੱਥੇ ਡਿਪਾਰਟਮੈਂਟਾਂ ਬਣੀਆਂ ਆ ਜੀ, ਉਹ ਬੈਠੀਆਂ ਕਰਦੇ ਕੀ ਆ ਉਹ? ਕਦੋਂ ਉਹਨਾਂ ਨੇ ਫਿਕਰ ਆਊਟ ਕਰਨਾ ਵੀ ਸਿਟੀ ਦੇ ਵਿੱਚ ਬੰਦੇ ਕਿੰਨੇ ਰਹਿੰਦੇ, ਉਹਨਾਂ ਦੇ ਸਾਨੂੰ ਸਕੂਲ ਕਿੰਨੇ ਚਾਹੀਦੇ, ਹਸਪਤਾਲ ਕਿੰਨੇ ਚਾਹੀਦੇ? ਹਸਪਤਾਲ ਬਣਾਉਣ ਵਾਲਾ ਲਾਰਾ ਇਹਨਾਂ ਦਾ ਹਰਜੀਤ ਸਿੰਘ ਜੀ, ਜਿਵੇਂ ਆਪਣੇ ਥਰਡ ਵਰਲਡ ਦੇ ਕੰਟਰੀਆਂ ਦੇ ਪੋਲੀਟੀਸ਼ੀਅਨਾਂ ਦੇ ਲਾਰਿਆਂ ਵਰਗਾ ਹੋ ਗਿਆ। ਹੋਸਪਿਟਲ ਕਿਸੇ ਸਿਰੇ ਕੰਢੇ ਚੜਿਆ ਨਹੀਂ ਹਾਲੇ ਤੱਕ, ਉਹ ਕਹੀ ਜਾਂਦੇ ਬਣ ਰਿਹਾ ਹਾਲੇ ਪਤਾ ਨਹੀਂ ਅਗਲੀ ਇਲੈਕਸ਼ਨ ਤੇ ਬਣਨਾ ਕਿ ਨਹੀਂ ਬਣਨਾ। ਥੈਂਕ ਯੂ ਵੀਰ ਜੀ, ਚਲੋ ਧੰਨਵਾਦ ਜੀ, ਫਿਰ ਕਿਤੇ ਕਰਾਂਗੇ ਆਪਾਂ ਗੱਲ, ਚਲੋ ਟਾਈਮ ਥੋੜਾ, ਬਹੁਤ ਬਹੁਤ ਧੰਨਵਾਦ। ਧੰਨਵਾਦ ਜੀ, ਥੈਂਕ ਯੂ। ਅਮਰੀਕ ਸਿੰਘ ਥਿੰਦ ਜੀ, ਹੈਲੋ, ਸਤਿ ਸ਼੍ਰੀ ਅਕਾਲ ਭਾਜੀ ਜੀ। ਸਤਿ ਸ਼੍ਰੀ ਅਕਾਲ ਭਾਜੀ, ਮੈਂ ਹੈ ਨਾ ਗੈਰੀ ਥਿੰਦ, ਉਹਨਾਂ ਗੱਲ ਵੀ ਚੱਲਦੀ ਰਹਿੰਦੀ, ਫੋਲੋ ਵੀ ਕਰਦਾ ਆ। ਉਹ ਮਤਲਬ ਉਹਨਾਂ ਦੇ ਕੋਈ ਮਤਲਬ ਸਕੂਲ ਟਰਸਟੀ ਵਾਲਿਆਂ ਦੇ ਕੋਈ ਨਮੋਸ਼ੀ ਨਹੀਂ ਆ ਰਹੀ ਮੂੰਹ ਤੇ, ਜਦੋਂ ਕਹਿੰਦੇ ਨਾ ਕਿ ਪੋਰਟੇਬਲ ਦੇ ਉੱਪਰ ਪੋਰਟੇਬਲ ਅਸੀਂ ਸਟੈਕ ਕਰਨਾ। ਹੁਣ ਕੀ ਕਰਨ ਜੀ ਉਹ? ਫਿਰ
ਮੈਂ ਤੁਹਾਨੂੰ ਦੱਸਦਾ ਜੀ ਫੇਰ ਗੱਲ ਤਾਂ ਉਹੀ ਉੱਥੇ ਹੀ ਆ ਗਈ ਹੈ ਨਾ, ਹੁਣ ਸਾਨੂੰ ਉਹ ਦੱਸ ਰਹੇ ਅਸੀਂ ਕੁਛ ਬੋਲ ਨਹੀਂ ਰਹੇ, ਸਾਨੂੰ ਬਸ ਇਹ ਆ ਕਿ ਅਸੀਂ ਲੋਟਾਂ ਡਿਵੈਲਪ ਕਰ ਲਈ। ਉਹਨੇ ਆਪ ਕਿਹਾ ਕਿ ਪੇਰੈਂਟਸ ਮੇਰਾ ਸਾਥ ਦੇਣ, ਪੇਰੈਂਟਸ ਦਾ ਧਿਆਨ ਕਿੱਦਾਂ, ਧਿਆਨ ਪਤਾ ਕਿੱਦਾਂ ਜੀ ਪੇਰੈਂਟਸ ਦਾ, ਅਸੀਂ ਰੇਂਜ ਲਿਆਂਦਾ, ਅਸੀਂ ਉਹ ਪਿਕਅਪ ਲੈਣਾ, ਅਸੀਂ ਆਹ ਬੁੱਕ ਕਰਾਈ ਉਹ ਗੱਡੀ, ਹੁਣ ਇਸ ਮਹੀਨੇ ਆਇਆ ਨੀ ਸਾਡਾ 3-story ਮੈਂਸ਼ਨ ਆ, ਡਿਵੈਲਪਮੈਂਟ ਕਰਨੀ ਆ। ਤੁਸੀਂ ਕਦੇ ਬੱਚੇ ਨੂੰ ਪੁੱਛਿਆ, ਤੁਸੀਂ ਆਪ ਸਾਰਾ ਦਿਨ ਪਿਕਅਪ ਟਰੱਕ ਤੇ ਏਸੀ ਲਾ ਕੇ ਘੁੰਮੀ ਜਾਂਦੇ, ਬੱਚੇ ਨੂੰ ਪੁੱਛਿਆ ਵੀ ਤੈਨੂੰ ਕੀ ਪ੍ਰੋਬਲਮ ਆ। ਮੈਂ ਪਹਿਲੇ ਦਿਨ ਤੋਂ ਇਹੀ ਕਹਿੰਦਾ ਹੁੰਦਾ ਜੀ, ਐਜੂਕੇਸ਼ਨ ਐਂਡ ਹੈਲਥ ਮਸਟ ਹੋ ਜਾਵੇ, ਆਪ ਹੀ ਦੇਸ਼ ਨੇ ਤਰੱਕੀ ਕਰ ਜਾਣੀ। ਪਰ ਜਿਹੜੇ ਮਤਲਬ MP ਆ ਜਾਂ MLA ਆ, ਉਹਨਾਂ ਨੂੰ ਕੋਈ ਪੁੱਛਦਾ ਹੀ ਨੀਗਾ ਵੀ ਜਿੱਥੇ ਇੱਥੇ ਸਿਟੀ ਸੈਂਟਰ ਏਰੀਆ ਚ ਇੰਨੇ ਟਾਵਰ ਬਣਦੇ, ਇੱਕ ਸਕੂਲ ਬਣਿਆ, ਕੋਈ ਦਿਖਾ ਦਿਓ, ਕੋਈ ਤੁਹਾਡੇ ਕੋਲ ਪਲਾਨ ਹੈਗਾ ਫਿਊਚਰ ਚ ਵੀ ਅਸੀਂ ਇੱਥੇ ਸਕੂਲ ਖੋਲਾਂਗੇ। ਹੁਣ ਤਾਂ ਸਾਨੂੰ ਜੀ ਸਰੀ ਪੁਲਿਸ ਵੀ ਨੀ ਚਾਹੀਦੀ, ਕੁਛ ਵੀ ਨੀ ਚਾਹੀਦਾ, ਸਾਨੂੰ ਹੋਸਪਿਟਲ ਐਂਡ ਸਕੂਲ ਮਸਟ ਕਰ ਦੋ ਪਲੀਜ਼। ਇਹ ਸਾਨੂੰ ਮਤਲਬ ਐਨ ਪਿੰਚ ਕਰਕੇ ਦੇਖ ਰਹੇ ਆ ਵੀ ਅਸੀਂ ਥੱਲੇ ਤੋਂ ਥੱਲੇ ਕਿੱਥੇ ਡਿੱਗਦੇ ਹਾਂ। ਜਦੋਂ ਅਸੀਂ ਕਹਿ ਦਾਂ, ਮੈਂ ਕਹਿੰਦਾ ਬਸ ਜੀ ਸਾਡੇ ਬੱਚਿਆਂ ਨੂੰ ਸਕੂਲ ਚ ਐਡਮਿਸ਼ਨ ਦਵਾ ਦਿਓ, ਸਾਨੂੰ ਹੋਰ ਕੁਛ ਨੀ ਚਾਹੀਦਾ। ਇਹੀ ਹੋਣਾ ਜੀ ਅਖੀਰ ਚ। ਤਿੰਨ ਸਾਹਿਬ ਕਰਨਵੀਰ ਸਿੰਘ ਜੀ ਲਾਈਨ ਨੰਬਰ 2। ਹਾਂਜੀ ਸਰ, ਸਤਿ ਸ੍ਰੀ ਅਕਾਲ ਜੀ। ਜੀ ਸਤਿ ਸ੍ਰੀ ਅਕਾਲ। ਹਾਂਜੀ ਸਰ, ਦੇਖੋ ਜਿੱਦਾਂ ਮਤਲਬ ਪਹਿਲਾਂ ਤੇ ਆ ਵੀ ਆਪਾਂ ਕਹਿ ਦਿੰਦੇ ਵੀ ਟਰੂਡੋ ਨੇ ਜਾਂ ਕੁਛ ਆ, ਹਨਾ, ਸੱਟ ਕੀ ਆ ਸਹੀ ਜਿਹੜੀ ਜਗ੍ਹਾ ਤੇ ਮਾਰੀ ਜਾਵੇ। ਜਿਹੜੀ ਐਜੂਕੇਸ਼ਨ ਤੇ ਹੈਲਥ ਆ, ਉਹ ਪ੍ਰੋਵਿੰਸ ਦਾ ਮੁੱਦਾ ਵਾ, ਸਿਟੀ ਦਾ ਮੁੱਦਾ ਫੈਡਰਲ ਨੇ। ਸੋ ਪ੍ਰੋਵਿੰਸ ਤੇ ਸਿਟੀ ਦੀਆਂ ਬਹੁਤ ਗਲਤੀਆਂ ਚੱਲ ਰਹੀਆਂ ਨੇ। ਵੱਡੀ ਗਲਤੀ ਤਾਂ ਇਹ ਆ ਵੀ ਐਂਡ ਆਫ ਦਾ ਡੇ ਫਿਰ ਮੈਂ ਇਹ ਕਹਿੰਦਾ ਵਾ ਵੀ ਬੱਚਿਆਂ ਨੂੰ ਨਾ ਆਪਾਂ ਇੱਕ ਫੱਟੀ ਤੇ ਬੋਰੀ ਬੰਨ ਦਿੰਦੇ ਹਾਂ ਵੀ ਜਾ ਕੇ ਨਾ ਉੱਥੇ ਰੁੱਖ ਥੱਲੇ ਪੜ੍ਹ ਲਓ, ਜਿਹੜਾ ਸਾਡੇ ਬਾਪ ਦਾਦੇ ਪੜ੍ਹਦੇ ਸੀ ਇੰਡੀਆ। ਇਹੋ ਬਾਈ ਦਾ ਐਂਡ ਤੇ ਆਪਣੇ ਕੋਲ ਕੇ ਵੀ ਪੋਰਟੇਬਲ ਵੀ ਜਗ੍ਹਾ ਉੱਨੀ ਕੁ ਰਹਿ ਗਈ ਆ, ਪੋਰਟੇਬਲ ਰੱਖ ਲਓ। 400 ਪੋਰਟੇਬਲ ਕਹਿ ਰਹੀ ਸਿਟੀ ਵੀ ਹੀ ਹੋਰ ਰੱਖਣੇ ਪੈਣੇ ਸਾਨੂੰ 22 September 2024। ਤਾਂ ਫਿਰ ਠੀਕ ਆ ਵੀ ਰੁੱਖ ਬਥੇਰੇ ਆ ਇੱਥੇ ਕੈਨੇਡਾ ਚ, ਟੀਚਰ ਬਹਾਓ, ਇੱਕ ਬਲੈਕ ਬੋਰਡ ਲਾਓ ਤੇ ਬੱਚਾ ਸਾਡਾ ਪੱਟੀ ਤੇ ਬਹਿ ਕੇ ਪੜ੍ਹ ਲੂਗਾ। ਇਹੀ ਉਧਰ ਨੂੰ ਗੁਰਜੰਗ ਸਿੰਘ ਬਰਾੜ ਜੀ, ਤੁਸੀਂ ਇਹ ਤੇ ਹੋ। ਹਾਂਜੀ ਸਤਿ ਸ੍ਰੀ ਅਕਾਲ ਬਾਈ ਜੀ। ਜੀ ਸਤਿ ਸ੍ਰੀ ਅਕਾਲ। ਸਕੂਲ ਦਾ ਵੀ ਚੱਲ ਰਿਹਾ ਜੀ, ਵੈਸੇ ਕੈਨੇਡੀਅਨ ਸਿਸਟਮ ਦੇ ਵਿੱਚ ਵਿਗਾੜ ਕਿਉਂ ਪੈ ਰਿਹਾ, ਇਹ ਵੀ ਚੱਲ ਰਿਹਾ। ਹਾਂਜੀ ਹਾਂਜੀ, ਇਹ ਤਾਂ ਆਪਣਾ ਕੁਛ ਨੀ ਕਹਿ ਸਕਦੇ ਹੁਣ ਜੀ, ਅਸੀਂ ਤਾਂ ਆਪਣਾ ਲਾਈਫ ਵਧੀਆ ਕਰਨ ਲਈ ਇੱਥੇ ਆਏ ਸੀ ਨਾ, ਤੇ ਪਰ ਇੱਥੇ ਵੀ ਉਹੀ ਕੁਛ ਹੁਣ ਮਿਲ ਰਿਹਾ, ਤੇ ਪਤਾ ਨੀ ਕੀ ਸਮਝ ਨੀ ਆਉਂਦੀ ਇਹਨਾਂ ਦੇ ਕੀ ਚੱਕਰ ਪਿਆ ਵਾ ਇਹਨਾਂ ਦਾ, ਵੀ ਆਹ ਐਜੂਕੇਸ਼ਨ ਸਿਸਟਮ ਦਾ। ਤਾਂ ਮੈਂ ਤੁਹਾਨੂੰ ਦੱਸਾਂ ਜੀ, ਬੜਾ ਬੁਰਾ ਹਾਲ ਆ। ਮੇਰੀ ਵਾਈਫ ਸਟੂਡੈਂਟਾਂ ਨੂੰ ਨਾ ਜੀ ਟਿਊਸ਼ਨ ਦਿੰਦੀ ਹੁੰਦੀ ਸੀਗੀ, ਚੌਥੀ ਪੰਜਵੀਂ ਵਾਲਿਆਂ ਨੂੰ, ਪਲੱਸ ਮਾਈਨਸ ਤੀਜੀ ਚੌਥੀ ਵਾਲੇ ਬੱਚਿਆਂ ਨੂੰ ਪਲੱਸ ਮਾਈਨਸ ਤੇ ਨੀ ਆਉਂਦਾ ਗਾ ਇੱਥੇ, ਜਿਹੜੇ ਜਾਂਦੇ ਆਪਣੇ ਸਕੂਲਾਂ ਦੂਜਿਆਂ ਚ, ਜਿਹੜੇ ਪ੍ਰਾਈਵੇਟ, ਜਿਵੇਂ ਇੱਕ ਐਵਸਫੋਰਡ ਦੇ ਵਿੱਚ MIA ਸਕੂਲ ਹੈ ਇੱਕ, ਕੋਈ ਨਾ ਤੁਸੀਂ ਸੁਣਿਆ ਹੋਣਾ, ਉਹਦੇ ਵਿੱਚ ਕੀ ਆ, ਮੇਰਾ ਕੋਈ ਬੰਦਾ ਸੀਗਾ ਦੱਸਦਾ ਸੀ ਜਾਣ ਪਛਾਣ ਵਾਲਾ, ਉਹ ਕਹਿੰਦਾ ਵੀ ਫੀਸ ਤਾਂ ਹੈਗੀ ਆ, ਬਟ ਮੈਨੂੰ ਹੁਣ ਮੈਂ ਬੇਫਿਕਰ ਹੋ ਗਿਆ, ਕਹਿੰਦਾ ਆਪ ਹੀ ਪੜ੍ਹਦੇ ਜਵਾਕ, ਆਪ ਹੀ ਸਾਰਾ ਕੁਛ ਸਕੂਲ ਦਾ ਸਾਰਾ ਕੰਮ ਵੀ ਆਪ ਕਰ ਲਏ ਆ ਉਹ, ਵਧੀਆ ਮਤਲਬ ਕਿ ਟਾਈਮ ਤੇ ਸਾਰਾ ਕੁਛ ਖਾਣਾ ਪੀਣਾ ਉਹਨਾਂ ਨੇ ਸਕੈਜੂਲ ਕੀਤਾ ਵਾ, ਬਸ ਉਹ ਕਹਿੰਦੇ ਵੀ ਪ੍ਰਾਈਵੇਟ ਚ ਸਕੂਲ ਚ ਪਾ ਦਿਓ ਬਸ ਦੈਟਸ ਇਟ। ਉਹ ਮਹਿੰਗਾ ਬਹੁਤ ਆ ਜੀ, ਹਰ ਇੱਕ ਕਿਹੜਾ 1500 ਮਹੀਨੇ ਦਾ ਦਊ, ਬੱਚੇ ਪ੍ਰਾਈਵੇਟ ਸਕੂਲ ਪੜਾਉਣੇ ਸੌਖੇ ਨਹੀਂ ਹੈ। ਗਨਵੰਤ ਸਿੰਘ ਜੀ ਲਾਈਨ ਨੰਬਰ 5। ਸਤਿ ਸ੍ਰੀ ਅਕਾਲ ਅੰਕਲ ਜੀ। ਜੀ ਸਤਿ ਸ੍ਰੀ ਅਕਾਲ। ਹਾਂਜੀ, ਮੈਂ ਨਾ ਇੱਕ ਤੁਹਾਨੂੰ ਦੱਸਣੀ ਸੀਗੀ, ਜਿੱਦਾਂ ਮੇਰੇ ਘਰ ਦੀ ਸਿਚੁਏਸ਼ਨ ਕੀ ਹੈ, ਵੀ ਮੈਂ ਮੇਰੀ ਤਨਖਾਹ ਘੱਟ ਨਹੀਂ ਹੈਗੀ, ਮੈਂ ਵਧੀਆ ਪੈਸੇ ਕਮਾਉਂਦਾ ਮਹੀਨੇ ਦੇ, ਹਨਾ 9,95 ਮੰਥਲੀ ਬਣਾ ਲੈਂਦਾ ਆ, ਪਰ ਮੇਰਾ ਟੈਕਸ ਕੱਟ ਕੇ ਮੈਨੂੰ $6,000 ਬਣਦਾ ਆ, ਤੇ ਮੇਰੇ ਮਹੀਨੇ ਦੇ ਖਰਚੇ $6,500 to $7,000 ਆ। ਸੋ ਈਵਨ ਆਊਟ ਵੀ ਨਹੀਂ ਹੁੰਦਾ, ਹਰ ਮਹੀਨੇ ਮੇਰਾ ਵੀਜ਼ਾ ਵੱਧ ਜਾਂਦਾ ਆ। ਮੈਂ ਮਤਲਬ ਜਿਵੇਂ ਤੁਹਾਨੂੰ ਦੱਸਾਂ, ਮੇਰੀ $2,500 ਘਰ ਦੀ ਕਿਸ਼ਤ ਜਾਂਦੀ ਹੈ, $180 ਮਹੀਨੇ ਦਾ ਪ੍ਰੋਪਰਟੀ ਟੈਕਸ ਜਾਂਦਾ, $533 ਸਟਰਾਟਾ ਜਾਂਦੀ ਹੈ, $70 ਮਹੀਨੇ ਦਾ ਪਾਣੀ ਦਾ ਬਿੱਲ ਜਾਂਦਾ, $40 ਬਿਜਲੀ ਦਾ ਬਿੱਲ ਜਾਂਦਾ, ਤੇ ਇੱਕ ਗੱਡੀ ਦੀ ਕਿਸ਼ਤ ਜਾਂਦੀ ਹੈ, ਇੰਸ਼ੋਰੈਂਸ ਤੇਲ ਇਹ $1,200 ਇਹ ਹੋ ਗਿਆ ਸਾਰਾ, ਤੇ ਫੋਨ ਦੇ ਨਾਲ ਸਟਰਾਟਾ ਯੂਨਿਟ ਅਫੋਰਡ ਨਹੀਂ ਹੋ ਰਿਹਾ, 9,500 ਨਾਲ ਕੋਈ ਨੀ ਰਿਹਾ ਜੀ। ਅਸੀਂ ਤਾਂ ਕੱਲ ਹੀ ਮੈਂ ਰਿਐਲਟਰ ਨੂੰ ਫੋਨ ਕਰਕੇ ਕੀਤਾ ਵੀ ਮੈਂ ਅਸੀਂ ਘਰ ਵੇਚਣ ਆਇਆ, ਟਾਊਨ ਹਾਊਸ ਲਿਆ ਸੀਗਾ ਮੈਂ 1.5 ਸਾਲ ਪਹਿਲਾਂ, ਵੀ ਮੈਂ ਵੇਚਣ ਆਇਆ ਜੀ। ਅਸੀਂ ਮੈਂ, ਮੇਰੀ ਵਾਈਫ, ਇੱਕ ਮੇਰਾ 1.5 ਸਾਲ ਦਾ ਬੱਚਾ ਆ, ਤੇ ਮੇਰੀ ਮੰਮੀ ਨੇ। ਤੇ ਤੁਸੀਂ ਇਕੱਲੇ ਕੰਮ ਕਰਦੇ ਹੋ? ਹਾਂਜੀ, ਮੈਂ ਇਕੱਲਾ ਹੀ ਕੰਮ ਕਰਦਾ। ਸੋ 9,500 ਨਾਲ ਟਾਊਨ ਹਾਊਸ ਤੇ 3 ਮੈਂਬਰ ਨਹੀਂ ਅਫੋਰਡ ਹੋ ਰਹੇ? ਕੋਈ ਨੀ ਰਹੇ ਹੈਗੇ ਜੀ, ਕੀ ਕਰੀਏ। ਮੈਂ ਤਾਂ ਘਰ, ਮੈਨੂੰ ਪਹਿਲਾਂ ਕਦੇ ਸਟ੍ਰੈਸ ਨਹੀਂ ਸੀਗੀ ਹੁੰਦੀ, ਹੁਣ ਸਟ੍ਰੈਸ ਹੋਣ ਕਰਕੇ ਮੈਨੂੰ ਹੈਲਥ ਇਸ਼ੂ ਲੱਗ ਗਿਆ ਹੁਣ, ਤੇ ਮੇਰੇ ਤਾਂ ਘਰ ਦੇ ਕਹਿੰਦੇ ਛੱਡ ਕੇ ਵਾਪਸ ਆ ਜਾ, ਵੀ ਕੁਛ ਨੀ ਰੱਖਿਆ ਹੈਗਾ, ਵਾਪਸ ਆ ਜਾ। ਹਲੇ ਹੁਣ ਅੱਗੇ ਅਸੀਂ ਸੋਚ ਰਹੇ ਬੱਚੇ ਨੂੰ ਸਕੂਲੇ ਪਾਉਣਾ, ਵੀ ਕੀ ਕਰਾਂਗੇ, ਇੱਥੇ ਦਾ ਐਜੂਕੇਸ਼ਨ ਸਿਸਟਮ ਦਾ ਇਹ ਹਾਲ ਆ,
ਮੇਰੇ ਪਿਛਲੇ ਮਹੀਨੇ ਡੈਡੀ ਆਏ ਸੀਗੇ ਇੱਥੇ ਵਿਜ਼ਟਰ ਪਰਮਿਟ ਤੇ ਉਹਨਾਂ ਦੀ ਹੈਲਥ 'ਚ ਪ੍ਰੋਬਲਮ ਆ ਗਈ, ਇੱਥੇ ਸਾਨੂੰ ਫੈਮਿਲੀ ਡਾਕਟਰ ਤੱਕ ਨਹੀਂ ਮਿਲਿਆ ਹੈਗਾ, ਅਸੀਂ ਵਾਪਸ ਭੇਜਿਆ ਉਹਨਾਂ ਨੂੰ ਵੀ ਤੁਸੀਂ ਇੰਡੀਆ ਜਾ ਕੇ ਇਲਾਜ ਕਰਾ ਲਓ ਦੁਬਾਰਾ ਆਪਣਾ। ਅਮੇਜ਼ਿੰਗ। ਲਓ ਜੀ ਆਹ ਆਖਰੀ ਕਾਲ ਨੇ, ਸਾਰਾ ਕੁਛ ਕਲੀਅਰ ਕਰਤਾ, ਇਹਦੇ ਬਾਅਦ ਮੈਨੂੰ ਕਹਿਣ ਦੀ ਲੋੜ ਨਹੀਂ ਹੈ। ਲਓ ਜੀ ਕੱਲ੍ਹ ਨੂੰ ਮੁੜਦੇ ਹਾਂ, ਰੱਬ ਰੱਖ।